ਮੈਂਟਲ ਇਲਨੈਸ ਡਸ ਨਾਟ ਡਿਸਕ੍ਰਿਮੀਨੇਟ। ਵੱਡਾ ਹੋਵੇ, ਛੋਟਾ ਹੋਵੇ, ਕੋਈ ਅਮੀਰ ਹੋਵੇ, ਕੋਈ ਗਰੀਬ ਹੋਵੇ, ਡਜ਼ਨਟ ਮੈਟਰ। ਸਾਊਥ ਏਸ਼ੀਅਨ ਕੰਟਰੀਜ਼ ਦੀ ਗੱਲ ਕਰੋ ਤੇ ਉੱਧਰ ਤੇ ਤੁਹਾਨੂੰ ਪਤਾ ਹੈ ਕਿ ਰੈਕਗਨੀਸ਼ਨ ਇਸ ਗੱਲ ਦੀ ਹੋਣੀ ਕਿ ਬਿਮਾਰੀ ਹੋ ਸਕਦੀ ਉਹ ਵੀ ਬੜਾ ਮੁਸ਼ਕਿਲ ਹੁੰਦਾ। ਜੀ ਸਾਡੇ ਤਾਂ ਸਾਰੇ ਉਹ ਫੌਰਨ ਟੁਰ ਜਾਂਦੇ ਨੇ ਕਿ ਪੀਰ ਫਕੀਰ ਹੋ ਗਏ ਤੇ ਜਿੰਨ ਹੋ ਗਏ ਤੇ ਇਹ ਹੋ ਗਿਆ ਤੇ ਈਗੋ ਸ਼ੁੱਡ ਰੀਲੀ ਬੀ ਸਮਥਿੰਗ ਵਿਚ ਪ੍ਰੋਟੈਕਟਸ ਯੂ ਅਗੇਂਸਟ ਐਨੀ ਹਰਟ। ਜੇ ਮੈਂ ਆ ਕੇ ਤੁਹਾਨੂੰ ਦੋ ਗਾਲਾਂ ਵੀ ਕੱਢ ਕੇ ਚਲਾ ਜਾਵਾਂ, ਤੁਹਾਨੂੰ ਇਹ ਨਹੀਂ ਫੀਲ ਹੋਣਾ ਚਾਹੀਦਾ ਕਿ ਇਸ ਬੰਦੇ ਨੇ ਮੇਰੀ ਬੜੀ ਬੇਇੱਜ਼ਤੀ ਕਰਤੀ ਤੇ ਮੈਂ ਇਹਦਾ ਬਦਲਾ ਲੈਣਾ। ਜੀ ਜੇ ਤੁਹਾਡੇ ਕੋਲ 100 ਬੰਦੇ ਨੇ ਤੇ ਇੱਕ ਜਾਂ ਦੋ ਲੋਕ ਜਿਹੜੇ ਨੇ ਉਹ ਸੀਰੀਅਸ ਮੈਂਟਲ ਇਲਨੈਸ ਦਾ ਸ਼ਿਕਾਰ ਹੋ। Just like you can fracture your bones, there can be something that can go wrong with the brain. ਐਗਜ਼ੈਕਟਲੀ। ਤੇ ਉਹਨੂੰ ਠੀਕ ਹੋਣ ਦਾ ਟਾਈਮ ਦਿਓ, ਉਹਦਾ ਇਲਾਜ ਕਰੋ। ਉਹਨੂੰ ਇਹ ਨਾ ਕਹਿਣਾ ਸ਼ੁਰੂ ਕਰ ਦਿਓ ਕਿ ਇਹ ਤੇ ਪੁੱਟਾ ਜਿੰਨਾ ਪੌਦਾ ਹੋਵੇ ਉਹਨੂੰ ਤੁਸੀਂ ਪੁੱਟ ਕੇ ਲਾਣਾ ਹੋਏ, ਉਹ ਆਸਾਨ ਹੈ ਕਿ ਤੁਸੀਂ ਗਾਚੀ ਪੂਰੀ ਕੱਢ ਕੇ ਤੇ ਲਾ ਦਿੰਦੇ ਹੋ ਤੇ ਠੀਕ ਹੋ ਜਾਂਦਾ। ਠੀਕ, ਲੇਕਿਨ ਜਦੋਂ ਉਹ ਥੋੜਾ ਜਿਹਾ ਦਰਖਤ ਬਣ ਗਿਆ ਫਿਰ ਉਹਨੂੰ ਪੁੱਟ ਕੇ ਲਾਣਾ ਮੁਸ਼ਕਿਲ ਹੁੰਦਾ। ਤੁਹਾਡੇ ਕੰਮ ਦਾ এনवायरमेंट ਠੀਕ ਨਹੀਂ ਹੈ, ਜੇ ਤੁਹਾਡੇ ਉੱਥੇ ਅੱਗੇ ਪਿੱਛੇ ਲੋਕ ਠੀਕ ਨਹੀਂ ਹੈ ਨੇ, ਉਹਨਾਂ ਨੂੰ ਤੁਹਾਨੂੰ ਇੰਪੈਕਟ ਜੀ ਕੰਟਰੋਲ ਕਰਕੇ ਜਾਂ ਜ਼ਬਰਦਸਤੀ ਜਿਹੜਾ ਤੁਸੀਂ ਕੰਮ ਕਰਾਉਂਦੇ ਹੋ ਨਾ ਉਹ ਸਟਿਕ ਨਹੀਂ ਕਰਦਾ ਬੱਚਿਆਂ ਦੇ ਨਾਲ। ਬੱਚਿਆਂ ਵਾਸਤੇ ਇਹ ਬਹੁਤ ਜ਼ਰੂਰੀ ਹੈ ਕਿ ਉਹਨਾਂ ਨੂੰ ਆਪਣੀ ਗਰੋਥ ਦਾ ਟਾਈਮ ਵੀ ਦਿਓ, ਆਪਣੀ ਗਰੋਥ ਦੀ ਸਪੇਸ ਵੀ ਦਿਓ। ਜਿਹੜਾ ਹਿਊਮਨ ਬਿਹੇਵੀਅਰ ਹੈ ਨਾ ਦੈਟ ਇਜ਼ ਨਾਟ ਬੇਸਡ ਔਨ ਕਿ ਤੁਸੀਂ ਇੱਕਦਮ ਰਿਲੇਸ਼ਨਸ਼ਿਪ 'ਚ ਜਾਓ ਜੀ ਤੇ ਇੱਕਦਮ ਹੀ ਰਿਲੇਸ਼ਨਸ਼ਿਪ 'ਚ ਨਿਕਲੋ। ਜੀ ਸੰਧੂ ਸਾਹਿਬ ਨੇ ਤੇ 22 ਇੰਚ ਦਾ ਡੋਲਾ ਹੀ ਬਣਾਉਣਾ ਸੀ ਤੇ ਹੁਣ ਮੈਂ ਜਾ ਕੇ ਇੰਜੈਕਸ਼ਨ ਲਵਾਉਣੇ। ਜੀ ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪ੍ਰਭਜੋਤ ਸੰਧੂ ਜੀ। ਆਈ ਵੈਲਕਮ ਯੂ ਆਲ ਟੂ ਦ ਨੈਕਸਟ ਐਪੀਸੋਡ ਆਫ SNS ਡਾਇਰੀਜ਼। ਮੈਂਟਲ ਹੈਲਥ ਦਾ ਇੱਕ ਇਸ਼ੂ ਅੱਜ ਐਡਾ ਕੋ ਵੱਡਾ ਬਣ ਚੁੱਕਿਆ ਹੈ, ਲਾਈਕ ਯੂ ਆਲ ਨੋ। ਸੋ ਇਸ ਬਾਰੇ ਗੱਲ ਕਰਨੀ ਬੜੀ ਜ਼ਰੂਰੀ ਸੀ। ਸੋ ਟੁਡੇ ਆਈ ਹੈਵ ਵਿਦ ਮੀ ਦਿਸ ਸੱਚ ਅ ਵੰਡਰਫੁਲ person who I happen to know, ਮੇਰਾ ਵੀਰ ਨਵੀਦ ਸਾਹਿਬ ਜੀ। ਵੈਲਕਮ ਔਨ ਬੋਰਡ, ਥੈਂਕ ਯੂ ਫॉर ਕਮਿੰਗ ਭਾਜੀ। ਥੈਂਕ ਯੂ ਵੈਰੀ ਮਚ ਜੀ ਸੰਧੂ ਜੀ। ਸਾਡੇ ਨੇਬਰ ਨੇ, ਸਾਡੀ ਮੁਲਾਕਾਤ ਚੱਲਦੇ ਚੱਲਦੇ ਰਾਹ 'ਚ ਹੋ ਗਈ, ਗੱਲਾਂ 'ਚ ਗੱਲ ਨਿਕਲਦੀ ਰਹੀ ਤੇ ਬਸ ਉੱਥੋਂ ਫਿਰ ਸਾਡਾ ਜਿਹੜਾ ਉਹ ਪਿਆਰ ਮੁਹੱਬਤ ਹੋ ਗਿਆ। ਤੇ ਤੁਹਾਡੇ ਸਾਰੇ ਲਿਸਨਰਸ ਨੂੰ ਅਸਲਾਮ ਅਲੈਕਮ, ਨਮਸਤੇ, ਸਤਿ ਸ੍ਰੀ ਅਕਾਲ। ਤੇ ਗੱਲ ਬੜੀ ਜ਼ਰੂਰੀ ਹੈ ਜੀ, ਇਹ ਅੱਜ ਕੱਲ੍ਹ ਦਾ ਵਾਕਈ ਬਹੁਤ ਵੱਡਾ ਮਸਲਾ ਹੈ ਮੈਂਟਲ ਹੈਲਥ ਦਾ। ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਰ ਜੀ, ਤੁਸੀਂ ਸਾਡੇ ਕੋਲ ਇੱਥੇ ਆਏ ਹੋ, ਮੈਨੂੰ ਟਾਈਮ ਦਿੱਤਾ ਆ। ਤਾਂ ਜਿਹੜੀ ਗੱਲ ਅੱਜ ਆਪਾਂ ਕਰਨੀ ਚਾਹੁੰਦੇ ਹਾਂ ਉਸ ਤੋਂ ਪਹਿਲਾਂ ਆਈ ਲਵ ਯੂ ਟੂ ਟਾਕ ਅਬਾਊਟ ਯੋਰਸੈਲਫ। ਤੁਸੀਂ ਕਿੱਥੋਂ ਆਏ ਹੋ, ਕੌਣ ਹੋ ਤੇ ਕੀ ਕਰਦੇ ਹੋ? ਜੀ ਮੇਰਾ ਨਾਮ ਡਾਕਟਰ ਨਵੀਦ ਸ਼ੇਖ। ਮੈਂ ਲਾਹੌਰ 'ਚ ਪਲਿਆ ਬੜਿਆ, ਉੱਥੇ ਹੀ ਮੈਂ ਆਪਣੀ ਡਾਕਟਰੀ ਕੀਤੀ ਪਾਕਿਸਤਾਨ 'ਚ। ਉੱਥੋਂ ਕੰਪਲੀਟ ਕਰਕੇ ਆਈ ਵਾਸ ਵਰਕਿੰਗ ਇਨ ਮੈਂਟਲ ਹੈਲਥ ਓਵਰ ਦੇਅਰ ਐਂਡ ਦੈਨ 2012 ਆਈ ਕੇਮ ਅਕ੍ਰੋਸ ਟੂ ਆਸਟ੍ਰੇਲੀਆ। ਤੇ ਉਹਦੇ ਬਾਅਦ ਆ ਕੇ ਇੱਥੇ ਫਰਦਰ ਸਪੈਸ਼ਲਾਈਜੇਸ਼ਨ ਮੈਂਟਲ ਹੈਲਥ 'ਚ ਸਾਈਕਾਇਟਰੀ 'ਚ ਮੈਂ ਆਪਣੀ ਖਤਮ ਕੀਤੀ 2018 'ਚ। ਤੇ ਸਿੰਸ 2018 ਆਮ ਅ ਕੰਸਲਟੈਂਟ ਸਾਈਕਾਇਟਰਿਸਟ working on the Sunshine Coast here in Queensland. ਨਵੀਦ ਸਾਹਿਬ ਇਹ ਦੱਸੋ ਕਿ ਡਾਕਟਰੀ ਕਿਉਂ? What has inspired you to become a doctor? ਡਾਕਟਰੀ ਜੀ ਵੇਖੋ, ਇੱਕ ਹਰ ਜਿੱਥੇ ਵੀ ਤੁਸੀਂ ਵੇਖੋਗੇ ਨੋਬਲ ਪ੍ਰੋਫੈਸ਼ਨ ਹੁੰਦੇ ਨੇ ਜਿਨ੍ਹਾਂ 'ਚ ਯੂ ਕੈਨ ਗੈਟ ਇਨਫ ਮਨੀ, ਤੁਸੀਂ ਅੱਛੀ ਆਪਣੀ ਜਿਹੜੀ ਉਹ ਲਿਵਿੰਗ ਕਰ ਸਕਦੇ ਹੋ ਤੇ ਲਿਵਿੰਗ ਦੇ ਨਾਲ ਤੁਸੀਂ ਜਿਹੜਾ ਉਹ ਕੰਮ ਅੱਛਾ ਵੀ ਕਰ ਸਕਦੇ ਹੋ। ਤੇ ਡਾਕਟਰੀ ਹਮੇਸ਼ਾ ਮੇਰੇ ਵਾਸਤੇ ਇੱਕ ਜਿਹੜਾ ਨਾ ਉਹ ਇਟ ਵਾਸ ਅ ਕੰਪਰੋਮਾਈਜ਼, ਜਿੱਥੇ ਲੋਕਾਂ ਦੀ ਮਦਦ ਕਰਨਾ, ਉਹਨਾਂ ਨੂੰ ਹੈਲਪ ਕਰਨਾ ਵੀ ਨਾਲ ਨਾਲ ਚੱਲਦਾ ਰਹੇ ਤੇ ਤੁਹਾਡਾ ਕੰਮ ਵੀ ਜਿਹੜਾ ਉਹ ਨਾਲ ਨਾਲ ਚੱਲਦਾ ਰਹੇ। ਇਟ ਬਿਕਮਸ ਈਜ਼ੀਅਰ ਵੈਨ ਯੂ ਆਰ ਡੂਇੰਗ ਅ ਗੁੱਡ ਥਿੰਗ ਐਜ਼ ਅ ਪਾਰਟ ਆਫ ਯੂਰ ਪ੍ਰੋਫੈਸ਼ਨ। ਇੱਕ ਤਾਂ ਹੁੰਦਾ ਨਾ ਇਨਸਾਨ ਡਾਕਟਰ ਬਣਦਾ ਆ, ਰਾਈਟ, ਬੜਾ ਨੋਬਲ ਕਾਜ਼ ਆ। ਪਰ ਉਹਦੇ ਵਿੱਚੋਂ ਤੁਸੀਂ ਇੱਕ ਹੋਰ ਜਿਹੜਾ ਕਿ ਜ਼ਿਆਦਾ ਨੋਬਲ ਕਾਜ਼ ਹੈ ਉਹ ਟੂ ਬੀ ਅ ਸਾਈਕਾਇਟਰਿਸਟ। ਇਹ ਜਰਨੀ ਕਿਵੇਂ? ਮੈਂ ਵੀ ਉਹੀ ਕਲਚਰ ਤੋਂ ਆਉਣਾ ਆ ਜਦੋਂ ਤੁਸੀਂ ਹੋ। ਆਪਣੇ ਡਾਕਟਰ ਤਾਂ ਬੜੇ ਮੈਂ ਸੁਣੇ ਸੀ, ਬਟ ਆਈ ਨੈਵਰ ਹੈਪਨ ਟੂ ਕਮ ਅਕ੍ਰੋਸ ਅ ਸਾਈਕਾਇਟਰਿਸਟ। ਇਹ ਜਰਨੀ ਕਿਵੇਂ? ਹਾਂਜੀ ਵੇਖੋ, ਮੇਰਾ ਜਿਹੜਾ ਇੰਟਰਸਟ ਸੀ ਜਦੋਂ ਮੈਂ ਆਪਣਾ ਮੈਡੀਕਲ ਸਕੂਲ ਖ਼ਤਮ ਕੀਤਾ ਜਾਂ ਜਿਸ ਤਰ੍ਹਾਂ ਵੀ, ਤਾਂ ਉਹ ਸੀ ਮੈਡੀਸਨ ਜਾਂ ਦਵਾਈ ਲਿਖ ਕੇ ਜਿਹੜਾ ਇਲਾਜ ਹੈ। ਸਰਜਰੀ ਵੱਲ ਮੇਰਾ ਇੰਨਾ ਨਹੀਂ ਸੀ ਧਿਆਨ, ਜਾਂ ਮੈਂ ਨਹੀਂ ਸੀ ਕਰਨਾ ਚਾਹੁੰਦਾ ਕਿਉਂਕਿ ਦੈਟ ਡਿਡ ਨਾਟ ਸੂਟ ਮਾਈ ਟੈਂਪਰਾਮੈਂਟ ਵੈਰੀ ਵੈਲ। ਉਹਦੇ ਵਿੱਚ ਮੇਰਾ ਫਿਰ ਜਿਹੜਾ ਦਿਮਾਗ ਦੀਆਂ ਬਿਮਾਰੀਆਂ ਜਾਂ ਨਿਊਰੋਲੋਜੀ ਦਾ ਫੀਲਡ ਹੈ ਉਹਦੇ 'ਚ ਇੰਟਰਸਟ ਹੋ ਗਿਆ। ਉਹਦੇ ਬਾਅਦ ਉੱਥੋਂ ਹੀ ਫਿਰ ਮੇਰਾ ਇੰਟਰਸਟ ਸਲੋਲੀ ਜਿਹੜਾ ਹੈ ਨਾ ਉਹ ਸਾਈਕਾਇਟ੍ਰਿਕ ਇਲਨੈਸ, ਕਿਉਂਕਿ ਉਹ ਤੁਹਾਨੂੰ ਪਤਾ ਪਾਕਿਸਤਾਨ 'ਚ ਜਾਂ ਇੰਡੀਆ 'ਚ ਵੀ, ਜਾਂ ਜਿਸ ਤਰ੍ਹਾਂ ਤੁਸੀਂ ਕਹਿ ਲਓ ਕਿ ਇਹਨਾਂ ਬਿਮਾਰੀਆਂ ਦਾ ਇੱਕ ਤੇ ਮੰਨਣ ਨੂੰ ਲੋਕ ਤਿਆਰ ਨਹੀਂ ਹੁੰਦੇ। ਹਾਂਜੀ, ਜੇ ਮੰਨ ਜਾਣ ਤੇ ਫਿਰ ਇਲਾਜ ਉਸ ਤਰ੍ਹਾਂ ਅੱਛਾ ਨਹੀਂ ਹੁੰਦਾ। ਤੇ ਮੇਰੇ ਵਾਸਤੇ ਇੱਕ ਇਨਸੈਂਟਿਵ ਸੀ ਕਿ ਜੇ ਇੱਥੇ ਕੰਮ ਕਰੀਏ ਤੇ ਜ਼ਿਆਦਾ ਜਿਹੜਾ ਹੈ ਨਾ ਉਹ ਤੁਹਾਡੇ ਵਾਸਤੇ ਰਿਵਾਰਡਿੰਗ ਹੋਏਗਾ। ਤੁਸੀਂ ਉਹਨਾਂ ਲੋਕਾਂ ਨਾਲ ਕੰਮ ਕਰ ਰਹੇ ਹੋ ਜਿਨ੍ਹਾਂ ਲਈ ਕੁਛ ਵੀ ਅਵੇਲੇਬਲ ਨਹੀਂ ਹੁੰਦਾ ਇੱਧਰ।
that's how I ended up in there। ਫਿਰ ਪਾਕਿਸਤਾਨ 'ਚ ਕੰਮ ਕਰਦਿਆਂ ਮੈਨੂੰ ਆਹਿਸਤਾ ਆਹਿਸਤਾ ਅਹਿਸਾਸ ਹੋਇਆ ਕਿ ਇੱਧਰ ਜਿਹੜਾ ਨਾ ਉਹ ਟ੍ਰੇਨਿੰਗ ਉਸ ਹਿਸਾਬ ਨਾਲ ਨਹੀਂ ਹੋ ਸਕਦੀ ਜਿਸ ਹਿਸਾਬ ਨਾਲ ਬਾਕੀ ਦੁਨੀਆ 'ਚ ਮੈਂਟਲ ਹੈਲਥ ਕਿੱਥੇ ਪਹੁੰਚ ਗਈ ਹੋਈ ਹੈ, ਕਿਸ ਤਰ੍ਹਾਂ ਇਲਾਜ ਹੋ ਰਹੇ ਨੇ, ਕਿਸ ਤਰ੍ਹਾਂ ਫੀਲਡ ਜਿਹੜੀ ਉਹ ਫਰਦਰ ਐਨਹਾਂਸ ਹੋ ਰਹੀ ਹੈ। ਦੈਟਸ ਹਾਊ ਆਈ ਦੈਨ ਸਵਿਚਡ ਦੈਨ ਟੂ ਮੂਵ ਅਬਰੋਡ। ਤੇ ਫਿਰ ਅਸੀਂ ਆਸਟ੍ਰੇਲੀਆ ਆ ਗਏ ਤੇ ਉੱਥੋਂ ਬਸ ਆਹਿਸਤਾ ਆਹਿਸਤਾ ਇੱਥੇ ਤੱਕ ਆ ਗਏ। ਸਾਊਥ ਏਸ਼ੀਅਨ ਕੰਟਰੀਜ਼ ਦੇ ਵਿੱਚ ਇਹ ਚੀਜ਼ਾਂ ਬਹੁਤ ਜ਼ਿਆਦਾ ਨੋਨ ਨਹੀਂ ਹੈਗੀਆਂ, ਲੋਕ ਇਹਨਾਂ ਬਾਰੇ ਗੱਲਾਂ ਨਹੀਂ ਕਰਦੇ। ਦੈਨ ਸਮਵਨ ਲਾਈਕ ਯੂ ਹੂ ਹੈਜ਼ ਸੈਡ ਇਟ ਇਜ਼ ਕੁਆਇਟ ਰਿਵਾਰਡਿੰਗ, ਰਾਈਟ? ਉਹ ਜਿਹੜਾ ਰਿਵਾਰਡ ਬਾਰੇ ਤੁਹਾਨੂੰ ਦੱਸੋ ਕਿ ਕਿਹੜਾ ਰਿਵਾਰਡ, ਮੈਂਟਲ ਪੀਸ ਹੁੰਦਾ ਆ, ਅੰਦਰੋਂ ਕੁਝ ਗੁੱਡ ਫੀਲ ਫੈਕਟਰ ਹੁੰਦਾ, ਜਾਂ ਰਿਵਾਰਡ ਟੋਟਲੀ ਹੈਜ਼ ਟੂ ਡੂ ਵਿਦ ਮਨੀ? ਨਹੀਂ, ਮਨੀ ਅਗੇਨ ਇਫ ਦੈਟਸ ਯੋਰ ਮੇਨ ਏਮ ਤੇ ਫਿਰ ਡਾਕਟਰੀ 'ਚ ਹੋਰ ਬੜੇ ਕੰਮ ਨੇ। ਡਾਕਟਰੀ ਦੇ ਅੰਦਰ ਤੁਸੀਂ ਬਿਜ਼ਨਸ ਕਰ ਸਕਦੇ ਹੋ, ਆਪਣੀਆਂ ਪ੍ਰੈਕਟਿਸਾਂ ਬਣਾ ਸਕਦੇ ਹੋ, ਸਰਜਰੀ ਕਰ ਸਕਦੇ ਹੋ, ਉਹਦੇ 'ਚ ਮਨੀ ਜਿਹੜਾ ਉਹ ਜ਼ਿਆਦਾ ਇੰਪੋਰਟੈਂਟ ਹੁੰਦਾ। ਮੈਂਟਲ ਹੈਲਥ ਲੋਕਾਂ ਦਾ ਜਿਹੜਾ ਅੰਦਰ ਦਾ ਦਰਦ ਹੈ ਨਾ, ਉਹਨੂੰ ਸਮਝਣਾ ਜਾਂ ਉਹਦੇ ਨਾਲ ਲੋਕਾਂ ਨੂੰ ਹੈਲਪ ਕਰਨਾ ਤੇ ਕਰਨਾ, ਉਹ ਹਰ ਕਿਸੇ ਦਾ ਇੱਕ ਤੇ ਕੰਮ ਨਹੀਂ ਹੁੰਦਾ, ਕਿਉਂਕਿ ਹਰ ਕਿਸੇ ਦੇ ਦਰਦ ਨੂੰ ਸਮਝਣਾ ਤੇ ਉਹਦੇ ਬਾਰੇ ਉਹਨਾਂ ਨਾਲ ਗੱਲ ਕਰਨਾ ਇਟ ਇਜ਼ ਟੈਕਸਿੰਗ, ਇਟਸ ਡਿਫਿਕਲਟ। ਲੇਕਿਨ ਉਹਦੇ ਨਾਲ ਜਿਹੜਾ ਰਿਵਾਰਡ ਹੈ ਨਾ ਕਿ ਉਹ ਤੁਹਾਡੇ ਨਾਲ ਗੱਲ ਕਰਕੇ, ਤੁਹਾਡੇ ਨਾਲ ਆਈਡੀਆਜ਼ ਨੂੰ ਸ਼ੇਅਰ ਕਰਕੇ ਆਹਿਸਤਾ ਆਹਿਸਤਾ ਆਪਣੀ ਜ਼ਿੰਦਗੀ ਨੂੰ ਅੱਗੇ ਲੈ ਕੇ ਚੱਲਦੇ ਨੇ, ਉਹ ਕਿਸੇ ਹੋਰ ਫੀਲਡ 'ਚ ਤੁਹਾਨੂੰ ਨਹੀਂ ਮਿਲਦਾ। ਦਿਸ ਇਜ਼ ਐਕਸਲੈਂਟ। ਤੇ ਫਿਰ ਜੇ ਤੁਸੀਂ ਸਾਊਥ ਏਸ਼ੀਅਨ ਕੰਟਰੀਜ਼ ਦੀ ਗੱਲ ਕਰੋ ਤੇ ਉਧਰ ਤੇ ਤੁਹਾਨੂੰ ਪਤਾ ਹੈ ਕਿ ਰੈਕਗਨੀਸ਼ਨ ਇਸ ਗੱਲ ਦੀ ਹੋਣੀ ਕਿ ਬਿਮਾਰੀ ਹੋ ਸਕਦੀ, ਉਹ ਹੀ ਬੜਾ ਮੁਸ਼ਕਿਲ ਹੁੰਦਾ। ਸਾਡੇ ਤਾਂ ਸਾਰੇ ਉਹ ਫੌਰਨ ਟੁਰ ਜਾਂਦੇ ਨੇ ਕਿ ਪੀਰ ਫਕੀਰ ਹੋ ਗਏ ਤੇ ਜਿੰਨ ਹੋ ਗਏ ਤੇ ਇਹ ਹੋ ਗਿਆ ਤੇ ਉਹ ਸਾਡੇ ਕੋਲ ਉੱਥੇ ਜਿਹੜੇ ਮਰੀਜ਼ ਆਉਂਦੇ ਨੇ ਉਹ ਦੇ ਆਰ ਕਮਿੰਗ ਫਰੋਮ ਅ ਬੈਕਗਰਾਊਂਡ ਆਫ ਲੋਟਸ ਆਫ ਟਰਾਮਾ, ਜਿਹੜਾ ਇਲਾਜ ਲੱਭਣ ਦੇ ਚੱਕਰ 'ਚ ਉਹਨਾਂ ਨੂੰ ਟਰਾਮਾ ਫਰਦਰ ਹੋ ਜਾਂਦਾ। ਕਿਉਂਕਿ ਉਹ ਵੇਖੋ ਜਿਹੜੇ ਇਲਾਜ ਜਿਸ ਤਰ੍ਹਾਂ ਉਹ ਕਰਦੇ ਨੇ ਕਿ ਉਹ ਮਾਰ ਦਾੜ ਵੀ ਵਿੱਚ ਹੀ ਚੱਲਦੀ ਹੈ ਤੇ ਜਿੰਨ ਕੱਢਣ ਵਾਸਤੇ ਸਾਰੇ ਕੰਮ ਜਿਹੜੇ ਨੇ ਉਹ ਵੀ ਚੱਲਦੇ ਨੇ। ਉਹਦੇ ਬਾਅਦ ਵੀ ਜਦੋਂ ਮਰੀਜ਼ ਤੁਹਾਡੇ ਕੋਲ ਆਏ ਤੇ ਆ ਕੇ ਬਿਹਤਰ ਹੋਵੇ ਨਾ, ਤਾਂ ਉਹ ਇੱਕਦਮ ਜਿਹੜਾ ਤੁਹਾਨੂੰ ਇੱਕ ਇਮੀਡੀਏਟ ਰਿਵਾਰਡ ਮਿਲਦਾ ਕਿ ਬੰਦਾ ਕਿੱਥੇ ਸੀ, ਤੁਸੀਂ ਉਹਨੂੰ ਕਿੱਥੇ ਲੈ ਕੇ ਆ ਰਹੇ ਹੋ। ਐਜ਼ ਅ ਡਾਕਟਰ ਦੈਟਸ ਵੈਰੀ ਰਿਵਾਰਡਿੰਗ, ਦੈਟਸ ਵੈਰੀ ਚੈਲੰਜਿੰਗ, ਬਟ ਇਟ ਗਿਵਸ ਯੂ ਅ ਲੋਟ ਆਫ ਸੈਟਿਸਫੈਕਸ਼ਨ। ਹੁਣ ਮੈਨੂੰ ਇੱਕ ਜਿੱਦਾਂ ਤੁਸੀਂ ਗੱਲ ਕਰਦੇ ਹੋ ਨਾ, ਮੈਨੂੰ ਵੀ ਪਤਾ ਹੈ ਕਿ ਮੈਂ ਪਿੰਡਾਂ 'ਚ ਆਉਣਾ ਆ, ਸਾਡੇ ਉੱਥੇ ਪਹਿਲੀਆਂ ਜਿੰਨਾਂ ਵਾਲੀਆਂ ਗੱਲਾਂ, ਭੂਤਾਂ ਪ੍ਰੇਤਾਂ ਵਾਲੀਆਂ ਗੱਲਾਂ ਤਾਂ ਸਾਡੇ ਖੂਨ 'ਚ ਭਰੀਆਂ ਹੋਈਆਂ ਯਾਰ। ਬੰਦਾ ਉਹਦੇ ਕੋਲ ਆ ਰਿਹਾ, ਯੂ ਕੈਨ ਸੀ ਕਿ ਉਹ ਬੰਦੇ ਦੇ ਵਿੱਚ ਫਾਲਟ ਆ। ਮੈਨੂੰ ਲੱਗਦਾ ਆ ਕਿ ਸਟਰਗਲਿੰਗ ਵਿਦ ਦਿਸ ਐਂਡ ਦੈਟ ਇਜ਼ ਮੈਂਟਲ ਹੈਲਥ ਇਜ਼ ਨਾਟ ਗੁੱਡ, ਬਟ ਉਹਨਾਂ ਨੂੰ ਤੁਸੀਂ ਐਕਸਪਲੇਨ ਕਿੱਦਾਂ ਕਰਦੇ ਹੋ, ਸ਼ੁਰੂ ਕਿੱਥੋਂ ਕਰਦੇ ਹੋ? ਹਾਂਜੀ, ਉਹ ਵੀ ਇਹ ਜਿਹੜੀ ਹੈ ਨਾ ਨੈਚੁਰਲ ਟੈਂਡੈਂਸੀ ਹੁੰਦੀ ਹੈ ਕਿ ਤੁਹਾਨੂੰ ਲੋਕਾਂ ਦੀ ਗੱਲ ਕਰਕੇ, ਲੋਕਾਂ ਨਾਲ ਵੈਨ ਯੂ ਮੀਟ ਸਮਵਨ, ਵੈਨ ਯੂ ਆਰ ਟਰਾਈਂਗ ਟੂ ਅੰਡਰਸਟੈਂਡ ਦੇਅਰ ਲਾਈਫ ਸਟੋਰੀ, ਤੇ ਤੁਹਾਨੂੰ ਇਸ ਗੱਲ 'ਚ ਸੈਟਿਸਫੈਕਸ਼ਨ ਹੈ ਕਿ ਨਹੀਂ ਹੈ। ਹਰ ਡਾਕਟਰ ਜਿਹੜਾ ਹੈ ਉਹ ਸਾਈਕਾਇਟਰਿਸਟ ਨਹੀਂ ਬਣ ਸਕਦਾ, ਜਿਸ ਤਰ੍ਹਾਂ ਹਰ ਡਾਕਟਰ ਆਰਥੋਪੈਡਿਕ ਸਰਜਨ ਨਹੀਂ ਬਣ ਸਕਦਾ। ਜੀ। ਇਸੇ ਤਰ੍ਹਾਂ ਦਿਸ ਇਜ਼ ਨੈਚੁਰਲ ਐਬਿਲਿਟੀ ਦੈਟ ਯੂ ਕੈਨ ਵਰਕ ਵਿਦ ਪੀਪਲ ਵਨ ਔਨ ਵਨ। ਤੇ ਉਹ ਇਸ ਦੇ ਨਾਲ ਨਾ ਤੁਸੀਂ ਆਟੋਮੈਟਿਕ ਇਹ ਸਿੱਖ ਜਾਂਦੇ ਹੋ, ਕੁਝ ਸਿੱਖ ਵੀ ਜਾਂਦੇ ਹੋ, ਕੁਝ ਤੁਹਾਡੇ 'ਚ ਨੈਚੁਰਲ ਐਬਿਲਿਟੀ ਹੁੰਦੀ ਹੈ ਕਿ ਲੋਕਾਂ ਦੇ ਬਿਲੀਫ ਜਿਹੜੇ ਨਾ ਉਹਨਾਂ ਨੂੰ ਤੁਸੀਂ ਚੈਲੰਜ ਨਹੀਂ ਕਰਦੇ। ਓਕੇ। ਜਿਸ ਤਰ੍ਹਾਂ ਮੇਰੇ ਕੋਲ ਆ ਕੇ ਅਗਰ ਕੋਈ ਕਹਿੰਦਾ ਹੈ ਕਿ ਜੀ ਮੈਨੂੰ ਲੱਗਦਾ ਮੈਨੂੰ ਜਿੰਨ ਹੋ ਗਿਆ, ਤਾਂ ਮੈਨੂੰ ਇਮੀਡੀਏਟਲੀ ਇਹ ਨਹੀਂ ਕਹਾਂਗਾ ਕਿ ਤੂੰ ਕੀ ਪਾਗਲਾਂ ਦੀ ਗੱਲ ਕਰ ਰਿਹਾ। ਓਕੇ। ਆਈ ਵੁੱਡ ਸੇ ਕਿ ਜੀ ਹੋ ਸਕਦਾ ਇਹ ਵੀ ਹੋਵੇ, ਲੇਕਿਨ ਹੋ ਸਕਦਾ ਮੇਰੇ ਕੋਲ ਇਹਦੀ ਕੋਈ ਡਿਫਰੈਂਟ ਐਕਸਪਲੇਨੇਸ਼ਨ ਹੋਵੇ ਤੁਹਾਡੇ ਵਾਸਤੇ। ਜੇ ਤੁਹਾਨੂੰ ਮੇਰੀ ਐਕਸਪਲੇਨੇਸ਼ਨ ਪਸੰਦ ਆਏ ਤੇ ਚਲੋ ਫਿਰ ਉਹਦੇ ਬਾਰੇ ਵੀ ਵੇਖ ਲਓ। ਤੇ ਮੈਂ ਇਹ ਵੀ ਨਹੀਂ ਕਹਿੰਦਾ ਕਿ ਤੁਸੀਂ ਜਿਹੜਾ ਆਪਣਾ ਬਾਕੀ ਕੋਈ ਇਲਾਜ ਕਰ ਰਹੇ ਹੋ ਜਾਂ ਆਪਣੇ ਕਿਸੇ ਬੜੇ ਨੂੰ ਕਹਿ ਰਹੇ ਹੋ ਕਿ ਤੁਹਾਡੇ ਵਾਸਤੇ ਦੁਆ ਕਰਨ, ਉਹ ਵੀ ਕਰਦੇ ਰਹੋ ਨਾਲ। ਆਈ ਡੋਂਟ ਹੈਵ ਐਨੀ ਪ੍ਰੋਬਲਮ ਵਿਦ ਦੈਟ। ਲੇਕਿਨ ਜਿਹੜਾ ਮੈਂ ਵੀ ਕਹਿ ਰਿਹਾ, ਜੇ ਤੁਹਾਨੂੰ ਸਮਝ ਆਉਂਦੀ ਹੈ ਤੁਸੀਂ ਉਹ ਵੀ ਕਰੋ। ਮੋਸਟਲੀ ਫਿਰ ਉੱਥੋਂ ਗੱਲ ਜਿਹੜੀ ਹੈ ਨਾ ਅੱਗੇ ਟੁਰ ਪੈਂਦੀ ਹੈ। ਇਟਸ ਨਾਟ ਸੱਚ ਐਨ ਇਸ਼ੂ ਹੇਅਰ ਬਿਕੋਜ਼ ਰੈਕਗਨੀਸ਼ਨ ਅੰਡਰਸਟੈਂਡਿੰਗ ਇਜ਼ ਅ ਲੋਟ ਬੈਟਰ। ਇੱਥੇ ਜਿਹੜਾ ਉਹ ਆਰਾਮ ਨਾਲ ਉਸ ਹਿਸਾਬ ਨਾਲ ਗੱਲ ਹੋ ਜਾਂਦੀ ਹੈ, ਡਾਇਗਨੋਸਿਸ ਹੋ ਜਾਂਦਾ, ਉੱਥੋਂ ਟ੍ਰੀਟਮੈਂਟ ਹੋ ਜਾਂਦਾ। ਲਾਈਕ ਯੂ ਸੈਡ ਯੂ ਆਰ ਫਰਮ ਪਾਕਿਸਤਾਨ ਭਾਜੀ, ਉਹ ਜਿਹੜੀ ਜਰਨੀ ਸੀਗੀ ਉੱਥੋਂ ਪਿੰਡੋਂ ਤੁਰੇ, ਆਪਣੇ ਘਰੋਂ ਤੁਰ ਕੇ ਇੱਥੇ ਆਏ, ਉਹ ਜਰਨੀ ਬਾਰੇ ਕੁਝ ਦੱਸੋ। ਜਰਨੀ ਜੀ ਹਮੇਸ਼ਾ ਹੀ ਥੋੜ੍ਹੀ ਜਿਹੀ ਟਫ ਹੁੰਦੀ। ਜਦੋਂ ਇੱਕ ਵਾਰੀ ਸੋਚ ਲਿਆ ਸੀ ਕਿ ਇੱਧਰ ਆਉਣਾ ਹੈ, ਤੇ ਫਿਰ ਉੱਧਰ ਤੁਹਾਨੂੰ ਪਤਾ ਹੈ ਕਿ ਰੁਪਈਆਂ 'ਚ ਕਮਾਉਣਾ ਤੇ ਡਾਲਰਾਂ 'ਚ ਕਨਵਰਟ ਕਰਨਾ ਬਹੁਤ ਔਖਾ ਕੰਮ ਹੁੰਦਾ। ਤੇ ਉਹ ਕਹਿ ਲਓ ਕਿ ਥੋੜ੍ਹਾ ਜਿਹਾ ਔਖਾ ਟਾਈਮ ਸੀ ਕਿ 2-2 3-3 ਜਗ੍ਹਾ 'ਤੇ ਕੰਮ ਕਰਨੀ, ਥੋੜ੍ਹੇ ਜਿਹੇ ਪੈਸੇ ਇਕੱਠੇ ਕਰਨੇ। ਕਿ ਇੱਧਰ ਦਾ ਇਮਤਿਹਾਨ ਵੀ ਤੁਸੀਂ ਕਹਿ ਲਓ ਕਿ ਜਿਹੜਾ ਫਸਟ ਐਗਜ਼ਾਮ ਹੈ that was, if I can remember correctly, $2,100. ਵਾਓ। $2,100 ਸਿਰਫ ਜੇ ਐਗਜ਼ਾਮ ਦੀ ਫੀ ਤੁਸੀਂ ਇਕੱਠੀ ਕਰਨੀ ਹੋਵੇ, ਉਹਦੇ ਬਾਅਦ ਆਪਣਾ ਸਾਰਾ ਹਿਸਾਬ ਕਿਤਾਬ ਉੱਧਰ ਰਹਿ ਕੇ ਕਮਾ ਕੇ ਰੁਪਈਆਂ 'ਚ ਕਮਾ ਕੇ ਕਰਨਾ ਹੋਵੇ, ਦੈਟ ਵਾਜ਼ ਹਾਰਡ। 2 ਸਾਲ 3 ਸਾਲ ਚਲੋ ਕਹਿ ਲਓ ਕਿ ਲੱਗੇ,
ਲੇਕਿਨ ਮੇਰੇ ਕੋਲ ਸਪੋਰਟ ਸੀ, ਫੈਮਿਲੀ Okay. ਸਪੋਰਟ ਸੀ, ਮੇਰਾ ਭਰਾ ਸੀ ਇੱਕ ਵੱਡਾ, ਬਲਕਿ ਦੋਵੇਂ ਭਰਾ ਮੇਰੇ ਆਪਣੀ ਆਪਣੀ ਜਗ੍ਹਾ, ਉਹਨਾਂ ਨੇ ਮੇਰੀ ਬਹੁਤ ਹੈਲਪ ਕੀਤੀ। ਤੇ ਓਵਰਆਲ ਇਟ ਵਰਕਡ ਆਲਰਾਈਟ। ਫਿਰ ਜਦੋਂ ਇੱਕ ਵਾਰੀ ਆ ਗਏ ਇੱਥੇ, ਜਦੋਂ ਸਿਸਟਮ 'ਚ ਲੱਗ ਗਏ, ਦੈਨ ਦ ਥਿੰਗ ਇਜ਼ ਦੈਟ ਦਿਸ ਸਿਸਟਮ ਇਜ਼ ਗੁੱਡ ਇਨ ਦ ਸੈਂਸ ਦੈਟ ਇਫ ਯੂ ਆਰ ਵਰਕਿੰਗ ਹਾਰਡ ਯੂ ਗੈਟ ਰਿਵਾਰਡਡ। ਜੀ ਹਾਰਡ ਵਰਕ ਦੀ ਆਦਤ ਸਾਨੂੰ ਪਹਿਲਾਂ ਹੀ ਪਈ ਹੁੰਦੀ ਹੈ। ਜੀ ਜੇ ਤੁਸੀਂ ਉੱਥੋਂ ਹਾਰਡ ਵਰਕ ਕਰਦੇ ਆ ਰਹੇ ਹੋ ਤਾਂ ਤੁਹਾਡਾ ਇੱਥੇ ਵੀ ਉਹੀ ਚੱਲਦਾ ਰਹਿੰਦਾ। ਜੀ ਉਹ ਹਾਰਡ ਵਰਕ ਹੀ ਜਿਹੜਾ ਨਾ ਤੁਹਾਨੂੰ ਆਹਿਸਤਾ ਆਹਿਸਤਾ ਆਪਣੀ ਥਾਂ ਤੇ ਲੈ ਜਾਂਦਾ। ਜਦੋਂ ਤੁਹਾਡਾ ਗੋਲ ਕਲੀਅਰ ਹੋਵੇ ਨਾ, ਕਿ ਮਾਈ ਗੋਲ ਆਲਵੇਜ਼ ਵਾਸ ਦੈਟ ਆਈ ਵਾਂਟ ਟੂ ਬੀ ਦ ਬੈਸਟ ਪ੍ਰੋਫੈਸ਼ਨਲ ਜੀ ਆਈ ਕੈਨ ਬੀ ਜੀ ਐਜ਼ ਅ ਡਾਕਟਰ। ਉਸ ਗੋਲ ਦੇ ਨਾਲ ਜਦੋਂ ਅਸੀਂ ਚਲੋ ਤੇ ਦੈਨ ਥਿੰਗਸ ਆਟੋਮੈਟਿਕਲੀ ਵਰਕ ਆਊਟ ਫॉर ਯੂ। Like you said, your family support, right? I come from the same country, same culture. It is very hard to convert money, Indian rupees or Pakistani rupees, to Australian dollars, right? Like you said, $2,100. ਉਹ ਭਾਈ ਉਹ ਸਪੋਰਟ ਅੱਜ ਤੁਸੀਂ ਪਿੱਛੇ ਵੇਖਦੇ ਹੋ, like you have become such a big name in your industry. ਹੁਣ ਜਦੋਂ ਉਹ ਸਪੋਰਟ ਦੀ ਤੁਸੀਂ ਗੱਲ ਕਰਦੇ ਹੋ ਭਾਜੀ, ਉਹ ਕਿੰਨੀ ਜ਼ਰੂਰੀ ਸੀਗੀ, ਉਹਦੀ ਕੀ ਅਹਿਮੀਅਤ ਹੈ ਹੁਣ? ਉਹ ਮੈਂ ਹਮੇਸ਼ਾ ਜੀ ਸਾਰਿਆਂ ਨੂੰ ਕਹਿਣਾ ਕਿ ਉਸ ਟਾਈਮ ਤੇ ਜਿਹੜਾ ਹੈ ਨਾ, ਉਹ ਤੁਹਾਡੇ ਵਾਸਤੇ $100 ਵੀ ਬਹੁਤ ਵੱਡੀ ਗੱਲ ਸੀ। ਜੀ ਅੱਜ ਅਸੀਂ ਦੋਵੇਂ ਇੱਥੇ ਬੈਠੇ ਹਾਂ, ਤੁਸੀਂ ਬੈਠੇ ਹੋ ਇੱਥੇ, $1000 ਦੀ ਵੀ ਗੱਲ ਹੋਵੇ ਤੇ ਤੁਸੀਂ ਯੂ ਡੋਂਟ ਬੈਟ ਐਨ ਆਈ। ਤੁਹਾਡੇ ਕੋਲ ਵਰਥ ਹੈ, ਤੁਹਾਡੇ ਕੋਲ ਕੰਮ ਹੈ, ਤੁਸੀਂ ਕਰ ਸਕਦੇ ਹੋ, ਤੁਸੀਂ ਜਿਸ ਤਰ੍ਹਾਂ ਮਰਜ਼ੀ ਦੀ ਗੱਡੀ ਚਲਾਉਂਦੇ ਹੋ, ਸਾਰਾ ਕੁਝ ਕਰਦੇ ਹੋ। ਲੇਕਿਨ ਉਹ ਟਾਈਮ 'ਚ ਜਿਹੜਾ $100 ਵੀ ਸੀ ਨਾ, ਇਫ ਯੂ ਡੋਂਟ ਹੈਵ ਦੈਟ ਸਪੋਰਟ ਦੈਟ ਬਿਕਮਸ ਅ ਬਿਗ ਥਿੰਗ। ਮੈਂ ਹੁਣ ਟਾਈਮ 'ਚ ਵਾਪਸ ਜਾ ਕੇ ਕਿਸੇ ਦਾ ਅਹਿਸਾਨ ਨਹੀਂ ਉਤਾਰ ਸਕਦਾ। Of course not. ਦ ਇੰਪੋਰਟੈਂਟ ਥਿੰਗ ਇਜ਼ ਕਿ ਮੈਂ ਹਮੇਸ਼ਾ ਯਾਦ ਰੱਖਾਂ ਕਿ ਉਸ ਵੇਲੇ 'ਚ ਕੌਣ ਸੀ ਜਿਹਨੇ ਮੈਨੂੰ ਥੋੜਾ ਵੀ ਪੁਸ਼ ਕੀਤਾ ਜਾਂ ਜ਼ਿਆਦਾ ਪੁਸ਼ ਕੀਤਾ। ਜਿੰਨੀ ਵੀ ਮੈਨੂੰ ਪੁਸ਼ ਦਿੱਤੀ, ਉਹ ਨਾ ਹੁੰਦੀ ਤੇ ਮੈਂ ਇੱਥੇ ਨਾ ਹੁੰਦਾ। ਜੀ ਜੀ ਜੀ। ਤੇ ਦਿਸ ਇਜ਼ ਪਾਰਟ ਆਫ ਮੈਂਟਲ ਹੈਲਥ। ਗ੍ਰੈਟੀਟਿਊਡ ਇਜ਼ ਪਾਰਟ ਆਫ ਮੈਂਟਲ ਹੈਲਥ। ਜੇ ਤੁਸੀਂ ਉਹਨੂੰ ਭੁੱਲ ਜਾਓ ਕਿ ਤੁਹਾਡੇ ਨਾਲ ਪਿੱਛੇ ਕੀ ਲੋਕਾਂ ਨੇ ਭਲਾਈ ਕੀਤੀ ਹੈ ਜਾਂ ਚੰਗਾ ਕੀਤਾ ਹੈ, ਉਹ ਦੈਟ ਵੁੱਡ ਹਰਟ ਯੂ ਇਨ ਦ ਲੌਂਗ ਰਨ। ਜੇ ਤੁਸੀਂ ਯਾਦ ਰੱਖੋ, ਆਪਣੇ ਗ੍ਰੈਟੀਟਿਊਡ ਨੂੰ ਨਾਲ ਲੈ ਕੇ ਚੱਲੋ, ਦੈਟ ਇਜ਼ ਗੁੱਡ ਫॉर ਯੂ। ਜੀ ਜੀ ਜੀ। ਜਦੋਂ ਅੱਜ ਤੁਸੀਂ ਇਹ ਜੋ ਸਾਈਕੈਟ੍ਰਿਸਟ ਬਣ ਗਏ, ਇਹ ਚੀਜ਼ਾਂ ਲਰਨ ਕਰ ਲਈਆਂ, ਸਟੱਡੀ ਕੀਤਾ ਹੈ, ਰਾਈਟ? ਨਾਓ ਯੂ ਅੰਡਰਸਟੈਂਡ ਦ ਮੀਨਿੰਗ ਆਫ ਬੀਇੰਗ grateful, right? You understand the meaning of being humble, right? Because you know that these are the very important aspects of for your mental health. Now ਜਿਹਨੂੰ ਇਹ ਗੱਲਾਂ ਦਾ ਪਤਾ ਹੀ ਨਹੀਂ ਹੈਗਾ, ਜਿਨ੍ਹਾਂ ਨੂੰ ਇਹ ਗੱਲਾਂ ਸਿਖਾਈਆਂ ਹੀ ਨਹੀਂ ਗਈਆਂ ਹੈਗੀਆਂ, ਉਹਨਾਂ ਨੂੰ ਅਸੀਂ ਕਿੱਦਾਂ ਦੱਸ ਸਕਦੇ ਹਾਂ ਕਿ ਇਹ ਚੀਜ਼ਾਂ ਹੈਗੀਆਂ, ਐਗਜ਼ਿਸਟ ਕਰਦੀਆਂ, ਇਹ ਤੁਹਾਡੇ ਭਲੇ ਵਾਸਤੇ ਹੀ ਹੈ? ਇਹ ਕੁਝ ਜਿੰਨੇ ਵੀ ਅੱਛੇ ਪ੍ਰਿੰਸੀਪਲ ਨੇ ਜਾਂ ਮੋਰਲ ਨੇ, ਉਹ ਤੁਹਾਨੂੰ ਜੋ ਥੋੜ੍ਹਾ ਜਿਹਾ ਤੁਸੀਂ ਰੁਕ ਕੇ ਆਪਣੀ ਜ਼ਿੰਦਗੀ 'ਚ ਥੋੜ੍ਹਾ ਜਿਹਾ ਗੌਰ ਕਰੋ, ਤੇ ਉਹ ਤੁਹਾਨੂੰ ਕਾਮਨ ਹੀ ਮਿਲਦੇ ਨੇ। ਅਕਰੋਸ ਕਲਚਰਲ ਫਿਨੋਮੀਨਾ ਹਰ ਜਗ੍ਹਾ 'ਤੇ ਤੁਹਾਨੂੰ ਕਾਮਨ ਮਿਲਦੇ ਨੇ। ਤੁਸੀਂ ਜਿਹੜਾ ਮਰਜ਼ੀ ਰਿਲੀਜਨ ਉਠਾ ਕੇ ਵੇਖ ਲਓ, ਜਿਹੜਾ ਮਰਜ਼ੀ ਅੱਛੀ ਸੁਸਾਇਟੀ ਨੂੰ ਜਦੋਂ ਤੁਸੀਂ ਵੇਖੋਗੇ, ਤਾਂ ਇਹ ਕਾਮਨ ਸ਼ੈਵਾਂ ਰਹਿੰਦੀਆਂ ਨੇ ਕਿ ਤੁਸੀਂ ਲੋਕਾਂ ਨਾਲ ਗੱਲ ਕਿਸ ਤਰ੍ਹਾਂ ਕਰਨੀ ਹੈ, ਪੋਲਾਈਟ ਕਿਸ ਤਰ੍ਹਾਂ ਰਹਿਣਾ, ਹੰਬਲ ਕਿਸ ਤਰ੍ਹਾਂ ਰਹਿਣਾ, ਗ੍ਰੈਟੀਟਿਊਡ ਕਿਸ ਤਰ੍ਹਾਂ ਪੇ ਕਰਨਾ, ਕਿਸ ਤਰ੍ਹਾਂ ਇਸ ਗੱਲ ਨੂੰ ਯਾਦ ਰੱਖਣਾ ਹੈ ਕਿ ਗ੍ਰੇਟਰ ਗੁੱਡ ਇਜ਼ ਆਲਵੇਜ਼ ਬੈਟਰ ਦੈਨ ਇੰਡੀਵਿਜੂਅਲ ਗੁੱਡ। ਜੀ। ਜੇ ਤੁਹਾਡੇ ਪ੍ਰਿੰਸੀਪਲ ਠੀਕ ਨੇ ਤੇ ਇਹ ਗੱਲਾਂ ਠੀਕ ਹੋ ਜਾਂਦੀਆਂ ਨੇ। ਹਾਂ, ਇਹ ਹੁੰਦਾ ਹੈ ਕਿ ਜ਼ਿੰਦਗੀ ਬਿਜ਼ੀ ਹੋ ਜਾਂਦੀ ਹੈ, ਕਈ ਜਗ੍ਹਾ 'ਤੇ ਮੁਸ਼ਕਲਾਤ ਆ ਜਾਂਦੀਆਂ ਨੇ, ਤੇ ਉਹ ਮੋਰਲ ਪ੍ਰਿੰਸੀਪਲ ਜਿਹੜੇ ਨੇ ਨਾ, ਉਹ ਹਿਲ ਜਾਂਦੇ ਨੇ ਜਾਂ ਆਪਣੀ ਜਗ੍ਹਾ ਤੋਂ ਹਟ ਜਾਂਦੇ ਨੇ। ਜੀ। ਉਹਨਾਂ ਨੂੰ ਵਾਪਸ ਰੀਕੈਲੀਬ੍ਰੇਟ ਕਰਨ ਵਾਸਤੇ ਸਭ ਤੋਂ ਇੰਪੋਰਟੈਂਟ ਇਹ ਕਿ ਤੁਹਾਡੇ ਕੋਲ ਕੋਈ ਟਾਈਮ ਹੋਵੇ ਜੇ ਤੁਸੀਂ ਬਹਿ ਕੇ ਇਹਨਾਂ ਗੱਲਾਂ ਬਾਰੇ ਸੋਚ ਸਕੋ, ਆਪਣੇ ਆਪ ਨੂੰ ਐਨਾਲਾਈਜ਼ ਕਰ ਸਕੋ। ਤੇ ਉਹ ਹੈਮਸਟਰ ਵੀਲ ਦਾ ਫੀਨੋਮੀਨਾ ਇੱਧਰ ਬੜੇ ਕਾਮਨਲੀ ਅਸੀਂ ਯੂਜ਼ ਕਰਨੇ ਆ, ਕਿ ਉਹ ਹੈਮਸਟਰ ਵੀਲ ਦੀ ਸਿਚੁਏਸ਼ਨ ਨਾ ਬਣ ਜਾਏ ਕਿ ਉਹ ਜਿਸ ਤਰ੍ਹਾਂ ਇੱਕ ਚੂਹਾ ਹੁੰਦਾ ਤੇ ਉਹ ਇੱਕ ਵੀਲ ਦੇ ਵਿੱਚ ਉਹ ਨੱਸੀ ਜਾਣਾ, ਕੋਈ ਉਹਦੀ ਬ੍ਰੇਕ ਨਹੀਂ ਆਣੀ, ਕੋਈ ਉਹਨੂੰ ਸੋਚਣ ਦਾ ਟਾਈਮ ਨਹੀਂ ਮਿਲਣਾ। That's what I was going to say, ਭਾਜੀ। ਇੱਕ ਸੈਲਫ ਐਨਾਲਾਈਜ਼ ਚੀਜ਼ ਕਰਨੀ, ਇੱਕ ਇਦਾਂ ਦੀ ਇੱਕ getting trapped into your own mind as well, right? Because okay, ਹੁਣ ਸਾਰਾ ਦਿਨ ਆਪਾਂ ਬੈਠੇ ਆ, even now we are sitting here, there might be 5 minutes then or a second where you get out of here in this moment and you start thinking about something else, right? ਹੁਣ ਜਦੋਂ ਕੋਈ ਬੰਦਾ ਸੈਲਫ ਐਨਾਲਾਈਜ਼ ਕਰਦਾ ਹੈ ਚੀਜ਼ਾਂ ਨੂੰ ਭਾਜੀ, right? It's a good thing to self analyze. I say it all the time. ਉਹ ਸੈਲਫ ਤੋਂ ਬਾਅਦ ਫਿਰ ਕਿੱਦਾਂ ਹੋਣਾ ਆ? ਪ੍ਰਿੰਸੀਪਲ ਜਿਹੜਾ ਉਹਦੇ 'ਚ ਸਮਝਣ ਵਾਲਾ ਹੈ ਨਾ, ਉਹ ਸਿੰਪਲ ਪ੍ਰਿੰਸੀਪਲ ਇਹ ਹੈ ਕਿ ਤੁਸੀਂ ਇਹ ਵੇਖੋ ਕਿ ਤੁਹਾਡੇ ਜਿਹੜੇ ਐਕਸ਼ਨ ਨੇ ਜਾਂ ਜਿਹੜਾ ਕੁਝ ਤੁਸੀਂ ਕਰ ਰਹੇ ਹੋ, ਉਹਦਾ ਤੁਹਾਡੇ 'ਤੇ ਕੀ ਇੰਪੈਕਟ ਹੈ, ਤੇ ਤੁਹਾਡੇ ਆਸ-ਪਾਸ ਜਿਹੜੇ ਲੋਕ ਨੇ ਉਹਨਾਂ 'ਤੇ ਕੀ ਇੰਪੈਕਟ। ਦੋਵੇਂ ਪਾਸੇ ਜਿਹੜਾ ਨਾ ਪੋਜ਼ੀਟਿਵ ਇੰਪੈਕਟ ਹੋਣਾ ਚਾਹੀਦਾ। ਜੇ ਤੁਸੀਂ ਕੋਈ ਕੰਮ ਕਰ ਰਹੇ ਹੋ ਲੇਕਿਨ ਉਹ ਕੰਮ ਕਰਨ ਦੇ ਪ੍ਰੋਸੈਸ 'ਚ ਤੁਸੀਂ ਦੂਸਰੇ ਲੋਕਾਂ ਨੂੰ ਹਰਟ ਕਰ ਰਹੇ ਹੋ ਆਪਣੇ ਅਰਾਊਂਡ, ਦੈਟ ਇਜ਼ ਰੋਂਗ।
ਜੇ ਤੁਸੀਂ ਕੋਈ ਕੰਮ ਕਰ ਰਹੇ ਹੋ ਦੂਸਰੇ ਲੋਕਾਂ ਨੂੰ ਬਹੁਤ ਜ਼ਿਆਦਾ ਖੁਸ਼ ਕਰ ਰਹੇ ਹੋ ਲੇਕਿਨ ਉਸ ਪ੍ਰੋਸੈਸ 'ਚ ਆਪਣੇ ਆਪ ਨੂੰ ਹਰਟ ਕਰ ਰਹੇ ਹੋ, ਦੈਟ ਇਜ਼ ਰੋਂਗ ਐਜ਼ ਵੈਲ। ਇਹ ਬੈਲੈਂਸ ਅਚੀਵ ਕਰਨਾ, ਉਹਨੂੰ ਬੈਲੈਂਸ ਨੂੰ ਅੰਡਰਸਟੈਂਡ ਕਰਨਾ, ਤੇ ਯੂ ਡੋਂਟ ਹੈਵ ਟੂ ਡੂ ਮੱਚ। ਦਿਨ 'ਚ 5 ਮਿੰਟ ਵੀ ਤੁਹਾਨੂੰ ਮਿਲ ਜਾਣ ਤੇ ਇਸ ਗੱਲ ਤੇ ਗੌਰ ਕਰ ਲਓ ਕਿ ਤੁਸੀਂ ਜਿਸ ਜ਼ਿੰਦਗੀ ਨੂੰ ਲੈ ਕੇ ਜਾ ਰਹੇ ਹੋ, ਜਿਸ ਤਰ੍ਹਾਂ ਤੁਸੀਂ ਆਪਣੇ ਮਾਮਲਾਤ ਜਾਂ ਕੰਮ ਕਰ ਰਹੇ ਹੋ, ਉਹਦਾ ਇੰਪੈਕਟ ਤੁਹਾਡੇ ਤੇ ਕੀ ਆ ਰਿਹਾ ਤੇ ਤੁਹਾਡੇ ਆਸ-ਪਾਸ ਜਿਹੜੇ ਲੋਕ ਨੇ ਉਹਨਾਂ ਤੇ ਕੀ ਆ ਰਿਹਾ। If everything is positive, you are heading in the right direction. Just continue doing that. Again, reflect on your morals. Make sure that you are abiding by your moral principles and doing the right thing. ਜਦੋਂ ਭਾਜੀ ਤੁਸੀਂ ਆਪਾਂ ਸੈਲਫ ਦੀ ਗੱਲ ਆਉਂਦੀ ਹੈ ਨਾ ਭਾਜੀ, ਨਾਓ say that if I'm wrong please ਪਰ ਜੋ ਸੈਲਫ ਦੀ ਗੱਲ ਆਉਂਦੀ ਹੈ, ਮੇਰਾ ਸੈਲਫ ਕਹਿੰਦਾ ਹੈ ਕਿ ਮੈਂ ਸਭ ਨਾਲ ਉੱਪਰ ਹਾਂ। I have to look after myself. Do you really think ਭਾਜੀ ਕਿ ਜਦੋਂ ਇੱਕ ਬੰਦਾ ਸੈਲਫ ਐਨਾਲਾਈਜ਼ ਕਰਦਾ ਹੈ ਜਾਂ ਸੈਲਫ ਬਾਰੇ ਸੋਚ, ਜਿੱਥੇ ਮੇਰਾ ਸੈਲਫ ਆ ਗਿਆ ਸਭ ਨਾਲੋਂ ਵੱਡਾ, ਤੇ ਫਿਰ ਮੈਂ ਹੋ ਗਿਆ ਨਾ ਸੈਲਫ ਦੇ ਵਿੱਚ, ਰਾਈਟ? ਹੁਣ ਜਦੋਂ ਇਹ ਚੀਜ਼ ਆਉਂਦੀ ਹੈ ਭਾਜੀ, ਫਿਰ ਉੱਥੇ ਕਿੱਥੇ ਮੋਰਲਸ ਕਿਹੜੇ ਕੰਮ ਆਉਣਗੇ? ਇਹ ਟਰਮੀਨੋਲੋਜੀ ਤੁਸੀਂ ਜਿਸ ਤਰ੍ਹਾਂ ਮਰਜ਼ੀ ਯੂਜ਼ ਕਰੋ, ਜਿਹੜੀ ਤੁਸੀਂ ਗੱਲ ਕਰ ਰਹੇ ਹੋ ਉਹ ਸਾਡੀ ਲੈਂਗੁਏਜ 'ਚ ਯੂ ਆਰ ਐਕਸਪਲੇਨਿੰਗ ਈਗੋ। ਜੀ, ਈਗੋ ਦਾ ਕਨਸੈਪਟ ਵੀ ਇਹ ਵੀ ਐਕਸਪਲੇਨ ਕਰਨ 'ਚ ਜਦੋਂ ਲੋਕਾਂ ਨਾਲ ਅਸੀਂ ਬਹਿੰਦੇ ਹਾਂ ਤੇ ਦਿਸ ਇਜ਼ ਅ ਕਾਮਨ ਇਸ਼ੂ। ਪੀਪਲ ਸਟਾਰਟ ਫੀਲਿੰਗ ਦੈਟ their needs are more important than everybody else. ਜੀ, Then you're right that people start feeling like everything has to be about them ਜੀ, and trying to somehow make sure that they are feeling okay irrespective of everyone around them. वो concept ego ਦਾ ਬਣ ਜਾਂਦਾ। Ego should not be something that you feel hurt about. ego ਜੇ ਤੁਹਾਨੂੰ ਇਹ ਲੱਗ ਰਿਹਾ ਹੈ ਕਿ ਤੁਹਾਡੀ ego ਜਾਂ ਤੁਹਾਡੀ ਸੈਲਫ ਬਾਰ-ਬਾਰ ਹਰਟ ਹੋ ਰਹੀ ਹੈ, then the problem is lying somewhere within you. Ego should really be something which protects you against any hurt. ਜੇ ਮੈਂ ਆ ਕੇ ਤੁਹਾਨੂੰ 2 ਗਾਲਾਂ ਵੀ ਕੱਢ ਕੇ ਚਲਾ ਜਾਵਾਂ, ਤੁਹਾਨੂੰ ਇਹ ਨਹੀਂ ਫੀਲ ਹੋਣਾ ਚਾਹੀਦਾ ਕਿ ਇਸ ਬੰਦੇ ਨੇ ਮੇਰੀ ਬੜੀ ਬੇਇੱਜ਼ਤੀ ਕਰਤੀ ਤੇ ਮੈਂ ਇਹਦੇ ਨਾਲ ਬਦਲਾ ਲੈਣਾ। ਜੀ, ਜੀ, ਜੀ। ਤੁਹਾਨੂੰ ਅਲਟੀਮੇਟਲੀ ਫੀਲ ਹੋਣਾ ਚਾਹੀਦਾ ਕਿ ਇਸ ਬੰਦੇ ਦਾ ਵਿਚਾਰੇ ਦਾ ਕੋਈ ਮਸਲਾ ਚੱਲ ਰਿਹਾ ਤੇ ਇਹ ਮੈਨੂੰ ਗਾਲਾਂ ਕੱਢ ਕੇ ਤੇ ਕੱਢ ਜੇ, ਮੇਰੇ ਜ਼ਾਤ ਤੇ ਇਹਦੇ ਨਾਲ ਕੀ ਅਸਰ ਆਉਂਦਾ, ਮੇਰੇ ਤੇ ਚਿਪਕ ਨਹੀਂ ਗਿਆ, ਲੱਤ ਕਿਉਂ ਪਈਆਂ ਨੇ। That's where you need to get to in terms of good analysis, good mental health. ਜੇ ਤੁਹਾਡੇ ਵਾਸਤੇ ਨੈਚੁਰਲ ਨਹੀਂ ਹੈ, ਜੇ ਤੁਹਾਡੇ ਵਾਸਤੇ ਈਜ਼ੀ ਨਹੀਂ ਹੈ, then this is something that can be learned. Okay. This is something that you can work on and you can get to that point. ਕਿਉਂਕਿ ultimately ਅਸੀਂ ਸਾਰੇ ਜਿਹੜੇ ਹੈਗੇ ਨਾ, we are just net sum of all our experiences. जी, जी। हमने आज तक जिंदगी में जो पहले experiences देखे हैं उनका अगर एक निचोड़ निकालें, वो आपके सामने आप खुद बैठे हो। Not just your own experiences ਭਾਜੀ, ਕਿਉਂਕਿ ਇੱਕ ਜਦੋਂ ਸਾਡਾ ਥਾਟ ਪ੍ਰੋਸੈਸ ਇਦਾਂ ਦਾ ਬਣਿਆ ਹੋਇਆ ਹੈ, ਲਾਈਕ ਵੀ ਲਰਨ ਫਰਮ ਆਵਰ ਐਕਸਪੀਰੀਅੰਸ, ਨਾਟ ਜਸਟ ਫਰਮ ਆਵਰ ਐਕਸਪੀਰੀਅੰਸਿਸ, ਵੀ ਲਰਨ ਫਰਮ ਹਿਊਮਨ ਕਾਈਂਡ ਐਕਸਪੀਰੀਅੰਸਿਸ। ਜਿੱਦਾਂ ਮੇਰੇ ਪਿਓ ਦਾ ਕੋਈ ਐਕਸਪੀਰੀਅੰਸ ਸੀਗਾ, ਉਹਨਾਂ ਜ਼ਿੰਦਗੀ ਜੀ ਹੈ 50-60 ਸਾਲ, ਉਹਨਾਂ ਦੇ ਐਕਸਪੀਰੀਅੰਸ ਦਾ ਤਜਰਬਾ ਮੇਰੀ ਜ਼ਿੰਦਗੀ 'ਚ ਆਇਆ ਹੀ ਆਇਆ ਆ। ਜਿਹੜੇ ਮੇਰੇ ਦਾਦਾ ਨੇ ਜ਼ਿੰਦਗੀ ਜੀ ਹੈ, ਉਹਨਾਂ ਦਾ ਤਜਰਬਾ ਮੇਰੀ ਜ਼ਿੰਦਗੀ 'ਚ ਆਇਆ ਹੀ ਆਇਆ। ਇਹ ਹੋ ਹੀ ਨਹੀਂ ਸਕਦਾ। ਤੁਸੀਂ ਮੇਰੇ ਨਾਲ ਬੈਠੇ ਹੋ, ਮੇਰੇ ਨਾਲ ਘੰਟਾ ਇੱਕ ਸ਼ੇਅਰ ਕਰ ਰਹੇ ਹੋ, ਇਹ ਹੋ ਹੀ ਨਹੀਂ ਸਕਦਾ ਕਿ ਤੁਹਾਡਾ ਐਕਸਪੀਰੀਅੰਸ ਮੇਰੇ ਵਿੱਚ ਨਾ ਆਵੇ। ਇਹ ਹੋ ਹੀ ਨਹੀਂ ਸਕਦਾ। And that is the whole point of, when we say that ਇੱਕ ਸੈਲਫ ਐਨਾਲਾਈਜ਼ ਕਰਨਾ, ਇੱਕ ਮੈਂ ਨੂੰ ਲੱਭਣਾ, ਇੱਕ ਈਗੋ ਨੂੰ ਲੱਭਣਾ, ਜਦੋਂ ਇਹ ਚੀਜ਼ਾਂ ਆਉਂਦੀਆਂ ਹੈ ਭਾਜੀ, ਸਾਨੂੰ ਹੋਰ ਕੁਝ ਸਾਨੂੰ ਸਿਖਾਇਆ ਹੀ ਨਹੀਂ ਗਿਆ ਹੈਗਾ। ਬਿਲਕੁਲ ਜੀ, ਮੈਂ ਤੁਹਾਡੇ ਨਾਲ 100% ਐਗਰੀ ਕਰਨਾ। ਸਾਡੇ ਉੱਥੇ ਜਿਹੜਾ ਨਾ ਇਹਦੇ ਤੇ ਕੋਈ ਖਾਸ ਗੌਰ ਨਹੀਂ ਕੀਤਾ ਜਾਂਦਾ, ਨਾ ਬੱਚਿਆਂ ਦੀ ਟ੍ਰੇਨਿੰਗ ਹੁੰਦੀ ਉਸ ਤਰ੍ਹਾਂ। ਤੇ ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ ਕਿ ਸਾਡੇ ਜਿਹੜੇ ਇਨੀਸ਼ੀਅਲ ਐਕਸਪੀਰੀਅੰਸਿਸ ਸਾਰੇ ਹੁੰਦੇ ਨੇ, ਉਹ ਸਾਰੇ ਸਾਡੇ ਮਾਂ ਪਿਓ, ਦਾਦਾ ਦਾਦੀ, ਜਿਹੜੇ ਲੋਕਾਂ ਦੇ ਆਸ-ਪਾਸ ਅਸੀਂ ਵੱਡੇ ਹੋ ਰਹੇ ਹਾਂ, ਉਹਨਾਂ ਦੇ ਐਕਸਪੀਰੀਅੰਸ ਹੁੰਦੇ ਨੇ ਜਿਨ੍ਹਾਂ ਨਾਲ ਅਸੀਂ ਦੁਨੀਆ ਨੂੰ ਵੇਖਣਾ ਸ਼ੁਰੂ ਕਰਨਾ, ਕਿਉਂਕਿ ਸਾਡੀ ਆਪਣੀ ਤੇ ਅੰਡਰਸਟੈਂਡਿੰਗ ਕੋਈ ਨਹੀਂ। ਜੇ ਸਾਨੂੰ ਉਸ ਵੇਲੇ ਦੱਸਤਾ ਜਾਏ ਕਿ ਕਾਲਾ ਚਿੱਟਾ ਹੈ ਤੇ ਚਿੱਟਾ ਕਾਲਾ ਹੈ, ਜੀ, ਤੁਹਾਡੇ ਵਾਸਤੇ ਸਾਰੀ ਜ਼ਿੰਦਗੀ ਵਾਸਤੇ ਉਹ ਚਿੱਟਾ ਕਾਲਾ ਤੇ ਕਾਲਾ ਚਿੱਟਾ ਹੀ ਰਹਿਣਾ। ਚਿੱਟਾ ਹੀ ਹੈ ਜੀ, ਸਹੀ ਹੈ। Again, at some point in life with other experiences, you're going to realize that there's something missing. Those are the points that you work on self growth. ਜੀ, ਉਹਦੇ ਬਾਅਦ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਕਿ ਅੱਜ ਤੁਸੀਂ ਵੀ ਇੱਥੋਂ ਕੁਝ ਲੈ ਕੇ ਜਾਣਾ in terms of this meeting, ਜੀ, ਮੈਂ ਵੀ ਤੁਹਾਡੇ ਕੋਲੋਂ ਕੁਝ ਲੈ ਕੇ ਜਾਣਾ in terms of meeting, ਜੀ। ਜੇ ਤੁਹਾਨੂੰ ਨਜ਼ਰ ਆ ਜਾਏ ਕਿ ਕਿਸੇ ਬੰਦੇ ਨਾਲ ਮਿਲਣ ਲਈ ਜਾਂ ਕਿਸੇ ਦੇ ਨਾਲ ਬਹੁਤ ਜ਼ਿਆਦਾ ਟਾਈਮ ਸਪੈਂਡ ਕਰਨ ਤੇ ਤੁਹਾਡੇ ਤੇ ਨੈਗੇਟਿਵ ਇੰਪੈਕਟ ਆ ਰਿਹਾ ਬਾਰ-ਬਾਰ, you don't have to then pull it longer, ਜੀ, ਤੁਸੀਂ ਉਹਨੂੰ ਕੱਟ ਕਰ ਸਕਦੇ। ਇਸੇ ਤਰ੍ਹਾਂ ਜਿੱਥੇ ਤੁਹਾਨੂੰ ਨਜ਼ਰ ਆ ਰਿਹਾ ਕਿ ਤੁਹਾਡੇ ਤੇ ਪੋਜ਼ਿਟਿਵ ਇੰਪੈਕਟ ਆ ਰਿਹਾ, you can widen that for yourself. But then again, now look at this, right? The meaning of the very definition of being positive, having a positive impact or negative impact, is mine anyway. ਇਹ ਮੇਰੀ ਡੈਫੀਨੇਸ਼ਨ ਹੈ ਕਿ ਅੱਛਾ ਮੈਂ ਨਵੀਦ ਸਾਹਿਬ ਨਾਲ ਬੈਠਾ ਆ, ਇਹ ਮੇਰੇ ਲਈ ਬੰਦਾ ਵਧੀਆ ਆ, ਚਾਹੇ ਦੂਜੇ 4 ਲੋਕਾਂ ਨੂੰ ਲੱਗ ਰਿਹਾ ਕਿ ਇਹ ਨਵੀਦ ਸਾਹਿਬ ਦਾ ਮੇਰੇ ਤੇ ਬੈਡ ਇੰਪੈਕਟ ਆ, in that moment
for the next 6 months I'll be like no ਨਹੀਂ ਸਾਹਿਬ ਬਰਗਰ ਦਾ ਬੰਦਾ ਕੋਈ ਨਹੀਂ ਹੈਗਾ ਇਹਦੀ ਡੈਫੀਨੇਸ਼ਨ ਤਾਂ ਮੈਂ ਹੀ ਦੇ ਰਿਹਾ ਨਾ ਰਾਈਟ ਇਹਦੀ ਗੁੱਡ ਡੈਫੀਨੇਸ਼ਨ ਜਾਂ ਪੋਜ਼ਿਟਿਵ ਡੈਫੀਨੇਸ਼ਨ ਜਿਹੜੀ ਤੁਸੀਂ ਇੰਪੈਕਟ ਦੀ ਗੱਲ ਕਰਦੇ ਹੋ ਜਾਂ ਸੋਚ ਦੀ ਗੱਲ ਕਰਦੇ ਹੋ ਇਹਨਾਂ ਦੀ ਡੈਫੀਨੇਸ਼ਨ ਤਾਂ ਮੇਰੀ ਹੈ ਨਾ ਜਾਂ ਤਾਂ ਹੋਵੇ ਕਿ ਆਈ ਐਮ ਟੂ ਗੁੱਡ ਐਂਡ ਆਈ ਅੰਡਰਸਟੈਂਡ देयर ਐਸਪੈਕਟ देयर ਯੂ نو what they are thinking ਪਰ ਜਿੱਥੇ ਮੇਰੀ ਗੱਲ ਆਊਗੀ ਨਾ ਉੱਥੇ ਮੈਂ ਆਪਣੀ ਸੋਚਦਾ ਇਹ ਭਾਜੀ ਕਿਉਂ ਹੁੰਦਾ ਹੈ ਉਹ this is again important question to understand ਜਿਸ ਕਿ ਗੱਲ ਕਹਿ ਰਹੇ ਹੋ ਕਿ ਪੋਜ਼ਿਟਿਵ ਜੇ ਤੁਸੀਂ ਪੋਜ਼ਿਟਿਵ ਨੂੰ ਇਸ ਤਰ੍ਹਾਂ ਵੇਖਣਾ ਹੈ ਕਿ ਸਿਰਫ ਤੁਹਾਡੀ ਵੈਲਿਊ ਐਡੀਸ਼ਨ ਕੀ ਹੋ ਰਹੀ ਹੈ that's a selfish view of looking at what positive looks like positive is a transaction transaction 'ਚ ਤੁਹਾਡੇ ਵਾਸਤੇ ਵੀ ਕੁਝ ਅੱਛਾ ਹੋਣਾ ਚਾਹੀਦਾ ਮੇਰੇ ਵਾਸਤੇ ਵੀ ਕੁਝ ਅੱਛਾ ਹੋਣਾ ਚਾਹੀਦਾ ਜਿਹੜਾ ਮੇਰੇ ਵਾਸਤੇ ਅੱਛਾ ਹੋ ਰਿਹਾ ਹੈ ਉਹਦੇ ਨਾਲ ਤੁਹਾਨੂੰ ਖੁਸ਼ੀ ਹੋਣੀ ਚਾਹੀਦੀ ਕਿ ਇਸ ਬੰਦੇ ਦਾ ਕੋਈ ਭਲਾ ਹੋ ਰਿਹਾ ਹੈ ਇਸ ਬੰਦੇ ਦਾ ਕੁਝ ਅੱਛਾ ਹੋ ਰਿਹਾ ਹੈ when you are a productive member of the society then you are feeling blessed you're feeling good when you are creating a positive impact for everybody around you as well not only yourself everybody wins in that situation that's where you need to focus ਇਹ ਤੁਸੀਂ ਸਹੀ ਕਹਿ ਰਹੇ ਹੋ ਕਿ ਕਦੀ ਕਦੀ ਇਹ ਡੈਫੀਨੇਸ਼ਨ ਜਿਹੜੀਆਂ ਨੇ ਉਹੀ ਗਲਤ ਹੋ ਜਾਂਦੀਆਂ ਨੇ ਜੇ ਗਲਤ ਸੈੱਟ ਹੋਈਆਂ ਹੁੰਦੀਆਂ ਜੀ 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 ਉਹ people would ultimately realize ਕਿ ਹਰ ਵਾਰੀ ਜਿਹੜਾ ਉਹ ਕੰਮ ਠੀਕ ਵੀ ਕਰਨਾ ਚਾਹ ਰਹੇ ਨੇ ਉਹ ਗਲਤ ਹੋ ਰਿਹਾ ਜੀ ਹਰ ਵਾਰੀ ਜਦੋਂ ਕੋਈ ਅੱਛੀ ਤਰਫ ਵੀ ਆਪਣੇ ਵੱਲੋਂ ਜਾਣਾ ਚਾਹ ਰਹੇ ਨੇ ਉਹ ਗਲਤ ਪਾਸੇ ਪਹੁੰਚ ਜਾਂਦੇ ਨੇ they would ultimately come seek help when they seek help that's when professionals kick in that's when mental health professionals would be able to guide them ਕਿ ਉਹਦੀ ਸੋਚ 'ਚ ਬੰਦੇ ਦੀ ਜਾਂ ਉਹਦੀ analysis 'ਚ ਕਿੱਥੇ fault ਕਿੱਥੇ ਆ ਰਿਹਾ ਜੀ then that can be helped that can be realized that can be channeled but when you say seeking help Paji now first thing is how could someone be aware of it now if I say I can see there is something wrong with it how can one start or someone if someone say like oh there is something wrong with me now my ego my self belief my self analysis they tell me there is nothing wrong but how can someone start what is the first step Paji ਅੱਛਾ ਜੀ ਉਹਦੇ 'ਚ ਅੰਡਰਸਟੈਂਡ ਕਰਨ ਵਾਸਤੇ ਇਹ ਬਹੁਤ ਜ਼ਰੂਰੀ ਹੈ ਕਿ ਤੁਸੀਂ ਦੋ ਚੀਜ਼ਾਂ ਨੂੰ ਸੈਪਰੇਟ ਰੱਖਣਾ ਇੱਕ ਸ਼ੈ ਹੈਗੀ ਮੈਂਟਲ ਇਲਨੈਸ okay ਜਿੱਥੇ ਤੁਹਾਨੂੰ ਕੋਈ ਬਿਮਾਰੀ ਹੋ ਗਈ ਹੈ ਉਹਦੇ ਸਾਈਨ ਸਿੰਪਟਮਸ ਬਾਰੇ ਅਸੀਂ ਥੋੜੀ ਦੇਰ ਬਾਅਦ ਜਾਣਾਂਗੇ ਇੱਕ ਪ੍ਰੋਸੈਸ ਹੈ ਕਿ ਤੁਹਾਡਾ ਜਿਹੜਾ ਸਾਈਕੋਲੋਜੀਕਲ ਥਾਟ ਪ੍ਰੋਸੈਸ ਹੈ ਜਾਂ ਜਿਹੜਾ ਤੁਹਾਡਾ ਵੇ ਆਫ ਇੰਟਰੈਕਟਿੰਗ ਵਿਦ ਦ ਯੂਨੀਵਰਸ ਹੈ ਉਹਦੇ 'ਚ ਕੋਈ ਮਸਲਾ ਹੈ ਉਹਦੇ ਸਾਇੰਸ ਸਿੰਪਲ ਹੋਣਗੇ ਤੁਸੀਂ ਆਪਣੇ ਵੱਲੋਂ ਕੰਮ ਠੀਕ ਵੀ ਕਰਨਾ ਚਾਹ ਰਹੇ ਹੋ ਆਪਣੇ ਵੱਲੋਂ ਤੁਸੀਂ ਸਕਸੈਸ ਨੂੰ ਅਚੀਵ ਵੀ ਕਰਨਾ ਚਾਹ ਰਹੇ ਹੋ ਤੁਸੀਂ ਆਪਣੇ ਵੱਲੋਂ ਲੋਕਾਂ ਨੂੰ ਖੁਸ਼ ਵੀ ਰੱਖਣਾ ਚਾਹ ਰਹੇ ਹੋ ਆਪ ਵੀ ਖੁਸ਼ ਰੱਖਣਾ ਚਾਹ ਰਹੇ ਹੋ ਲੇਕਿਨ ਇਟਸ ਨਾਟ ਵਰਕਿੰਗ ਐਵਰੀ ਟਾਈਮ ਯੂ ਆਰ ਰਨਿੰਗ ਇਨਟੂ ਸਮ ਕਾਈਂਡ ਆਫ ਪ੍ਰੋਬਲਮ ਲੋਕਾਂ ਨੂੰ ਜਦੋਂ ਟਾਈਮ ਮਿਲ ਜਾਏ ਕਿ ਉਹ ਬਹਿ ਕੇ ਸੋਚਣਾ ਸ਼ੁਰੂ ਕਰ ਦੇਣ ਤੇ ਪੈਟਰਨਸ ਉਹਨਾਂ ਨੂੰ ਨਜ਼ਰ ਆਉਣੇ ਸ਼ੁਰੂ ਹੋ ਜਾਂਦੇ ਨੇ ਕਿ ਇਹਦੇ ਵਿੱਚ ਪੈਟਰਨ ਬਣ ਕੀ ਰਿਹਾ ਕਿੱਥੇ ਕੀ ਮਸਲਾ ਆ ਰਿਹਾ ਦੈਟਸ ਮੋਰ ਅ ਸਾਈਕੋਲੋਜੀਕਲ ਇਸ਼ੂ ਉਹ ਤੁਹਾਡੀ ਸਾਈਕੋਲੋਜੀ ਜਾਂ ਤੁਹਾਡੀ ਸੋਚ ਦਾ ਇਸ਼ੂ ਹੈ ਉਹਦੇ 'ਚ ਸਾਈਕਾਇਟਰਿਸਟ ਵੀ ਹੈਲਪ ਕਰ ਸਕਦੇ ਨੇ ਤੁਹਾਨੂੰ ਤੁਹਾਡਾ ਡਾਕਟਰ ਵੀ ਹੈਲਪ ਕਰ ਸਕਦਾ ਇੱਕ ਅੱਛਾ ਸਾਈਕੋਲੋਜਿਸਟ ਜਿਹੜਾ ਉਹ ਵੀ ਤੁਹਾਨੂੰ ਹੈਲਪ ਕਰ ਸਕਦਾ ਜਾਂ ਕੋਈ ਬਹੁਤ ਅੱਛਾ ਤੁਹਾਡਾ ਦੋਸਤ ਹੈ ਜਿਹੜਾ ਤੁਹਾਨੂੰ ਮੂੰਹ ਦੇ ਉੱਤੇ ਦੱਸ ਸਕੇ ਕਿ ਸੰਧੂ ਸਾਹਿਬ ਅੱਜ ਤੁਹਾਡੀ ਸ਼ਰਟ ਜਿਹੜੀ ਹੈ ਨਾ ਕੁਝ ਚੰਗੀ ਨਹੀਂ ਲੱਗ ਰਹੀ ਤੁਹਾਡੀ ਸ਼ਰਟ ਬੜੀ ਚੰਗੀ ਲੱਗ ਰਹੀ ਮੈਂ ਲੇਕਿਨ ਜਿਹੜਾ ਤੁਹਾਡੇ ਨਾਲ ਸਿੰਸੀਅਰ ਹੋਏਗਾ ਨਾ ਉਹ ਤੁਹਾਨੂੰ ਸੱਚ ਵੀ ਦੱਸੇਗਾ ਨਾਲ ਸਿਰਫ ਤੁਹਾਡੀ ਮਰਜ਼ੀ ਦੀ ਗੱਲ ਨਹੀਂ ਦੱਸੇਗਾ all of these people can be very helpful ਲੇਕਿਨ ਸਟੈਪ ਨੰਬਰ 1 is ਜਦੋਂ ਬੰਦਾ ਆਪ ਹੀ ਰੀਅਲਾਈਜ਼ ਕਰਨਾ ਸ਼ੁਰੂ ਕਰੇ ਕਿ ਯਾਰ ਮੇਰੇ ਵਾਸਤੇ ਵੀ ਪੇਨਫੁਲ ਹੈ ਮੇਰੇ ਲੋਕਾਂ ਦੇ ਜਿਹੜੇ ਅੱਗੇ ਪਿੱਛੇ ਨੇ ਉਹਨਾਂ ਵਾਸਤੇ ਵੀ ਪੇਨਫੁਲ ਹੈ ਤੇ ਮੇਰੇ 'ਚ ਕੋਈ ਨਾ ਕੋਈ ਮਸਲਾ ਹੋਣਾ ਜੀ ਹਰ ਵਾਰੀ ਐਕਸਪਲੇਨੇਸ਼ਨ ਇਹ ਨਾ ਹੋਵੇ ਕਿ ਜੀ ਮੈਂ ਬੁਰਾ ਫੀਲ ਕਰ ਰਿਹਾ ਕਿਉਂਕਿ ਉਹਨੇ ਮੈਨੂੰ ਬੁਰਾ ਫੀਲ ਕਰਾਇਆ ਸੀ ਮੈਨੂੰ ਗੁੱਸਾ ਆ ਰਿਹਾ ਕਿਉਂਕਿ ਉਹਨੇ ਮੈਨੂੰ ਗੁੱਸਾ ਦਿਲਾਇਆ ਸੀ ਜੀ ਮੈਂ ਦੀਵਾਰ 'ਚ ਪੰਚ ਕੀਤਾ ਕਿਉਂਕਿ ਕਿਸੇ ਹੋਰ ਦਾ ਮਸਲਾ ਸੀ ਤੇ ਮੈਂ ਕੀਤਾ no these are all your problems ਜੀ you are feeling it it is your anger it is your action you got to fix it ਤੇ ਉਹਨੂੰ ਫਿਰ ਐਨਾਲਾਈਜ਼ ਕਰਨ ਵਾਸਤੇ ਜਦੋਂ ਬੰਦਾ ਇਸ ਸਟੇਜ ਤੇ ਆ ਜਾਏ ਕਿ ਬੰਦਾ ਇੰਨਾ ਪਾਵਰਫੁਲ ਹੋ ਜਾਏ ਕਿ ਉਹ ਆਪਣੀ ਗਲਤੀ ਨੂੰ ਦੇਖਣ ਵਾਸਤੇ ਰੈਡੀ ਹੋਵੇ then you seek help ਉਸ ਪੁਆਇੰਟ ਤੇ ਜੇ ਕੋਈ ਨਹੀਂ ਆਉਣ ਨੂੰ ਤਿਆਰ ਤੇ ਫਿਰ ਤੁਸੀਂ ਉਹਨੂੰ ਖਿੱਚ ਕੇ ਧਰੂ ਕੇ ਜੋ ਮਰਜ਼ੀ ਕਰਕੇ ਨਹੀਂ ਲਿਆ ਸਕਦੇ that's an issue which is psychological ਜੀ ਜਾਂ ਤੁਸੀਂ ਕਹਿ ਲਓ ਕਿ ਤੁਹਾਡੀ ਪਰਸਨੈਲਿਟੀ ਦਾ ਹਿੱਸਾ ਹੈ ਉਹਦਾ ਹਿਸਾਬ ਕਿਤਾਬ ਵੱਖਰਾ ਹੈ ਮੈਂਟਲ ਇਲਨੈਸ ਜਿੱਥੇ ਆਉਂਦੀ ਜਿੱਥੇ ਸਾਈਕਾਇਟਰਿਸਟ ਹੀ ਤੁਹਾਡੀ ਮਦਦ ਕਰੇਗਾ ਉੱਥੇ ਤੁਹਾਨੂੰ ਸਾਈਨਸ ਐਂਡ ਸਿੰਪਟਮਸ ਜਿਹੜੇ ਨੇ ਬੜੇ ਕਲੀਅਰਲੀ ਬੜੇ ਈਜ਼ੀਲੀ ਨਜ਼ਰ ਆਉਣੇ ਸ਼ੁਰੂ ਹੋ ਜਾਂਦੇ ਨੇ ਨੰਬਰ 1 ਸਾਈਨ ਜਿਸ ਤਰ੍ਹਾਂ ਤੁਸੀਂ ਕਹਿ ਲਓ ਕਿ ਨੀਂਦ
ਅੱਜ ਕੱਲ ਅਸੀਂ ਇੱਕ ਤਰ੍ਹਾਂ ਐਕਸੈਪਟ ਕਰ ਲਿਆ ਕਿ ਜੀ ਨੀਂਦ ਦੇ ਉੱਤੇ ਥੱਲੇ ਹੁੰਦੀ ਰਹਿੰਦੀ ਹੈ, ਜੀ। ਨੀਂਦ ਉੱਤੇ ਥੱਲੇ ਹੁੰਦੀ। ਨੀਂਦ ਦਾ ਇੱਕ ਪੈਟਰਨ ਹੈ, ਨੀਂਦ ਦਾ ਇੱਕ ਪੈਟਰਨ ਹੈ। ਜਦੋਂ ਬੱਚੇ ਨੇ ਪੈਦਾ ਹੋਣਾ ਤਾਂ ਉਹਨੇ 18 ਘੰਟੇ ਸੋਣਾ, ਕਿਉਂਕਿ ਦੈਟ ਬ੍ਰੇਨ ਨੀਡਸ ਡਿਵੈਲਪਮੈਂਟ। Yep. ਬੱਚੇ ਨੇ 12 ਸਾਲ ਦਾ ਹੋਣਾ, ਉਹਨੇ 9 ਤੋਂ 10 ਘੰਟੇ ਸੋਣਾ ਹੈ, ਕਿਉਂਕਿ ਦੈਟ ਬ੍ਰੇਨ ਇਜ਼ ਸਟਿਲ ਡਿਵੈਲਪਿੰਗ। ਜੀ ਜਦੋਂ ਉਹਨੇ 18 ਸਾਲ ਦਾ ਹੋ ਜਾਣਾ, ਉਹਦੀ ਨੀਂਦ ਫਿਰ ਥੋੜ੍ਹੀ ਜਿਹੀ ਵੱਧ ਜਾਣੀ ਹੈ, ਕਿਉਂਕਿ ਬੋਡੀ ਇਜ਼ ਗਰੋਇੰਗ। ਜਦੋਂ ਇੱਕ ਵਾਰੀ ਬੰਦੇ ਨੇ 25 ਸਾਲ ਦਾ ਹੋ ਜਾਣਾ, ਤੁਹਾਡਾ ਸਲੀਪ ਦਾ ਪੈਟਰਨ ਡਿਫਾਈਨ ਹੋ ਜਾਣਾ। ਜੀ ਜੀ ਤੁਹਾਡੀ ਸਲੀਪ 6 ਘੰਟੇ, 7 ਘੰਟੇ, 8 ਘੰਟੇ ਦੇ ਬਾਅਦ ਤੁਸੀਂ ਫੁੱਲ ਨੈਕਸਟ ਡੇ ਵਾਸਤੇ ਰੈਡੀ ਹੋ। ਉਹ ਓਨੀ ਸਲੀਪ ਤੁਹਾਨੂੰ ਚਾਹੀਦੀ ਹੈ। ਜੇ ਤੁਸੀਂ ਉਸ ਸਲੀਪ ਤੇ ਕੰਪਰੋਮਾਈਜ਼ ਕਰ ਰਹੇ ਹੋ, ਇਟਸ ਗੋਇੰ ਟੂ ਕੈਚ ਅਪ ਵਿਦ ਯੂ। ਜੀ ਜੇ ਤੁਹਾਨੂੰ ਫੂਡ ਦੀ ਇੱਕ ਨਾਰਮਲ ਹੰਗਰ ਦੀ ਅਰਜ ਹੈ, ਇੱਕ ਨਾਰਮਲ ਜਿਹੜਾ ਤੁਹਾਡਾ ਸਾਈਕਲ ਹੈ, ਤੁਸੀਂ ਇੱਕ ਵਾਰੀ ਦਿਨ 'ਚ ਖਾਣਾ ਖਾ ਕੇ ਰਾਜ਼ੀ ਹੋ, 2 ਵਾਰੀ 3 ਵਾਰੀ, ਯੂ ਨੋ ਦੈਟ ਬੈਸਟ। ਜਦੋਂ ਅਚਾਨਕ ਚੇਂਜ ਹੋ ਗਿਆ, ਤੁਹਾਡਾ weight ਡ੍ਰੌਪ ਹੋਣਾ ਸ਼ੁਰੂ ਹੋ ਗਿਆ, ਜਾਂ ਤੁਸੀਂ ਬਹੁਤ ਜ਼ਿਆਦਾ ਖਾ ਰਹੇ ਹੋ, ਜਾਂ ਤੁਹਾਡੇ ਵਾਸਤੇ ਜਿਹੜਾ ਹੈ ਉਹ ਪੂਰੀ ਦੁਨੀਆ ਜਿਹੜੀ ਤੁਹਾਨੂੰ ਡਾਰਕ ਨਜ਼ਰ ਆਉਣੀ ਸ਼ੁਰੂ ਹੋ ਗਈ ਹੈ, ਜਦ ਕਿ ਤੁਸੀਂ ਨਾਰਮਲੀ ਇੱਕ ਨਾਰਮਲ ਇਨਸਾਨ ਜਿਹੜਾ ਦੁਨੀਆ ਨੂੰ ਅੱਛੇ ਨੂੰ ਵੀ ਦੇਖਦਾ, ਬੁਰੇ ਨੂੰ ਵੀ ਦੇਖਦਾ, ਲੇਕਿਨ ਤੁਹਾਨੂੰ ਸਿਰਫ ਬੁਰਾ ਨਜ਼ਰ ਆਉਣਾ ਸ਼ੁਰੂ ਹੋ ਗਿਆ ਬਾਰ-ਬਾਰ। ਜੀ ਜਾਂ ਤੁਹਾਨੂੰ ਬੈਠੇ ਬੈਠੇ ਜਿਹੜਾ ਹੈ ਉਹ ਇੱਕਦਮ ਇੰਜ ਲੱਗਣਾ ਸ਼ੁਰੂ ਹੋ ਜਾਂਦਾ ਕਿ ਦੁਨੀਆ ਐਂਡ ਹੋਣ ਲੱਗੀ ਹੈ, ਤੁਹਾਨੂੰ ਇੱਕਦਮ ਜਿਹੜੀ ਐਂਗਜ਼ਾਇਟੀ ਫੀਲ ਹੋਣੀ ਸ਼ੁਰੂ ਹੋ ਜਾਂਦੀ। These are all signs of mental illness. Okay. These are signs which are red flags. These are signs where you need to seek help. First point of call, ਜੇ ਤੁਸੀਂ ਆਸਟ੍ਰੇਲੀਆ 'ਚ ਹੋ ਤਾਂ ਆਪਣੇ ਜੀਪੀ ਨੂੰ ਜਾ ਕੇ ਮਿਲੋ। ਜੇ ਪਾਕਿਸਤਾਨ ਇੰਡੀਆ 'ਚ ਹੋ ਤਾਂ ਉੱਥੇ ਵੀ ਜਿਹੜਾ ਤੁਹਾਡਾ ਡਾਕਟਰ ਤੁਹਾਨੂੰ ਅੱਛੀ ਤਰੀਕੇ ਨਾਲ ਜਾਣਦਾ ਉਹਨੂੰ ਮਿਲੋ। ਤੇ ਉਹਦੇ ਬਾਅਦ ਨੈਕਸਟ ਪੁਆਇੰਟ ਇਫ ਇਟਸ ਬਿਯੋਂਡ them ਤੇ ਫਿਰ ਸਾਈਕਾਇਟਰਿਸਟ ਨੂੰ ਜਾ ਕੇ ਮਿਲੋ। ਤੇ ਉਹ ਫਿਰ ਮੈਂਟਲ ਇਲਨੈਸ ਨੂੰ ਡਿਫਾਈਨ ਕਰਨਾ ਕਿ ਕਿਹੜੇ ਪਾਸੇ ਜਾ ਰਹੀ ਹੈ, ਉਹਦਾ ਇੱਕ ਪੂਰਾ ਕਲਾਸੀਫਿਕੇਟਰੀ ਸਿਸਟਮ ਹੈਗਾ। ਉਹਦਾ ਇੱਕ ਪੂਰਾ ਆਪਣਾ ਇੱਕ ਤਰੀਕਾਕਾਰ ਹੈ ਜਿਹੜਾ ਸਾਈਕਾਇਟਰਿਸਟ ਕਰੇਗਾ, ਤੇ ਉਹਦੇ ਬਾਅਦ ਉਹ ਤੁਹਾਡੇ ਟ੍ਰੀਟਮੈਂਟਸ ਬਾਰੇ ਸੋਚੇ। ਵਾਓ। ਹੁਣ ਪਹਿਲੇ ਜਿਹੜਾ ਭਾਜੀ ਗੱਲ ਆਉਂਦੀ ਹੈ ਨਾ, ਜਦੋਂ ਇਹੀ ਲੋਕ ਬੜੇ ਸ਼ਰਮਾਉਂਦੇ ਆ ਜੀ ਇਹਨਾਂ ਗੱਲਾਂ ਨੂੰ ਲੈ ਕੇ, ਰਾਈਟ, ਕਿ ਸਾਨੂੰ ਲੱਗਦਾ ਹੈ ਕਿ ਯਾਰ ਇਹ ਤਾਂ ਇੱਕ ਐਸਾ ਟੌਪਿਕ ਆ ਕਿ ਜਿਹਦੇ ਬਾਰੇ ਗੱਲ ਕਰਨਾ ਹੀ ਸਾਨੂੰ ਚੰਗਾ ਨਹੀਂ ਲੱਗਦਾ ਯਾਰ। ਅੱਛਾ, ਹੁਣ ਇੱਕ ਬੰਦਾ ਆ ਯਾਰ, ਬੰਦਾ ਕਹਿੰਦਾ ਯਾਰ ਮੈਂ ਜੇ ਗੱਲ ਕੀਤੀ ਨਾ ਕਿ ਮੈਨੂੰ ਇਹ ਡਿਪਰੈਸ਼ਨ ਆ, ਜਾਂ ਮੈਨੂੰ ਐਂਜ਼ਾਈਟੀ ਆ, ਜਾਂ ਮੈਨੂੰ ਮੈਂਟਲ ਸਟ੍ਰੈਸ ਆ, ਜਾਂ ਇਦਾਂ, ਤੇ ਲੋਕਾਂ ਨੇ ਕਹਿਣਾ ਇਹ ਤਾਂ ਬੰਦਾ ਹੀ ਨਹੀਂ ਹੈਗਾ। ਉਹ ਅਲਫਾ ਮੈਨ ਵਾਲੀ ਜਿਹੜੀ ਗੱਲ ਹੁੰਦੀ ਹੈ ਨਾ ਭਾਜੀ, ਉਹ ਵੀ ਡਾਊਨ ਹੁੰਦੀ ਹੈ। ਹਾਂਜੀ, ਉਹ ਇਹ ਬੜਾ ਵੱਡਾ ਮਸਲਾ ਹੈ, ਤੇ ਇਹ ਅੱਜ ਦਾ ਨਹੀਂ ਸਦੀਆਂ ਦਾ ਜੀ। ਸਦੀਆਂ ਦਾ ਸਿਰਫ ਇਹ ਨਹੀਂ ਹੈ ਕਿ ਇੰਡੀਆ, ਪਾਕਿਸਤਾਨ ਜਾਂ ਸਬ ਕੰਟੀਨੈਂਟ 'ਚ, ਪੂਰੀ ਦੁਨੀਆ 'ਚ ਇੱਕ ਮਸਲਾ ਜੀ। ਇਹਦੇ ਬਾਰੇ ਤੇ ਕਿਤਾਬਾਂ ਲਿਖੀਆਂ ਗਈਆਂ ਨੇ ਜਿਹਨੂੰ ਕਹਿੰਦੇ ਨੇ ਸਟਿਗਮਾ ਆਫ ਮੈਂਟਲ ਹੈਲਥ। ਜੀ। ਸਟਿਗਮਾ ਬਿਕੋਜ਼ ਜਿਹੜੀ ਚੋਟ ਤੁਹਾਨੂੰ ਉੱਤੇ ਜਿਸਮ ਤੇ ਲੱਗੀ ਹੈ ਨਾ, ਉਹ ਨਜ਼ਰ ਆਉਂਦੀ ਹੈ। ਜੀ। ਜਿਹੜੀ ਤੁਹਾਡੀ ਇਸ ਤਰ੍ਹਾਂ ਦੀ ਬਿਮਾਰੀ ਹੈ ਨਾ, ਤੁਹਾਨੂੰ ਨਜ਼ਰ ਨਹੀਂ ਆਉਂਦੀ। ਜੀ। ਜੇ ਨਜ਼ਰ ਨਹੀਂ ਆਏ ਨਾ, ਤੇ ਉਹਨੂੰ ਸਭ ਤੋਂ ਆਸਾਨ ਤਰੀਕਾ ਹੈ ਕਿ ਉਹਨੂੰ ਮੰਨੋ ਹੀ ਨਾ, ਓਕੇ, ਉਹਦੇ ਬਾਰੇ ਸੋਚੋ ਹੀ ਨਾ। ਐਜ਼ ਅ ਸੁਸਾਇਟੀ ਵੀ ਤੁਸੀਂ ਸੋਚੋਗੇ ਨਾ, ਤਾਂ ਉਹ ਇਹੀ ਲੱਗੇਗਾ ਕਿ ਹੈ ਹੀ ਨਹੀਂ। But it doesn't go away. 1 to 2% of the population at any given time. ਜੇ ਤੁਹਾਡੇ ਕੋਲ 100 ਬੰਦੇ ਨੇ, ਤੇ ਇੱਕ ਜਾਂ 2 ਲੋਕ ਜਿਹੜੇ ਨੇ ਉਹ ਸੀਰੀਅਸ ਮੈਂਟਲ ਇਲਨੈਸ ਦਾ ਸ਼ਿਕਾਰ ਹੋਣਗੇ। 10 ਉਹਨਾਂ 'ਚ ਜਿਹੜੇ 100 'ਚ ਨੇ ਉਹ ਐਸੀ ਮੈਂਟਲ ਇਲਨੈਸ ਦੇ ਸ਼ਿਕਾਰ ਹੋਣਗੇ ਜਿਹਨੂੰ ਇਲਾਜ ਦੀ ਲੋੜ ਹੈ। ਜੀ। ਐਂਡ ਦ ਨੰਬਰਸ ਆਰ ਨਾਟ ਡਿਫਰੈਂਟ ਟੂ ਫਿਜ਼ੀਕਲ ਹੈਲਥ। ਜੀ। ਜੇ ਤੁਹਾਡੇ ਕੋਲ 100 ਲੋਕ ਹੋਣਗੇ, ਤੇ ਉਹਨਾਂ 'ਚ 10 ਲੋਕਾਂ ਨੂੰ ਐਟ ਸਮ ਪੁਆਇੰਟ ਕੋਈ ਐਸੀ ਇਲਨੈਸ ਹੋਏਗੀ ਜਿਹਨੂੰ ਇਲਾਜ ਦੀ ਲੋੜ ਹੈਗੀ। ਤੇ ਜੇ ਮੈਂ ਤੁਹਾਨੂੰ ਸੰਧੂ ਸਾਹਿਬ ਆ ਕੇ ਕਹਾਂ ਕਿ ਜੀ ਮੈਨੂੰ ਲੱਗਦਾ ਹੈ ਕਿ ਮੈਨੂੰ ਡਾਇਬਟੀਜ਼ ਹੋ ਰਹੀ ਹੈ, ਜੀ, ਤੇ ਤੁਸੀਂ ਪਹਿਲੀ ਗੱਲ ਮੈਨੂੰ ਕੀ ਕਹੋਗੇ ਕਿ ਤੁਸੀਂ ਆਪਣਾ ਧਿਆਨ ਹੀ ਨਹੀਂ ਰੱਖਿਆ, ਕਦੀ ਵੇਖਿਆ ਨਹੀਂ ਆਪਣੇ ਵੱਲ, ਤੇ ਇਹ ਤੇ ਹੋਣਾ ਹੀ ਨਹੀਂ ਸੀਗਾ। ਤੇ ਤੁਹਾਡੇ ਕੋਲ ਤੇ ਪਾਵਰ ਹੀ ਨਹੀਂ ਆਪਣੇ ਆਪ ਨੂੰ ਠੀਕ ਕਰਨ ਦੀ, ਤੇ ਤੁਹਾਡੇ ਤੇ ਹੋਣ ਦਾ ਫਾਇਦਾ ਹੀ ਕੋਈ ਨਹੀਂ। ਜੇ ਤੁਸੀਂ ਮਰਦ ਹੁੰਦੇ ਤੇ ਤੁਹਾਨੂੰ ਨਾ ਹੁੰਦੀ। ਸਹੀ ਗੱਲ ਹੈ। ਤੇ ਫਿਰ ਤੇ ਚੱਲ ਗਈ ਦੁਨੀਆ। ਜਾਂ ਹੋ ਜਾਂਦਾ ਭਾਜੀ ਕਿ ਗਾਲਾਂ ਕੱਢਣ ਲੱਗ ਜਾਂਦੇ ਹੈ, ਵੇਖ ਤੈਨੂੰ ਕਿਆ ਵਿੰਡੋ ਨਾ ਡੱਫ, ਆ ਨਾ ਖਾ, ਆ ਨਾ ਮਰ, ਉਦਾਂ ਦੀ ਗੱਲਾਂ ਹੋ ਜਾਂਦੀਆਂ। ਇੰਸਟੈਡ ਆਫ ਟਾਕਿੰਗ ਟੂ ਸਮਵਨ, ਐਸਾ ਹੁੰਦਾ ਕਿ ਹਾਂ ਯਾਰ ਦੇ ਆਰ ਮੈਨੀ ਇਸ਼ੂਜ਼ ਅਬਾਊਟ ਇਟ, ਰਾਈਟ। ਇਟ ਜਸਟ ਕੱਲਾ ਖਾਣੇ ਨਹੀਂ, ਬੜੇ ਹੁੰਦੇ ਆ ਕਿ ਨੋਰਮਲ ਹਾਰਮੋਨਸ ਕਈਆਂ ਦੇ ਇਦਾਂ ਦੇ ਹੋ ਜਾਂਦੇ ਆ ਕਿ ਹੁੰਦਾ, ਪਰ ਉਹ ਗੱਲ ਨੂੰ ਸਮਝ ਕੇ ਗੱਲ ਕਰਨੀ ਸਾਡੇ ਹੈ ਹੀ ਨਹੀਂ ਗਾ ਯਾਰ। ਉਹ ਇੱਕ ਅਲੱਗ ਗੱਲ ਹੈ, ਲੇਕਿਨ ਮੈਂਟਲ ਹੈਲਥ 'ਚ ਉਹ ਜ਼ਿਆਦਾ ਹੋ ਜਾਂਦਾ। ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ ਕਿ ਉਹ ਫੌਰਨ ਇਸ ਗੱਲ ਤੇ ਆ ਜਾਂਦੀ ਕਿ ਇਹ ਤਾਂ ਬੰਦਾ ਹੀ ਬੜਾ ਕਮਜ਼ੋਰ ਹੈ, ਜਾਂ ਇਹਦਾ ਤੇ ਪਹਿਲਾਂ ਹੀ ਕੋਈ ਮਸਲਾ ਸੀ ਤਾਂ ਵਾਸਤੇ ਇਹਨੂੰ ਹੋਇਆ, ਨਹੀਂ ਤੇ ਹੋਣਾ ਨਹੀਂ ਸੀ। ਜਾਂ ਫਿਰ ਉਹਨਾਂ ਨੂੰ ਨਾ ਸਮਝ ਆ ਰਹੀ ਹੋਏ, ਤੇ ਫਿਰ ਤੇ ਸੰਧੂ ਜੀ ਨਹੀਂ ਚਿਮੜਿਆ ਇਹਨੂੰ। ਇਹ ਇੱਥੇ ਗੱਲ ਆ ਕੇ ਤੇ ਇੱਥੇ ਹੀ ਮੁੱਕਦੀ ਹੈ। ਉਹ ਪਰਸੈਪਸ਼ਨ ਨੂੰ ਚੇਂਜ ਕਰਨਾ, ਇਹ ਸਾਡੇ ਸਾਰਿਆਂ ਦੀ ਜ਼ਿੰਮੇਵਾਰੀ ਹੈ ਕਿ ਅਸੀਂ ਇਹਦੇ ਤੇ ਗੱਲ ਵੀ ਕਰੀਏ, ਜਿਸ ਤਰ੍ਹਾਂ ਤੁਸੀਂ ਅੱਜ ਗੱਲ ਕਰ ਰਹੇ ਹੋ, ਤੇ ਇਹਨੂੰ ਅਸੀਂ ਐਡਰੈਸ ਵੀ ਕਰੀਏ, ਆਪਣੇ ਲੈਵਲ ਤੇ ਵੀ ਐਡਰੈਸ ਕਰੀਏ, ਤੇ ਬਾਕੀ ਲੋਕਾਂ ਨੂੰ ਸਮਝਾਈਏ ਕਿ ਦਿਸ ਇਜ਼ ਪਾਰਟ ਆਫ ਲਾਈਫ, ਇਟ ਇਜ਼ ਅ ਬੋਡੀ, it is made of various organs including your brain. Just like you can fracture your bones, there can be something that can go wrong with the brain. Exactly. ਤੇ ਉਹਨੂੰ ਠੀਕ ਹੋਣ ਦਾ ਟਾਈਮ ਦਿਓ, ਉਹਦਾ ਇਲਾਜ ਕਰੋ। ਉਹਨੂੰ ਇਹ ਨਾ ਕਹਿਣਾ ਸ਼ੁਰੂ ਕਰ ਦਿਓ ਕਿ ਇਹ ਤੇ ਹੈ ਹੀ ਖਰਾਬ,
ਹਾਂ। ਕਿ ਸਾਰੇ ਖਰਾਬ ਪੁਰਜੇ ਤੁਸੀਂ ਕੱਢਣੇ ਨੇ ਤੇ ਫਿਰ ਜਿਹੜਾ ਜੇ ਫ੍ਰੈਕਚਰ ਹੁੰਦਾ ਉਹਨੂੰ ਹਸਪਤਾਲ ਨਾ ਲੈ ਕੇ ਜਾਇਆ ਕਰੋ। ਕਿ ਜਿੰਨੀ ਉਹ ਗੱਲ ਮੈਂ ਨੋਟਿਸ ਕੀਤੀ ਹੈ ਨਾ ਆਪਣੇ ਕਲਚਰ ਦੇ ਵਿੱਚ, ਰਾਈਟ, ਕਿੱਦਾਂ ਉਹ ਲੋਕਾਂ ਕੋਲ ਕੁਝ ਹੈ ਹੀ ਨਹੀਂ ਸੀ ਆਪਣੀ ਹੈਲਪ ਕਰਨ ਵਾਸਤੇ, ਕਿ ਸੀ ਪਰ ਰੱਬ ਦਾ ਨਾਂ ਲੈ ਲਓ। ਕਿ ਅੱਜ ਦੇ ਟਾਈਮ ਦੇ ਵਿੱਚ ਅਸੀਂ ਕੀ ਕਵਾਂਗੇ ਆਪਣੇ ਲੋਕਾਂ ਨੂੰ ਕਿ ਜਿਹੜੇ ਕੋਈ ਪੁਰਾਣੇ, ਕੋਈ ਕਿਸੇ ਦੇ ਮਮ ਡੈਡ ਚਲੇ ਗਏ ਹੁੰਦੇ ਆ, ਕਈਆਂ ਦੇ ਫੈਮਿਲੀ ਮੈਂਬਰ ਚਲੇ ਗਏ ਹੁੰਦੇ, ਉਹਨਾਂ ਨੂੰ ਅੱਜ ਕੀ ਕਵਾਂਗੇ ਕਿ ਹਾਂ ਤੁਸੀਂ ਜਾ ਕੇ ਆਪਣੀ ਹੈਲਪ ਲੈ ਸਕਦੇ ਹੋ ਇਹਨਾਂ ਚੀਜ਼ਾਂ ਦੇ ਵਿੱਚ। ਉਹ ਐਗਜ਼ਾਮਪਲ ਉੱਥੋਂ ਹੀ ਮੈਂ ਦੁਬਾਰਾ ਤੁਹਾਨੂੰ ਦੇਵਾਂਗਾ, ਜਿਸ ਤਰ੍ਹਾਂ ਡਾਇਬਟੀਜ਼ ਵੀ ਅੱਜ ਤੋਂ 150 ਸਾਲ ਪਹਿਲਾਂ ਜਿਹੜੀ ਨੂੰ ਹੁੰਦੀ ਸੀ ਉਹ ਮਰ ਜਾਂਦਾ ਸੀ, ਕਿਉਂਕਿ ਨਾ ਇਨਸੂਲਿਨ ਸੀ ਨਾ ਕੋਈ ਹੋਰ ਕਿਸੇ ਕਿਸਮ ਦਾ ਇਲਾਜ ਸੀ। ਤੇ ਹੁਣ ਜਿਸ ਤਰ੍ਹਾਂ ਚੀਜ਼ਾਂ ਬਾਕੀ ਦੁਨੀਆ 'ਚ ਚੇਂਜ ਹੋਈਆਂ ਨੇ, ਉਸ ਤਰ੍ਹਾਂ ਹੀ ਮੈਂਟਲ ਹੈਲਥ 'ਚ ਵੀ ਚੇਂਜ ਹੋਈਆਂ ਨੇ। ਮੈਂਟਲ ਹੈਲਥ 'ਚ ਹੁਣ ਤੁਹਾਡੇ ਕੋਲ ਡਾਕਟਰ ਵੀ ਹੈ ਨੇ, ਡਾਕਟਰਾਂ ਕੋਲ ਦਵਾਈਆਂ ਵੀ ਹੈ ਨੇ, ਡਾਕਟਰਾਂ ਕੋਲ ਸਾਈਕੋਲੋਜੀਕਲ ਇਲਾਜ ਵੀ ਹੈ ਨੇ, ਤੇ ਐਜੂਕੇਸ਼ਨ ਵੀ ਹੈ। ਬਹੁਤ ਬੜਾ ਐਸਪੈਕਟ ਇਹੀ ਹੁੰਦਾ ਹੈ ਕਿ ਜੇ ਤੁਹਾਡਾ ਦਰਦ ਕਿਸੇ ਨੂੰ ਸਮਝ ਹੀ ਨਹੀਂ ਆ ਰਿਹਾ, ਫਿਰ ਉਸ ਦਰਦ ਦਾ ਇਲਾਜ ਵੀ ਕਰਨਾ ਬਹੁਤ ਮੁਸ਼ਕਿਲ ਹੈ। ਜੀ ਲੇਕਿਨ ਤੁਸੀਂ ਜੇ ਫੈਮਿਲੀ ਨੂੰ ਬਿਠਾ ਕੇ ਸਮਝਾ ਹੀ ਲਵੋ ਜੀ ਕਿ ਇਹ ਬੰਦੇ ਦਾ ਇਹ ਮਸਲਾ ਚੱਲ ਰਿਹਾ, ਇਹਨੂੰ ਇਸ ਤਰ੍ਹਾਂ ਡੀਲ ਕਰੋ ਤੁਸੀਂ, ਜੀ ਉਹ ਆਪਣੇ ਅੰਦਰ ਹੀ ਬਹੁਤ ਵੱਡਾ ਇਲਾਜ ਬਣ ਜਾਂਦਾ। ਤੇ ਗੱਲ ਇਹ ਹੈ ਕਿ ਸਾਨੂੰ ਪ੍ਰੋਫੈਸ਼ਨਲ ਹੋਰ ਚਾਹੀਦੇ ਵੀ ਨੇ, ਜੀ ਤੇ ਪ੍ਰੋਫੈਸ਼ਨਲਸ ਨੂੰ ਅਪਰੋਚ ਕਰਨਾ ਵੀ ਜਿਹੜਾ ਹੈ ਉਹ ਸਾਡੇ ਵਾਸਤੇ ਜ਼ਰੂਰੀ ਹੈ, ਬਜਾਏ ਇਹਦੇ ਕਿ ਅਸੀਂ ਉਹਦੇ ਤੇ ਪਏ ਰਹੀਏ ਕਿ ਜੀ ਇਹ ਹੁਣ ਜਾਂ ਤੇ ਇਹਦਾ ਜਿਹੜਾ ਦੁਆ ਨਾਲ ਇਲਾਜ ਹੋ ਜਾਣਾ, ਜਾਂ ਇਹਦਾ ਜਿੰਨ ਕੱਢਿਆ ਜਾਏਗਾ ਤੇ ਫਿਰ ਹੀ ਬਿਹਤਰ ਹੋਣਾ। ਜੀ ਜੀ ਤੇ ਉਹ ਦਿਸ ਇਜ਼ ਆਲ ਅਬਾਊਟ ਐਜੂਕੇਸ਼ਨ। ਜੀ ਇਹ ਮੈਸੇਜ ਸਪਰੈਡ ਕਰਨਾ ਜ਼ਰੂਰੀ ਹੈ। ਜੀ ਤੇ ਇਹ ਤੁਸੀਂ ਜਿਹੜਾ ਉਹ ਕੰਮ ਸਾਡਾ ਡਾਕਟਰਾਂ ਦਾ ਜਿਹੜਾ ਕੰਮ ਹੈ ਉਹ ਵੀ ਤੁਸੀਂ ਨਾਲ ਸਾਡੇ ਕਰ ਰਹੇ ਹੋ, ਕਿ ਤੁਸੀਂ ਇਹ ਸਾਰਾ ਆਪਣੇ ਚੈਨਲ ਦੇ ਥਰੂ, ਆਪਣੇ ਲੋਕਾਂ ਦੇ ਥਰੂ ਇਹ ਮੈਸੇਜ ਫੈਲਾ ਰਹੇ ਹੋ। ਜੀ ਹੋਪਫੁਲੀ ਇਹਦੇ ਚ ਜੇ ਵੇਖੋ 2 ਲੋਕਾਂ ਨੂੰ ਵੀ ਫਾਇਦਾ ਹੋ ਜਾਏ, ਜੀ ਦੈਟਸ ਵਰਥ ਇਟ। ਜਿਹੜਾ ਅਸੀਂ 1 ਘੰਟਾ ਲਾ ਰਹੇ ਹਾਂ, ਦੈਟਸ ਵਰਥ ਇਟ। ਹੋ 100% ਸਕਦਾ ਕਿਸੇ ਦਾ ਕੋਈ ਭਲਾ ਹੋ ਜਾਏ, ਹੋ ਸਕਦਾ ਕੋਈ ਪ੍ਰੋਪਰ ਇਲਾਜ ਵੱਲ ਚਲਾ ਜਾਏ, ਲੇਕਿਨ ਇਹਨਾਂ ਸ਼ੈਵਾਂ ਦਾ ਹੁਣ ਇਲਾਜ ਮੌਜੂਦ ਹੈ। ਮੌਜੂਦ ਹੈ ਜੀ। ਇਹਨੂੰ ਸਾਰੀ ਜ਼ਿੰਦਗੀ ਲੈ ਕੇ ਨਾਲ ਉਹਦੇ ਵਿੱਚ ਜਿਹੜਾ ਉਹ ਜਲ ਦੇ ਕੋੜਦੇ ਰਹਿਣ ਦਾ ਫਾਇਦਾ ਨਹੀਂ ਹੈ। ਜੀ ਜੇ ਇਲਾਜ ਹੋ ਸਕਦਾ ਤਾਂ ਇਲਾਜ ਕਰਾਓ। ਜਿਸ ਤਰ੍ਹਾਂ ਡਾਇਬਟੀਜ਼ ਦਾ ਨਹੀਂ ਹੋ ਸਕਦਾ ਸੀ ਉਦੋਂ ਨਹੀਂ ਹੋ ਸਕਦਾ, ਹੁਣ ਹੋ ਸਕਦਾ ਤਾਂ ਕਰਾਓ। ਜੀ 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 ਉਹੀ ਪ੍ਰਿੰਸੀਪਲ ਇੱਧਰ ਹੈ। ਜੇ ਆਪਾਂ ਥੋੜਾ ਜਿਹਾ ਵਾਪਸ ਜਾਈਏ ਨਾ ਤੁਹਾਡੀ ਜਰਨੀ ਦੇ ਵਿੱਚ, ਰਾਈਟ, ਐਜ਼ ਅ ਤੁਸੀਂ ਪਾਕਿਸਤਾਨ ਤੋਂ ਮੂਵ ਹੋਏ, ਮਾਈਗ੍ਰੈਂਟ ਡਾਕਟਰਸ, ਰਾਈਟ, ਤੁਹਾਡੀ ਜ਼ਿੰਦਗੀ ਦੇ ਵਿੱਚ ਕਿਹੜੇ ਚੈਲੰਜਸ ਸੀਗੇ ਜਦੋਂ ਤੁਸੀਂ ਡਾਕਟਰ ਬਣੇ, ਕਿ ਕਿੱਦਾਂ ਤੁਹਾਨੂੰ ਚੈਲੰਜਸ ਫੇਸ ਕੀਤੇ ਗਏ ਆ ਤੁਸੀਂ? ਡਾਕਟਰੀ ਦੇ ਹਵਾਲੇ ਦੇ ਨਾਲ ਡਿਫਰੈਂਟ, ਤੇ ਮਾਈਗ੍ਰੇਸ਼ਨ ਦੇ ਹਵਾਲੇ ਦੇ ਨਾਲ ਡਿਫਰੈਂਟ। ਮਾਈਗ੍ਰੇਸ਼ਨ ਤੁਹਾਨੂੰ ਪਤਾ ਹੈ ਕਿ ਇੰਡੀਪੈਂਡੈਂਟ ਫੈਕਟਰ ਹੈ ਮੈਂਟਲ ਇਲਨੈਸ ਦੇ ਰਿਸਕਸ ਵਿੱਚ। ਜੀ ਅਸੀਂ ਗਿਣਨੇ ਆ ਇਹਨੂੰ, ਜੇ ਕਿਸੇ ਨੇ ਮਾਈਗ੍ਰੇਟ ਕੀਤਾ ਕਿਸੇ ਇੱਕ ਥਾਂ ਤੋਂ ਦੂਜੀ ਥਾਂ ਤੇ, ਜੀ ਦੈਟਸ ਅ ਬਿਗ ਰਿਸਕ ਕਿ ਇਸ ਬੰਦੇ ਨੂੰ ਇਸ ਪੁਆਇੰਟ ਤੇ ਜਿਹੜਾ ਉਹ ਮੈਂਟਲ ਇਲਨੈਸ ਹੋ ਸਕਦੀ ਹੈ। ਜੀ ਇੱਕ ਬੈਲੈਂਸ ਹੈ ਨਾ, ਇਕੁਇਲਿਬਰੀਅਮ। ਜੀ। ਇੱਕ ਤੁਹਾਡਾ ਸਿਸਟਮ ਚੱਲ ਰਿਹਾ, ਇੱਕ ਤੁਹਾਡਾ ਸਲੀਪ ਦਾ ਸਿਸਟਮ ਹੈ, ਇੱਕ ਤੁਹਾਡਾ ਐਪੇਟਾਈਟ ਦਾ ਖਾਣ ਪੀਣ ਦਾ ਸਿਸਟਮ ਹੈ, ਇੱਕ ਲੋਕਾਂ ਨੂੰ ਮਿਲਣ ਦਾ ਸਿਸਟਮ ਹੈ, ਵਗੈਰਾ ਵਗੈਰਾ। ਬੋਲੀ ਦਾ ਵੀ ਹੁੰਦਾ ਨਾ, ਬੋਲੀ ਦਾ ਵੀ, ਹਾਂ ਬਿਲਕੁਲ। ਬੋਲੀ, ਲੈਂਗੁਏਜ ਇਜ਼ ਅ ਬਿਗ ਪਾਰਟ ਆਫ ਇਟ। ਜੀ ਜੀ ਇਹ ਸਾਰਾ ਕੁਝ ਮਿਲਾ ਕੇ ਤੁਹਾਡਾ ਇੱਕ ਜਿਹੜਾ ਉਹ ਸਿਸਟਮ ਚੱਲ ਰਿਹਾ ਹੁੰਦਾ ਡੇ ਇਨ ਡੇ ਆਊਟ। ਉਹ ਤੁਸੀਂ ਇਹਨੂੰ ਯਕਦਮ ਚੇਂਜ ਕਰ ਦਿਓਗੇ ਤੇ ਦੈਟ ਇਜ਼ ਗੋਇੰਗ ਟੂ ਹੈਵ ਅ ਬਿਗ ਇੰਪੈਕਟ। ਬਿਗ ਇੰਪੈਕਟ। ਉਹ ਇੰਪੈਕਟ ਉਹਦਾ ਵੀ ਆਉਂਦਾ ਹੈ। ਉਹਦੇ ਬਾਅਦ ਤੁਸੀਂ ਪਿੰਡਾਂ ਥਾਵਾਂ ਦੇ ਸਾਡੇ ਨਾਲ ਜ਼ਿਆਦਾ ਹੋ, ਤੁਹਾਨੂੰ ਜ਼ਿਆਦਾ ਪਤਾ ਹੈ। ਜੇ ਤੁਸੀਂ ਇੱਕ ਦਰਖਤ ਨੂੰ ਕਿੱਥੇ ਲਾਤਾ ਹੈ, ਉਹਨੂੰ ਪੁੱਟ ਕੇ ਉਸ ਥਾਂ ਤੋਂ ਕਿਤੇ ਹੋਰ ਥਾਂ ਤੇ ਲਾਓ, ਫਿਰ ਕੀ ਹੁੰਦਾ? ਆਹੋ ਜੀ, ਔਖਾ ਹੀ ਹੈ, ਦੁਬਾਰਾ ਉੱਗਣਾ ਔਖਾ ਹੋ ਜਾਂਦਾ ਜੀ। ਦੁਬਾਰਾ ਉਹਨੂੰ ਹਰਾ ਕਰਨਾ, ਦੁਬਾਰਾ ਉਹਨੂੰ ਠੀਕ ਕਰਨਾ ਬੜਾ ਮੁਸ਼ਕਿਲ ਕੰਮ ਹੁੰਦਾ। ਇੱਕ ਜੇ ਛੋਟਾ ਜਿੰਨਾ ਪੌਦਾ ਹੋਵੇ, ਉਹਨੂੰ ਤੁਸੀਂ ਪੁੱਟ ਕੇ ਲਾਣਾ ਹੋਏ, ਉਹ ਆਸਾਨ ਹੈ ਕਿ ਤੁਸੀਂ ਗਾਚੀ ਪੂਰੀ ਕੱਢ ਕੇ ਤੇ ਲਾ ਦਿੰਦੇ ਹੋ ਤੇ ਠੀਕ ਹੋ ਜਾਂਦਾ, ਠੀਕ। ਲੇਕਿਨ ਜਦੋਂ ਉਹ ਥੋੜਾ ਜਿਹਾ ਦਰਖਤ ਬਣ ਗਿਆ, ਫਿਰ ਉਹਨੂੰ ਪੁੱਟ ਕੇ ਲਾਣਾ ਮੁਸ਼ਕਿਲ ਹੁੰਦਾ ਹੈ। ਸਾਡੀ ਜਿਹੜੀ ਏਜ ਹੁੰਦੀ ਜਦੋਂ ਅਸੀਂ ਮਾਈਗ੍ਰੇਟ ਕਰਨੇ ਆ, ਅਸੀਂ ਇੱਧਰ ਆਉਂਦੇ ਹਾਂ, ਕਿਸੇ ਹੋਰ ਮੁਲਕ ਜਾਂਦੇ ਹਾਂ, ਉਹ ਵੀ ਆਰ ਆਲਰੇਡੀ ਇਨਗ੍ਰੇਨਡ ਇਨ ਆਰ ਸੋਸਾਇਟੀਜ਼। ਜੀ ਸਾਡੀ ਦੋਸਤੀ ਦੇ ਗਰੁੱਪ ਬਣ ਗਏ ਹੁੰਦੇ ਨੇ, ਸਾਡੇ ਖਾਨਦਾਨ ਉੱਧਰ ਹੁੰਦੇ ਨੇ, ਸਾਡਾ ਫੈਮਿਲੀ ਦਾ ਸਿਸਟਮ ਸਾਰਾ ਉੱਧਰ ਹੁੰਦਾ। ਉਹ ਸਾਰਾ ਕੁਝ ਛੱਡ ਕੇ ਸਾਨੂੰ ਇੱਥੇ ਆਉਣਾ ਪੈਂਦਾ ਜੀ। ਜਿਹੜੇ ਚੈਲੰਜਸ ਤੁਸੀਂ ਫੇਸ ਕੀਤੇ ਹੋਣੇ ਨੇ, ਉਸ ਤਰ੍ਹਾਂ ਚੈਲੰਜਸ ਜਿਹੜੇ ਨੇ ਉਹ ਸਾਡੇ ਵੀ ਹੈ ਸਨ। ਦ ਬੈਨੀਫਿਟ ਫॉर ਮੀ ਵਾਸ ਕਿ ਮੇਰੇ ਕੋਲ ਫੈਮਿਲੀ ਸੀ। ਮੈਂ ਮੂਵ ਕੀਤਾ, ਮੇਰੀ ਵਾਈਫ ਜਿਹੜੇ ਨੇ ਉਹ ਵੀ ਡਾਕਟਰ ਨੇ, ਉਹ ਵੀ ਮੇਰੇ ਨਾਲ ਆਏ ਸਨ। ਮੇਰਾ ਉਸ ਵੇਲੇ 2 ਸਾਲ ਦਾ ਬੱਚਾ ਵੀ ਸੀ, ਪਹਿਲਾ ਜਿਹੜਾ ਸਾਡਾ ਬੱਚਾ ਸੀ। ਤੇ ਉਹ ਦੈਟ ਵਾਸ ਸਮਥਿੰਗ ਵਿਚ ਗੇਵ ਸਮ ਗਰਾਊਂਡਿੰਗ ਟੂ ਅਸ। ਉਹਦੇ ਬਾਅਦ ਦੂਜਾ ਜਿਹੜਾ ਬੈਨੀਫਿਟ ਸਾਨੂੰ ਹੈ ਕਿ ਆਉਂਦੇ ਨਾਲ ਹੀ ਸਾਨੂੰ, ਅਸੀਂ ਇੱਥੋਂ ਤੁਸੀਂ 2 ਆਵਰ ਨਾਰਥ ਜਾਓ ਤੇ ਇੱਕ ਜਗ੍ਹਾ ਆਉਂਦੀ ਹਾਰਵੀ ਬੇ, ਮੇਰੇ ਤੁਸੀਂ ਗਏ ਹੋ ਤੇ ਤੁਹਾਡੇ ਵਿਊਅਰਸ ਨੂੰ ਸ਼ਾਇਦ ਨਾ ਪਤਾ ਹੋਵੇ, ਲੇਕਿਨ ਤੁਸੀਂ ਮੈਪ ਤੇ ਉਹਨਾਂ ਨੂੰ ਦਿਖਾ ਸਕਦੇ ਹੋ ਥੋੜਾ ਜਿਹਾ ਹੋਰ। ਦੈਟਸ ਵੇਅਰ ਵੀ ਕੇਮ। ਓਕੇ। ਤੇ ਉੱਥੇ ਸਾਨੂੰ ਅੱਛੇ ਲੋਕ ਜਿਹੜੇ ਨੇ, ਆਪਣੇ ਦੇਸੀ ਲੋਕ ਵੀ ਤੇ ਵੈਸੇ ਵੀ ਵੈਲਕਮ ਕਰਨ ਲਈ ਲੋਕ ਮਿਲ ਗਏ। ਨਾਓ ਦਿਸ ਇਜ਼ ਅ ਵੈਰੀ ਇੰਪੋਰਟੈਂਟ ਪੁਆਇੰਟ ਦੈਟ ਆਈ ਵਾਂਟਡ ਟੂ ਹਾਈਲਾਈਟ ਵਿਦ ਯੂ ਐਂਡ ਵਾਇਆ ਯੂ ਟੂ ਅਦਰ ਪੀਪਲ। ਜ਼ਿੰਦਗੀ 'ਚ ਖੁਸ਼ ਰਹਿਣ ਦਾ ਜਾਂ ਸੈਟਲ ਰਹਿਣ ਦਾ ਇੱਕ ਬਹੁਤ ਬੜਾ ਇੰਡੀਪੈਂਡੈਂਟ ਫੈਕਟਰ ਜਿਹੜਾ ਨਾ, ਉਹ ਤੁਹਾਡੇ ਰਿਸ਼ਤੇ ਨੇ। ਜੀ
ਤੁਹਾਡੇ ਰਿਸ਼ਤਿਆਂ 'ਚ ਤੁਹਾਡੇ ਇਮੀਡੀਏਟ ਰਿਸ਼ਤੇ ਵੀ ਆ ਜਾਂਦੇ ਨੇ ਕਿ ਤੁਹਾਡੇ ਘਰਲੇ ਜਾਂ ਤੁਹਾਡੇ ਇਮੀਡੀਏਟ ਭੈਣ ਭਰਾ ਵਗੈਰਾ ਵਗੈਰਾ, ਤੁਹਾਡੇ ਦੋਸਤ ਤੇ ਉਸ ਤੋਂ ਇਲਾਵਾ ਤੁਹਾਡੇ ਸਰਕਲ ਜਿਨ੍ਹਾਂ ਨਾਲ ਤੁਸੀਂ ਦਿਨ ਕੰਮ ਕਰ ਰਹੇ ਹੋ ਵਗੈਰਾ ਵਗੈਰਾ। ਮੈਂ ਆਪਣੇ ਮਰੀਜ਼ਾਂ ਨੂੰ ਵੀ ਕਦੀ ਦੱਸਣਾ ਤੇ ਵੈਸੇ ਵੀ ਗੱਲ ਤੁਸੀਂ ਜੇ ਸੋਚੋ ਇਸ ਬਾਰੇ ਤੇ ਤੁਹਾਡੇ ਜਿਹੜੇ ਮੋਸਟ ਪ੍ਰੋਡਕਟਿਵ ਵੇਕਿੰਗ ਆਵਰਸ ਨੇ ਉਹ ਕਿੱਥੇ ਗੁਜ਼ਰਦੇ ਨੇ? ਘਰ ਨਹੀਂ ਗੁਜ਼ਰਦੇ ਨਾ ਸੰਧੂ ਸਾਹਿਬ। ਵੇਖੋ ਤੁਸੀਂ ਉੱਠਦੇ ਹੋ, ਨਾਸ਼ਤਾ ਕਰਦੇ ਹੋ, ਤੁਸੀਂ ਕਿੱਥੇ ਜਾਂਦੇ ਹੋ? ਬਾਹਰ ਤੁਸੀਂ ਕੰਮ ਤੇ ਚਲੇ ਜਾਂਦੇ ਹੋ। ਹਾਂ ਜੇ ਤੁਹਾਡੇ ਕੰਮ ਦਾ এনवायरमेंट ਠੀਕ ਨਹੀਂ ਹੈ, ਜੇ ਤੁਹਾਡੇ ਉੱਥੇ ਅੱਗੇ ਪਿੱਛੇ Okay, ਲੋਕ okay. ਠੀਕ ਨਹੀਂ ਹੈ ਨੇ, ਜੀ ਜੀ ਉਹਨਾਂ ਨੇ ਤੁਹਾਨੂੰ ਇੰਪੈਕਟ ਕਰਨਾ। ਜੀ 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 ਓਕੇ ਤੁਸੀਂ ਉਹ ਸਾਰਾ ਪ੍ਰੈਸ਼ਰ ਲੈ ਕੇ ਘਰ ਵੀ ਆ ਸਕਦੇ ਹੋ, ਆ ਸਕਦੇ ਹਾਂ ਜੀ ਉੱਥੇ ਵੀ ਹੋਏਗਾ। ਤੇ ਵਾਟ ਐਵਰ ਯੂ ਆਰ ਡੂਇੰਗ, ਸਰਾਊਂਡ yourself with people that are good people. Try and make your social connection strong. Try and make sure that your social connections are good. ਤੇ ਜੇ ਤੁਹਾਨੂੰ ਲੱਗਦਾ ਹੈ ਕਿ ਕਿਤੇ ਬਹੁਤ ਜ਼ਿਆਦਾ ਫ੍ਰਿਕਸ਼ਨ ਆ ਰਹੀ ਹੈ ਤੇ ਉੱਥੋਂ ਨਿਕਲ ਜਾਣਾ ਬਿਹਤਰ ਹੈ, ਬਜਾਏ ਇਸਕੇ ਕਿ ਉਸ ਸਿਚੁਏਸ਼ਨ 'ਚ ਤੁਸੀਂ ਫਸੇ ਰਹੋ। ਪਰ ਭਾਜੀ ਜਦੋਂ ਆਪਾਂ ਇਹ ਚੀਜ਼ਾਂ ਲੱਭਦੇ ਆ ਇਟਸ ਵੈਰੀ ਈਜ਼ੀ ਫॉर ਅਸ ਟੂ ਜਸਟ ਸੇ ਇਟ ਲਾਈਕ ਦੈਟ ਰਾਈਟ ਕਿ ਸੋਸ਼ਲ ਸਰਕਲ ਉਦਾਂ ਦਾ ਹੋਣਾ ਚਾਹੀਦਾ ਆ। ਪਰ ਜੇ ਇਹਦੇ ਨਾਲ ਇਹ ਐਕਸਪੈਕਟੇਸ਼ਨਸ ਵੀ ਤਾਂ ਆਉਂਦੀਆਂ ਨੇ ਇਨਸਾਨ ਦੀਆਂ। ਜੇ ਹੁਣ ਮੈਂ ਤੁਹਾਡੇ ਕੋਲ ਬੈਠਾ ਆ ਇੱਥੇ ਤੇ ਮੈਂ ਤੁਹਾਡੇ ਨਾਲ ਦੋਸਤੀ ਕੀਤੀ ਹੈ ਤੇ देयर ਸਮ ਕਾਈਂਡ ਆਫ ਐਕਸਪੈਕਟੇਸ਼ਨਸ ਐਸ ਵੈਲ ਫਰੋਮ ਮਾਈ ਸਾਈਡ ਨਾਟ ਫਰੋਮ ਯੋਰ ਸਾਈਡ। obviously ਮੈਂ ਬੰਦੇ ਕੋਲ ਜਾਣਾ, ਮੈਨੂੰ ਗੁੱਡ ਫੀਲ ਫੈਕਟਰ ਹੁੰਦਾ ਆ ਹਨਾ, ਮੇਰੀ ਜੇ ਹੈਲਪ ਚਾਹੀਦੀ ਹੋਊਗੀ ਤੁਸੀਂ ਸ਼ਾਇਦ ਉੱਥੇ ਖੜੇ ਹੋਵੋਗੇ ਮੇਰੇ ਲਈ, ਉਹ ਐਕਸਪੈਕਟੇਸ਼ਨਸ ਆ ਰਾਈਟ। ਈਦਰ ਯੂ ਗੋਣਾ ਫੁਲਫਿਲ ਇਟ ਔਰ ਯੂ ਵਿਲ, ਤੁਸੀਂ ਏਬਲ ਵੀ ਹੋਵੋਗੇ ਫਿਲਫਿਲ ਕਰਨ ਤੇ ਉਹ ਤਾਂ ਲੇਟਰ ਆਉਣੇ ਆ। ਪਰ ਇਹ ਜਿਹੜੀ ਐਕਸਪੈਕਟੇਸ਼ਨਸ ਹੁੰਦੀਆਂ ਭਾਜੀ, ਇਹਨੂੰ ਆਪਾਂ ਕਿੱਦਾਂ ਕਲੀਅਰ ਕੱਟ ਰੱਖ ਸਕਦੇ ਆ? ਐਕਸਪੈਕਟੇਸ਼ਨਸ ਵੇਖੋ, ਤੁਸੀਂ ਬਿਲਕੁਲ ਠੀਕ ਗੱਲ ਕਰ ਰਹੇ ਹੋ। ਜਿਹੜੀ ਸ਼ੁਰੂ 'ਚ ਅਸੀਂ ਬਿਲਕੁਲ ਗੱਲ ਸਟਾਰਟ ਜਿੱਥੋਂ ਕੀਤੀ ਸੀ ਉਹ ਇਹ ਸੀ ਕਿ ਜਦੋਂ ਤੁਹਾਡੀ ਕਿਸੇ ਨਾਲ ਕੋਈ ਇੰਟਰੈਕਸ਼ਨ ਹੁੰਦੀ ਹੈ ਜਾਂ ਕਿਸੇ ਨਾਲ ਕੋਈ ਤੁਹਾਡਾ ਰਿਲੇਸ਼ਨ ਹੈ, ਇਟ ਸ਼ੁੱਡ ਬੀ ਪੋਜ਼ਿਟਿਵ ਫॉर ਬੋਥ ਪਾਰਟੀਜ਼। ਉਹ ਬੜੇ ਆਰਾਮ ਨਾਲ ਤੁਹਾਨੂੰ ਪਤਾ ਲੱਗ ਜਾਏਗਾ ਜਦੋਂ ਦੋਨੋਂ ਪਾਰਟੀਜ਼ ਫ੍ਰੀਲੀ ਇੱਕ ਦੂਜੇ ਨੂੰ ਜਿਹੜਾ ਹੈ ਉਹ ਮਿਲਣਾ ਵੀ ਚਾਹੁੰਦੇ ਨੇ ਤੇ ਇੱਕ ਦੂਜੇ ਕੋਲ ਬਹਿ ਕੇ ਉਹਨਾਂ ਨੂੰ ਚੰਗਾ ਵੀ ਲੱਗਦਾ। ਜਿਸ ਤਰ੍ਹਾਂ ਮੈਂ ਗੋਣਾ ਥਰੋ ਯੂ ਅੰਡਰ ਦ ਬੱਸ ਅ ਲਿਟਲ ਬਿਟ ਹੀਅਰ, ਤੇ ਤੁਸੀਂ ਮੇਰੇ ਘਰ ਜਿਹੜਾ ਹੈ ਉਹ ਖੜਕਾਉਣ ਲਈ ਆ गए जी दैट्स अ गुड जेस्चर। दैट्स वेयर जहाँ पे आपने इस चीज़ को ट्राई किया कि ये आपके लिए पॉजिटिव एक्सपीरियंस भी हो सकता था ऑफ कोर्स और नेगेटिव एक्सपीरियंस भी हो सकता था। ਜੇ ਮੈਂ ਬਾਹਰ ਨਿਕਲਦਾ ਮੈਂ ਕਹਿੰਦਾ ਕਿ ਤੁਸੀਂ ਕਿੱਥੇ ਜੀ ਸੰਧੂ ਸਾਹਿਬ, ਮੈਂ ਤੇ ਮਿਲਣਾ ਤੁਹਾਨੂੰ ਚਾਹੁੰਦਾ ਹੀ ਨਹੀਂ, ਜੀ ਤੁਸੀਂ ਕਿੱਧਰ ਆ ਗਏ ਹੋ, ਨਿਕਲੋ। ਤੁਹਾਡੇ ਵਾਸਤੇ ਨੈਗੇਟਿਵ ਐਕਸਪੀਰੀਅੰਸ ਹੁੰਦਾ, ਜੀ ਲੇਕਿਨ ਸਾਡੇ ਦੋਵੇਂ ਵਾਸਤੇ ਅੱਛਾ ਐਕਸਪੀਰੀਅੰਸ ਹੋ ਗਿਆ ਕਿਉਂਕਿ ਤੁਸੀਂ ਵੀ ਆਏ, ਮੈਨੂੰ ਵੀ ਚੰਗਾ ਲੱਗਾ जी जी ਕਿ ਸਾਡਾ ਆਪਣਾ ਕੋਈ ਆਇਆ ਸਾਨੂੰ ਮਿਲਣਾ ਚਾਹੁੰਦਾ। जी ਠੀਕ जी ਹੈ, ਐਂਡ ਫਰੋਮ देयर ਤੁਸੀਂ ਮੈਨੂੰ ਕਿਸੇ ਸ਼ਾਇਦ ਤੇ ਪ੍ਰੈਸ਼ਰਾਈਜ਼ ਨਹੀਂ ਕੀਤਾ, जी ਮੈਂ ਵੀ ਤੁਹਾਨੂੰ ਕਿਸੇ ਸ਼ਾਇਦ ਤੇ ਪ੍ਰੈਸ਼ਰਾਈਜ਼ ਨਹੀਂ ਕੀਤਾ। जी ਇਵੈਂਚੁਅਲੀ ਵੀ ਜਸਟ ਗੇਵ ਇਟ ਟਾਈਮ ਐਂਡ ਇਟ ਗਰੂ ਫਰੋਮ देयर। जी ਨਾਓ देयर इज अ ਲੈਵਲ ਆਫ ਕੰਫਰਟ। जी ਮੈਨੂੰ ਪਤਾ ਹੈ ਕਿ ਸੰਧੂ ਸਾਹਿਬ ਰਹਿੰਦੇ ਨੇ ਇੱਧਰ, ਜੀ। ਮੈਨੂੰ ਕੋਈ ਲੋੜ ਪੈ ਜਾਂਦੀ, ਕੋਈ ਕੰਮ ਪੈ ਜਾਂਦਾ, ਮੈਂ ਇਹਨਾਂ ਕੋਲ ਆ ਸਕਦਾ। जी ਤੁਹਾਨੂੰ ਪਤਾ ਹੈ ਕਿ ਜੀ ਕੋਈ ਡਾਕਟਰ ਸਾਹਿਬ ਨੇ ਕੋਈ ਹੋ ਸਕਦਾ ਸਵਾਲ ਦੋ ਜਵਾਬ ਕੁਝ ਚਾਹੀਦਾ ਹੋਏ ਸੇਵੀਆਂ ਖਾਣੀਆਂ ਹੋਣ ਤੇ ਮੈਂ ਖਾਣੀਆਂ ਹੋਣ ਤੇ ਮੈਂ ਵੀ ਜਾ ਸਕਦਾ। ਤੇ ਤੁਸੀਂ ਮੈਸੇਜ ਕਰੋਗੇ ਤੇ ਵੀ ਕੈਨ ਡੂ ਸਮਥਿੰਗ ਫॉर ਈਚ ਅਦਰ। ਜੀ। ਸਾਡੀ ਐਕਸਪੈਕਟੇਸ਼ਨ ਸਾਡੇ ਹਿਸਾਬ ਨਾਲ ਜਿੰਨੀ ਹੋਣੀ ਚਾਹੀਦੀ, ਦੈਟ ਇਜ਼ ਹੈਲਦੀ ਐਕਸਪੈਕਟੇਸ਼ਨ। ਹੈਲਦੀ ਰੱਖੋਗੇ ਠੀਕ ਰਹੇਗਾ। ਅਨਹੈਲਦੀ ਐਕਸਪੈਕਟੇਸ਼ਨ ਹੋਣਾ ਸ਼ੁਰੂ ਹੋ ਜਾਣ, ਜੀ ਉਹ ਅਨਹੈਲਦੀ ਹੋ ਜਾਏਗਾ। ਹੁਣ ਇਹ ਐਕਸਪੈਕਟ ਕਰਨਾ ਕਿ ਜੀ ਮੈਂ ਰਾਤੀ 2 ਵਜੇ ਜੇ ਕੋਈ ਮੈਨੂੰ ਕੰਮ ਚਾਹੀਦਾ ਹੈ ਜੀ ਤੇ ਮੈਂ ਅਚਾਨਕ ਸੰਧੂ ਸਾਹਿਬ ਨੂੰ, ਇਹ ਨਹੀਂ ਕਿ ਮੈਂ ਤੁਹਾਨੂੰ ਕਰ ਨਹੀਂ ਸਕਦਾ, ਜੀ। ਕੋਈ ਐਮਰਜੈਂਸੀ ਬਣ ਸਕਦੀ, ਮੈਂ ਤੁਹਾਨੂੰ ਕਰ ਸਕਦਾ, ਆਫ ਕੋਰਸ ਲੇਕਿਨ ਮੈਂ ਐਵੇਂ ਕਿ ਤੁਹਾਨੂੰ ਕਹਾਂਗਾ ਜੀ ਕਿ ਰਾਤ ਨੂੰ 2 ਵਜੇ ਆ ਜਾਓ ਜਰਾ ਡਰਾਈਵ ਤੇ ਚਲੀਏ, ਦੈਟਸ ਐਨ ਅਨਹੈਲਦੀ ਐਕਸਪੈਕਟੇਸ਼ਨ। ਜੀ ਨਾਲੇ ਭਾਜੀ ਪਤਾ ਗੱਲ ਕੀ ਹੈ, ਮੈਂ ਦਿਸ ਇਜ਼ ਵਾਟ ਆਮ ਅ ਬਿਗ ਐਡਵੋਕੇਟ ਫॉर ਦਿਸ ਵਾਟ ਆਮ ਗੋਇੰ ਟੂ ਟੈਲ ਯੂ। ਮੈਂ ਵੀ ਕੋਈ ਤੁਸੀਂ ਮੈਨੂੰ ਕੋਈ ਉਂਗਲ ਫੜਾਊਗਾ ਨਾ, ਜਿਸ ਉਂਗਲ ਫੜਾਊਗਾ ਤੇ ਮੈਂ ਉਂਗਲ ਹੀ ਫੜਦਾ ਆ। ਆਈ ਵੁੱਡ ਨਾਟ ਗੋ ਕਿ ਝਪੱਟਾ ਮਾਰ ਕੇ ਮੈਂ ਝਪੱਟਾ ਮਾਰ ਕੇ ਤੇਰੀ ਬਾਹ ਹੀ ਫੜ ਲਾ, ਰਾਈਟ। ਮੈਨੂੰ ਪਤਾ ਹੈ, ਆਈ ਅੰਡਰਸਟੈਂਡ ਦੈਟ ਰਾਈਟ। ਜਿੱਦਾਂ ਮੈਂ ਤੁਹਾਡੇ ਘਰੇ ਗਿਆ, ਹੁਣ ਮੈਨੂੰ ਪਤਾ ਹੈ ਕਿ ਤੇਰਾ ਬੰਦਾ ਰਹਿੰਦਾ ਯਾਰ, ਇਹਨਾਂ ਦੀ ਮੈਂ ਗੱਡੀ ਦੀ ਨੰਬਰ ਪਲੇਟ ਵੇਖੀ ਸਿਰਫ, ਤभी ਇਹ ਗੱਡੀ ਮੈਂ ਯਾਰ ਮੈਂ ਤੁਰ ਫਿਰ ਕੇ ਰੋਜ਼ ਜਾਂਦਾ ਆ, ਗੱਡੀ ਦੇ ਉੱਪਰ ਮੈਂ ਲਾਹੌਰ ਨੰਬਰ ਪਲੇਟ ਲਿਖੀ ਹੈ, ਮੈਂ ਯਾਰ ਬੰਦਾ ਤੇ ਆਪਣਾ ਹੋਣਾ। ਅੱਛਾ ਮੇਰੇ ਦਿਲ 'ਚ ਸਿਰਫ ਇਹੀ ਹੈ, ਆਈ ਡੋਂਟ ਐਕਸਪੈਕਟ ਕਿ ਹਨਾ ਕੋਈ ਇਸ ਤੋਂ ਅੱਗੇ ਕੁਝ ਹੋਰ ਚੀਜ਼ ਹੋਵੇ। ਤੁਸੀਂ ਇੱਕ ਗੱਲ ਕੀਤੀ, ਬੜੀ ਇੰਪੋਰਟੈਂਟ ਗੱਲ ਪਹਿਲਾਂ ਕੀਤੀ ਸੀਗੀ ਪਾਰਟਨਰ ਦੀ, ਤੁਹਾਡੇ ਮਿਸਿਸ ਆ ਤੇ ਤੁਸੀਂ ਇੱਥੇ ਆਏ ਆ, ਫੈਮਿਲੀ ਸਾਰਾ ਕੁਝ। ਮੈਂਟਲ ਹੈਲਥ ਦੇ ਵਿੱਚ ਫੈਮਿਲੀ ਦਾ ਚੰਗਾ ਹੋਣਾ, ਉਹਨਾਂ ਦਾ ਨਾਲ ਖੜੇ ਹੋਣਾ ਕਿੰਨਾ ਜ਼ਰੂਰੀ ਹੈ? ਇੰਨਾ ਹੀ ਜ਼ਰੂਰੀ ਹੈ ਜਿਸ ਤਰ੍ਹਾਂ ਤੁਹਾਡੀਆਂ ਨੀਹਾਂ ਹੁੰਦੀਆਂ ਨੇ ਘਰ ਦੀਆਂ, ਜਿੰਨੀ ਤੁਹਾਡੀ ਬੇਸ ਘਰ ਦੀ ਜ਼ਰੂਰੀ ਹੈ, ਉਸ ਤਰ੍ਹਾਂ ਹੀ ਤੁਹਾਡੇ ਜਿਹੜੇ ਇਮੀਡੀਏਟ ਰਿਲੇਸ਼ਨਸ਼ਿਪ ਨੇ ਉਹ ਅੱਛੇ ਹੋਣੇ ਜ਼ਰੂਰੀ ਨੇ। ਜੇ ਉਹ ਅੱਛੇ ਨਹੀਂ ਹੈ ਨੇ, ਫਿਰ ਤੁਸੀਂ ਕਹਿ ਲਓ ਕਿ ਤੁਹਾਡੀ ਇਮਾਰਤ ਜਿਹੜੀ ਹੈ ਨਾ ਉਹ ਸ਼ੇਕੀ ਰਹਿਣੀ ਹੈ ਜੀ। ਉਹਨੇ ਠੀਕ ਨਹੀਂ ਹੋਣਾ। ਤੇ ਉਹਨਾਂ ਤੇ ਕਨਸੈਂਟਰੇਟ ਕਰਨਾ, ਉਹਨਾਂ ਤੇ ਇਨਵੈਸਟ ਕਰਨਾ, ਦੈਟ ਇਜ਼ ਦ ਮੋਸਟ ਇੰਪੋਰਟੈਂਟ ਥਿੰਗ। ਜੇ ਉਹ ਤੁਹਾਡੀ ਬੇਸ ਸੋਲਿਡ ਹੈਗੀ ਹੈ, ਜੇ ਤੁਹਾਡੀਆਂ ਨੀਹਾਂ ਠੀਕ ਨੇ, ਫਿਰ ਉੱਤੇ ਇਮਾਰਤ ਤੁਸੀਂ 1 ਮੰਜ਼ਿਲ ਦੀ ਬਣਾਓ ਜਾਂ 2 ਮੰਜ਼ਿਲ ਦੀ ਬਣਾਓ ਜਾਂ 4 ਦੀ ਬਣਾਓ, ਉਹ ਠੀਕ ਰਹਿਣੀ, ਉਹ ਸੋਲਿਡ ਰਹਿਣੀ, ਆਪਣੀ ਜਗ੍ਹਾ ਤੇ ਰਹਿਣੀ ਹੈ।
ਤੇ ਉੱਤੇ ਜੋ ਥੋੜਾ ਬਹੁਤ ਉੱਤੇ ਥੱਲੇ ਹੁੰਦਾ ਵੀ ਹੈ, ਕੋਈ ਪੇਂਟ ਖਰਾਬ ਹੋ ਜਾਂਦਾ ਹੈ, ਕੋਈ ਸ਼ੈ ਖਰਾਬ ਹੋ ਜਾਂਦੀ, ਯੂ ਆਰ ਸਟਿਲ ਫਾਈਨ, ਯੂ ਕੈਨ ਰਿਪੇਅਰ ਇਟ ਈਜ਼ੀਲੀ। ਜੀ ਜੇ ਤੁਹਾਡੀਆਂ ਨੀਹਾਂ ਹੀ ਜੇ ਸਟਰੋਂਗ ਨਹੀਂ ਹੈ, ਜੇ ਬੇਸ ਹੀ ਸਟਰੋਂਗ ਨਹੀਂ ਹੈ, ਦੈਨ ਐਵਰੀਥਿੰਗ ਵੁੱਡ ਆਲਵੇਜ਼ ਬੀ ਅਨਸੈਟਲਡ। ਤੇ ਇਹ ਬਹੁਤ ਜ਼ਰੂਰੀ ਹੈ। ਅਗੇਨ ਸਾਡੇ ਜਿਹੜਾ ਹੈ ਉਹ ਬੜਾ, ਅਸੀਂ ਨਹੀਂ ਇਸ ਗੱਲ 'ਤੇ ਧਿਆਨ ਦਿੰਦੇ ਕਿ ਇਮੀਡੀਏਟ ਰਿਲੇਸ਼ਨਸ਼ਿਪ, ਕਿਉਂਕਿ ਉਹ ਤੁਸੀਂ ਕਹਿ ਲਓ ਕਿ ਇੱਕ ਐਕਸਪੈਕਟੇਸ਼ਨ ਜਿਹੜੀਆਂ ਨਾ ਅਜੀਬ ਜਿਹੀਆਂ ਸੈੱਟ ਹੋ ਗਈਆਂ ਹੋਈਆਂ ਨੇ, ਕਿ ਜਿਹੜਾ ਮਰਦ ਹੈ ਜਾਂ ਬੰਦਾ ਹੈ ਜਾਂ ਸ਼ੌਹਰ ਹੈ ਜਾਂ ਜਿਸ ਤਰ੍ਹਾਂ ਤੁਸੀਂ ਕਹਿ ਲਓ, ਉਹਨੇ ਇਹ ਕੁਛ ਕਰਨਾ ਜੀ ਤੇ ਜਿਹੜੀ ਬੁੱਢੀ ਉਹਨੇ ਇਹ ਕੁਛ ਕਰਨਾ, ਤੇ ਉਹਨਾਂ 'ਚ ਨਾ ਦੇ ਡੋਂਟ ਈਵਨ ਹੈਵ the element of talking it amongst themselves or trying to understand ਕਿ ਇੱਕ ਦੂਜੇ ਦੀ ਨੀਡ ਹੈ ਕਿਆ ਤੇ ਕਿਸ ਤਰ੍ਹਾਂ ਉਹਨੂੰ ਲੈ ਕੇ ਅੱਗੇ ਚੱਲਣਾ, ਉਹ ਤੇ ਅਸੀਂ ਕੰਮ ਨਹੀਂ ਕਰਦੇ ਜੀ। ਦਿਸ ਇਜ਼ ਵੈਰੀ ਇੰਪੋਰਟੈਂਟ, ਜਿੱਥੇ ਇਹ ਵੀ ਸਾਨੂੰ ਸਮਝਣਾ ਚਾਹੀਦਾ ਹੈ ਕਿ ਇਸ ਨੂੰ ਅੰਡਰਸਟੈਂਡ ਕਰਨਾ, ਇਸ ਤੇ ਕੰਮ ਕਰਨਾ, ਇਸ ਤੇ ਇਨਵੈਸਟਮੈਂਟ ਕਰਨਾ ਟਾਈਮ ਦੀ ਜਾਂ ਜਿਸ ਤਰ੍ਹਾਂ ਵੀ, that is very important, that's going to pay you very well, that's a very safe investment that you can do। ਭਾਜੀ ਇਹ ਅੰਡਰਸਟੈਂਡਿੰਗ ਆਉਂਦੀ ਕਿੱਥੋਂ ਹੈ? ਰੌਲਾ ਤੇ ਇਹ ਅੰਡਰਸਟੈਂਡਿੰਗ ਦਾ ਨਾ, ਰੌਲਾ ਤੇ ਸਿੱਖਣ ਦੀ ਗੱਲ ਦਾ ਹੈ ਨਾ ਸਰ। ਇੱਕ ਤਾਂ ਵੇਖੋ ਸਿੱਖਣੀ ਗੱਲ ਤੁਸੀਂ ਆਪ ਜਿਹੜਾ ਹੈ ਉਹ ਸਿੱਖਣਾ ਹੈ, ਲੇਕਿਨ ਦੂਜਾ ਇਹ ਕਿ ਪੂਰੀ ਸੁਸਾਇਟੀ ਨੂੰ ਥੋੜਾ ਜਿਹਾ ਆਪਣੇ ਸਟਾਂਸ ਜਿਹੜੇ ਨੇ ਉਹਨਾਂ ਨੂੰ ਘੱਟ ਕਰਨ। ਸਾਡਾ ਇੱਕ ਮਸਲਾ ਹੈ ਕਿ ਅਸੀਂ ਬਹੁਤ ਜਜਮੈਂਟਲ ਲੋਕ ਹੈਗੇ, ਅਸੀਂ ਨਾ ਜਜਮੈਂਟ ਬੜੀ ਜਲਦੀ ਇੰਜ ਕਰਕੇ ਪਾਸ ਕਰ ਦੇਦੀ, ਤੇ ਜੇ ਅਸੀਂ ਕਿਸੇ ਨੂੰ ਵੇਖ ਲਿਆ ਨਾ ਕੋਈ ਕੰਮ ਕਰਦੇ, ਅਸੀਂ ਫੌਰਨ ਹੀ ਕਹਿ ਦੇਣਾ ਹੈ ਕਿ ਯਾਰ ਇਹ ਤੇ ਗੱਲ ਹੀ ਗਲਤ ਜੀ, ਵਿਦਆਊਟ ਟਰਾਈਂਗ ਟੂ ਅੰਡਰਸਟੈਂਡ। ਅਸੀਂ ਜਿਹੜਾ ਨਾ ਜਜਮੈਂਟ, ਅਸੀਂ ਜਿਹੜਾ ਕਮੈਂਟ ਉਹ ਬੜੀ ਜਲਦੀ ਪਾਸ ਕਰਨਾ ਬਗੈਰ ਸੋਚੇ ਹੋਏ ਜੀ। ਇਹ ਉੱਥੇ ਸਾਡਾ ਮਸਲਾ ਹੈ ਕਿ ਸਾਨੂੰ ਇਹ ਸਮਝਣਾ ਚਾਹੀਦਾ ਹੈ ਕਿ ਬਿਫੋਰ ਯੂ ਪਾਸ ਅ ਜਜਮੈਂਟ, ਟਰਾਈ ਐਂਡ ਅੰਡਰਸਟੈਂਡ ਕਿ ਅਗਲੇ ਬੰਦੇ ਦੀ ਜ਼ਿੰਦਗੀ 'ਚ ਕੀ ਚੱਲ ਰਿਹਾ, ਟਰਾਈ ਐਂਡ ਅੰਡਰਸਟੈਂਡ ਕਿ ਤੁਸੀਂ ਕਿਸ ਤਰ੍ਹਾਂ ਹੈਲਪਫੁਲ ਹੋ ਸਕਦੇ ਹੋ, ਬਜਾਏ ਇਹਦੇ ਕਿ ਤੁਸੀਂ ਜਿਹੜਾ ਨਾ ਜਜਮੈਂਟ ਪਾਸ ਕਰਕੇ ਤੇ ਉਹਨਾਂ ਦਾ ਜਿਹੜਾ ਆਲਰੇਡੀ ਕੋਈ ਮਸਲਾ ਚੱਲ ਰਿਹਾ ਉਹਨੂੰ ਹੋਰ ਵਧਾ ਦਿਓ। ਉਹ ਜਿਹੜਾ ਨਾ ਉਹਨੂੰ ਥੋੜਾ ਜਿਹਾ ਗਿਆਨ ਉਹਦੇ ਤੇ ਕੰਮ ਕਰਨ ਦੀ ਲੋੜ ਹੈ, ਤੇ ਸਾਰਿਆਂ ਨੂੰ ਕਲੈਕਟਿਵਲੀ ਕੰਮ ਕਰਨ ਦੀ ਲੋੜ ਹੈ ਕਿ ਇਹਨੂੰ ਥੋੜਾ ਜਿਹਾ ਵੇਖੀਏ ਕਿ ਅਸੀਂ ਕਿਸ ਤਰ੍ਹਾਂ ਕਰਨੇ। ਮੈਂ ਆਲਵੇਜ਼ ਇਹ ਗੱਲ ਕਰਦਾ ਨਾ ਭਾਜੀ, ਮੈਂ ਕਹਿੰਦਾ ਆ ਕਿ ਜੇ ਆਹ ਉਂਗਲ ਕਿਸੇ ਵੱਲ ਮੈਂ ਪੁਆਇੰਟ ਕਰ ਰਿਹਾ ਨਾ, ਆਹ ਉਂਗਲ ਤੇ ਆਹ 3 ਉਂਗਲਾਂ ਮੇਰੇ ਵੱਲ ਆਪ ਪੁਆਇੰਟ ਹੋ ਰਹੀਆਂ, ਰਾਈਟ? ਬਿਫੋਰ ਆਈ ਸੇ ਕਿ ਯੂ ਆਰ ਰੋਂਗ, ਆਈ ਹੈਵ ਟੂ ਮੇਕ ਸ਼ੋਰ ਕਿ देयर आर 3 ਫਿੰਗਰਸ ਪੁਆਇੰਟਿੰਗ ਐਟ ਮੀ ਐਜ਼ ਵੈਲ, ਰਾਈਟ? ਇਹ ਬੜਾ ਜ਼ਰੂਰੀ ਹੈ ਹਨਾ, ਆਪਣੇ ਆਪ ਨੂੰ ਜਿੱਦਾਂ ਤੁਸੀਂ ਪਹਿਲਾਂ ਆਪਾਂ ਸੈਲਫ ਐਨਾਲਾਈਜ਼ ਦੀ ਗੱਲ ਕਰਕੇ ਹਟੇ, ਇਹ ਬੜਾ ਜ਼ਰੂਰੀ ਹੈ ਚੀਜ਼ਾਂ, ਰਾਈਟ? ਨਾਓ ਜਿੱਦਾਂ ਤੁਸੀਂ ਫੈਮਿਲੀ ਦੀ ਪਹਿਲਾਂ ਗੱਲ ਕੀਤੀ ਆ, ਮੈਂ ਤੁਹਾਡੇ ਬੱਚੇ ਨੇ, ਤੁਹਾਡੇ ਯੂ ਆਰ ਯੰਗ ਕਿਡਸ, ਰਾਈਟ? ਉਹਨਾਂ ਦੀ ਮੈਂਟਲ ਹੈਲਥ ਅੱਜ ਦੇ ਟਾਈਮ ਦੇ ਵਿੱਚ ਕਿੱਦਾਂ ਤੁਸੀਂ ਵੇਖਦੇ ਹੋ? ਕਿਉਂਕਿ ਦੇयर आर ਸੋ ਮੈਨੀ ਥਿੰਗਸ ਦੈਟ ਗੋਇੰਗ ਔਨ, ਰਾਈਟ? ਹਾਂਜੀ, ਇਹਨਾਂ ਦੀ ਦੁਨੀਆ ਨੂੰ ਸਮਝਣਾ ਸਾਡੇ ਵਾਸਤੇ ਜਿਹੜਾ ਥੋੜਾ ਜਿਹਾ ਹੁਣ ਮੁਸ਼ਕਿਲ ਹੈ, ਲੇਕਿਨ ਉਹਦੇ 'ਚ ਅਸੀਂ ਕਮ ਸੇ ਕਮ ਇਹ ਕਰ ਸਕਦੇ ਹਾਂ ਕਿ ਅਗੇਨ ਇਹਨਾਂ ਨੂੰ ਅਸੀਂ ਥੋੜਾ ਜਿਹਾ ਇਸ ਤਰ੍ਹਾਂ ਅੰਡਰਸਟੈਂਡ ਕਰੀਏ ਕਿ ਜਿਸ ਤਰ੍ਹਾਂ ਅਸੀਂ ਛੋਟੇ ਤੋਂ ਵੱਡੇ ਹੋ ਰਹੇ ਸਨ ਤੇ ਸਾਡੇ ਮਾਪਿਓ ਨੂੰ ਕੁਝ ਗੱਲਾਂ ਨਹੀਂ ਸੀ ਸਮਝ ਆਉਂਦੀਆਂ, ਕਿਉਂਕਿ ਉਹ ਅਸੀਂ ਵੇਖੀਆਂ ਸਨ ਤੇ ਉਹਨਾਂ ਨੇ ਨਹੀਂ ਸੀ ਵੇਖੀਆਂ, ਤੇ ਉਹਦੇ 'ਚ ਉਹਨਾਂ 'ਤੇ ਗੁੱਸਾ ਕਰਨ ਦਾ ਜਾਂ ਉਹਨਾਂ ਨੂੰ ਬਹੁਤ ਜ਼ਿਆਦਾ ਕੰਟਰੋਲ ਕਰਨਾ ਜਿਹੜਾ ਹੈ ਉਹ ਡੈਟਰੀਮੈਂਟਲ ਹੋਏਗਾ। ਓਕੇ। ਬੱਚਿਆਂ ਨੇ ਆਪਣੇ ਕੰਮ ਜਿਹੜੇ ਨੇ ਕਰਦੇ ਰਹਿਣਾ, ਆਖਰਕਾਰ ਆਪਣਾ ਜਿਹੜਾ ਉਹ ਆਪਣਾ ਰਾਸਤਾ ਉਹਨਾਂ ਨੇ ਤਲਾਸ਼ ਕਰ ਲੈਣਾ। ਹੁਣ ਤੁਸੀਂ ਜਿਹੜੇ ਬੈਕਗਰਾਊਂਡ ਤੋਂ ਆਏ ਆ, ਅਸੀਂ ਜਿਹੜਾ ਸਾਡੇ 'ਤੇ ਰੋਕ ਟੋਕ ਹੁੰਦੀ ਸੀ ਇੱਕ ਅਲੱਗ ਤਰ੍ਹਾਂ ਦੀ, ਠੀਕ ਹੈ, ਤੇ ਤੁਹਾਨੂੰ ਵੀ ਛਿੱਤਰ ਤੁਹਾਨੂੰ ਵੀ ਪਏ ਹੋਣੇ ਬੜੇ, ਤੇ ਸਾਨੂੰ ਵੀ ਪਏ ਨੇ, ਲੇਕਿਨ ਤੁਸੀਂ ਜੇ ਓਵਰਆਲ ਐਨਾਲਾਈਜ਼ ਕਰੋ ਤਾਂ ਉਹਨਾਂ ਛਿੱਤਰਾਂ ਦਾ ਤੁਹਾਨੂੰ ਕੋਈ ਬਹੁਤ ਜ਼ਿਆਦਾ ਫਾਇਦਾ ਨਹੀਂ ਹੋਇਆ ਹੋਣਾ ਜੀ, ਤੇ ਬਹੁਤ ਜ਼ਿਆਦਾ ਮੈਂ ਇਹ ਵੀ ਨਹੀਂ ਕਹਿੰਦਾ ਕਿ ਨੁਕਸਾਨ ਹੋਇਆ। ਅਗੇਨ ਦੈਟ ਵਾਸ ਕਲਚਰਲੀ ਵਾਟ ਵਾਸ ਐਕਸੈਪਟਡ देयर, ਨਾਟ ਹੇਅਰ, ਲੇਕਿਨ ਕੰਟਰੋਲ ਕਰਕੇ ਜਾਂ ਜ਼ਬਰਦਸਤੀ ਜਿਹੜਾ ਤੁਸੀਂ ਕੰਮ ਕਰਾਉਂਦੇ ਹੋ ਨਾ, ਉਹ ਸਟਿਕ ਨਹੀਂ ਕਰਦਾ ਬੱਚਿਆਂ ਦੇ ਨਾਲ। ਬੱਚਿਆਂ ਵਾਸਤੇ ਇਹ ਬਹੁਤ ਜ਼ਰੂਰੀ ਹੈ ਕਿ ਉਹਨਾਂ ਨੂੰ ਆਪਣੀ ਗਰੋਥ ਦਾ ਟਾਈਮ ਵੀ ਦਿਓ, ਆਪਣੀ ਗਰੋਥ ਦੀ ਸਪੇਸ ਵੀ ਦਿਓ। ਬਾਕੀ ਕੁਛ ਜਿਹੜੀਆਂ ਮੈਂਟਲ ਹੈਲਥ ਦੀਆਂ ਬਿਮਾਰੀਆਂ ਨੇ ਉਹ ਬੱਚਿਆਂ 'ਚ ਵੀ ਹੋ ਜਾਂਦੀਆਂ ਨੇ ਜੀ, ਤੇ ਉਹਨਾਂ ਵਾਸਤੇ ਵੀ ਅਗੇਨ ਦਾ ਮੈਸੇਜ ਇਜ਼ ਕਿ ਜੇ ਤੁਹਾਨੂੰ ਲੱਗਦਾ ਹੈ ਕਿ ਤੁਹਾਡਾ ਬੱਚਾ ਸਟਰਗਲ ਕਰ ਰਿਹਾ ਤੇ ਉਹਨੂੰ ਪੁਸ਼ ਨਾ ਕਰੋ, ਬਲਕਿ ਉਹਦੇ ਵਾਸਤੇ ਹੈਲਪ, ਟਰਾਈ ਐਂਡ ਗੈਟ ਸਮ ਹੈਲਪ ਇਫ ਯੂ ਕਾਂਟ ਹੈਲਪ ਦੈਮ ਯੋਰਸੈਲਫ। ਬਹੁਤ ਜ਼ਿਆਦਾ ਬੱਚਿਆਂ ਨੂੰ ਪੁਸ਼ ਕਰਨਾ ਜਾਂ ਬਹੁਤ ਜ਼ਿਆਦਾ ਕੰਟਰੋਲ ਕਰਨਾ ਜਾਂ ਬਹੁਤ ਜ਼ਿਆਦਾ ਉਹਨਾਂ 'ਤੇ ਰੋਕ ਟੋਕ ਲਾਉਣਾ, ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਡਿਸਿਪਲਿਨ ਨਾ ਕਰੋ, ਡੈਫੀਨੇਟਲੀ ਬੱਚਿਆਂ ਨੂੰ ਡਿਸਿਪਲਿਨ ਵੀ ਕਰਨਾ ਪੈਂਦਾ ਤੇ ਕਰਨਾ ਜ਼ਰੂਰੀ ਹੈ, ਬੱਚਿਆਂ ਨੂੰ ਡਾਇਰੈਕਸ਼ਨ ਵੀ ਦੇਣੀ ਪੈਂਦੀ ਹੈ, ਲੇਕਿਨ ਟੋਟਲੀ ਉਹਨਾਂ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਨਾ ਕਰੋ, ਟੋਟਲੀ ਉਹਨਾਂ 'ਤੇ ਹਰ ਸ਼ੈ 'ਤੇ ਰੋਕ ਟੋਕ ਨਾ ਲਾਓ, ਅਦਰਵਾਈਜ਼ ਇਟਸ ਗੋਇੰ ਟੂ ਬੈਕਫਾਇਰ। ਜੀ, ਤੇ ਉਹਦਾ ਕੋਈ ਫਾਇਦਾ ਨਹੀਂ ਹੋਣਾ। ਜਦੋਂ ਤੁਸੀਂ ਅੱਜ ਆਪਣੇ ਬੱਚਿਆਂ ਨੂੰ ਦੇਖਦੇ ਹੋ, ਰਾਈਟ? ਨਾਓ ਯੂ ਆਰ ਬੀਇੰਗ ਅ ਸਾਈਕਾਟ੍ਰਿਸਟ, ਯੂ ਅੰਡਰਸਟੈਂਡ, ਯੂ ਨੋ ਦੈਟ, ਰਾਈਟ? ਬਟ ਜਿਹੜੇ ਆਮ ਨਾਰਮਲ ਪੇਰੈਂਟਸ ਨੇ ਉਹ ਪੜ੍ਹੇ ਨਹੀਂ ਹੈਗੇ, ਉਹ ਤੁਹਾਡੀ ਪੜ੍ਹਾਈ ਨਹੀਂ ਪੜ੍ਹੇ ਹੈਗੇ,
ਉਹਨੂੰ ਕਿੱਦਾਂ ਸਿੰਪਟਮਸ ਤੇ ਪਿਕ ਕਰਨ, ਕੀ ਹੁੰਦਾ ਹੈ ਇੱਕ ਬੱਚੇ ਦੇ ਐਡਲਟ ਦੇ ਵਿੱਚ ਸੇਮ ਇਸ਼ੂਜ਼ ਹੁੰਦੇ ਆ, ਸੇਮ ਹੀ ਸਿੰਪਟਮਸ ਹੁੰਦੇ ਜਾਂ ਡਿਫਰੈਂਟ, ਥੋੜਾ ਡਿਫਰੈਂਟ ਹੁੰਦਾ ਹੈ ਇਹਨਾਂ ਦਾ? ਬੱਚਿਆਂ 'ਚ ਮੈਂ ਬੱਚਿਆਂ ਦਾ ਐਕਸਪਰਟ ਤੇ ਨਹੀਂ, ਲੇਕਿਨ ਜੀ ਬੱਚਿਆਂ ਦਾ ਜਿੰਨਾ ਕੁ ਮੈਂ ਕੰਮ ਕਰਕੇ ਜਿਸ ਤਰ੍ਹਾਂ ਪਹਿਲਾਂ ਕੰਮ ਕੀਤਾ ਤੇ ਸਿੱਖਿਆ, ਉਹਦੇ 'ਚ ਬੱਚਿਆਂ ਦੇ ਸਿੰਪਟਮਸ ਥੋੜ੍ਹੇ ਜਿਹੇ ਡਿਫਰੈਂਟ ਹੁੰਦੇ ਨੇ। ਜੀ ਬੱਚਿਆਂ ਦਾ ਸਭ ਤੋਂ ਵੱਡਾ ਜਿਹੜਾ ਸਿੰਪਟਮ ਹੈ ਨਾ, ਕਿਉਂਕਿ ਉਹਨਾਂ ਕੋਲ ਹਾਲੇ ਫੁੱਲ ਕਪੈਸਿਟੀ ਆਫ ਲੈਂਗੁਏਜ ਨਹੀਂ ਹੁੰਦੀ ਆਪਣੇ ਆਪ ਨੂੰ ਐਕਸਪ੍ਰੈਸ ਕਰਨ ਦੀ, ਹੂੰ ਤੇ ਨੀਂਦ ਦਾ ਜਾਂ ਖਾਣੇ ਪੀਣੇ ਦਾ ਜਾਂ ਉਸ ਤਰ੍ਹਾਂ ਤੇ ਮਸਲਾ ਹੁੰਦਾ, ਲੇਕਿਨ ਅਕਸਰ ਬੱਚਿਆਂ ਦੇ ਨਾ ਚਿੜਚਿੜਾਪਨ ਜਾਂ ਗੁੱਸਾ ਜਿਹੜਾ ਹੈ ਉਹ ਇੱਕਦਮ ਜ਼ਿਆਦਾ ਹੋ ਜਾਂਦਾ, ਤੇ ਮਾਂ ਪਿਓ ਨੂੰ ਲੱਗਦਾ ਹੈ ਕਿ ਸਾਡੇ ਨਾਲ ਲੜੀ ਜਾਂਦਾ ਹੈ, ਬਸ ਸਾਡੀ ਇਹਨੂੰ ਗੱਲ ਕੋਈ ਸਮਝ ਨਹੀਂ ਆਉਂਦੀ। ਜੀ that is often a symptom of ਕਿ ਕੁਝ ਹੋਰ ਚੱਲ ਰਿਹਾ ਹੈ, you need to get them some help। ਜੀ ਜੇ ਇੱਕ ਮੇਜਰ ਸਟਾਰਕ ਡਿਫਰੈਂਸ ਤੁਹਾਡੇ ਬੱਚੇ 'ਚ ਆ ਰਿਹਾ ਹੈ ਕਿ ਪਹਿਲਾਂ ਕਿਸੇ ਹੋਰ ਤਰ੍ਹਾਂ ਦਾ ਸੀ, ਥੋੜੇ ਅਰਸੇ ਬਾਅਦ ਕੁਝ ਹੋਰ ਇੱਕਦਮ ਹੋ ਗਿਆ, ਤੇ ਬੱਚਿਆਂ ਕੋਲ ਅਕਸਰ ਲੈਂਗੁਏਜ ਨਹੀਂ ਹੁੰਦੀ ਕਿ ਦੇ ਕੈਨ ਐਕਸਪ੍ਰੈਸ ਕਿ ਉਹਨਾਂ ਨਾਲ ਚੱਲ ਕੀ ਰਿਹਾ, ਤੇ ਬੱਚਿਆਂ ਦੀ ਕਈ ਸਾਰੀ ਸਟਰਗਲਸ ਨੇ, ਉਹ ਆਪਣੇ ਮਾਪਿਓ ਨਾਲ ਨਹੀਂ ਡਿਸਕਸ ਕਰ ਸਕਦੇ। ਜੀ ਜਿਸ ਤਰ੍ਹਾਂ ਤੁਸੀਂ ਕਹਿ ਲਓ ਕਿ ਸਕੂਲ 'ਚ ਉਹਨਾਂ ਨੇ ਜਾਣਾ ਹੈ, ਕੋਈ ਉਹਨਾਂ ਨੂੰ ਬਹੁਤ ਜ਼ਿਆਦਾ ਤੰਗ ਕਰ ਰਿਹਾ ਹੈ ਜਾਂ ਬਹੁਤ ਜ਼ਿਆਦਾ ਉਹਨਾਂ ਨਾਲ ਜਿਹੜਾ ਹੈ ਉਹ ਰੂਡ ਹੋ ਰਿਹਾ ਹੈ, ਤੇ ਉਹ ਹੋ ਸਕਦਾ ਹੈ ਕਿ ਉਹ ਮਾਪਿਓ ਨੂੰ ਡਰ ਦੇ ਮਾਰੇ ਨਾ ਦੱਸ ਸਕਦੇ ਹੋਣ, ਜੀ ਕਿ ਹੋ ਸਕਦਾ ਮੇਰੇ ਮਾਪਿਓ ਨੂੰ ਸਮਝ ਨਾ ਆਏ, ਜਾਂ ਮਾਪਿਓ ਜਿਹੜਾ ਜਾ ਕੇ ਸਕੂਲ ਦੀ ਗੱਲ ਕਰਨ ਤੇ ਸਾਡੇ ਤੇ ਗੱਲ ਗਮ ਹੋਰ ਖਰਾਬ ਹੋ ਜਾਣਾ, ਜਿੰਨਾ ਮੈਨੂੰ ਪਹਿਲਾਂ ਹੋ ਰਿਹਾ ਉਸ ਤੋਂ ਜ਼ਿਆਦਾ ਹੋ ਜਾਣਾ। ਤੇ ਉਹਦੇ ਵਾਸਤੇ ਵੀ ਇੱਥੇ ਦੇ ਸਿਸਟਮ ਹੈਗੇ ਹਨ। ਇਫ ਯੂ ਆਰ ਇਨ ਆਸਟ੍ਰੇਲੀਆ ਹੂੰ and you want to address it, there is professionals, there is school counselors, so on and so forth। ਜੇ ਤੁਸੀਂ ਇੱਧਰ ਨਹੀਂ ਹੋ ਤੇ ਉੱਧਰ ਵੀ ਪ੍ਰਿੰਸੀਪਲ ਰਿਮੇਨ ਸੇਮ, ਟਰਾਈ ਐਂਡ ਫਾਈਂਡ ਹੈਲਪ, ਜੋ ਡਾਕਟਰ ਨਾਲ ਵੀ ਹੋ ਸਕਦੀ ਹੈ, ਤੇ ਜੇ ਤੁਹਾਨੂੰ ਕੋਈ ਹੋਰ ਅੱਛੇ ਸਾਈਕੋਲੋਜਿਸਟ ਜਾਂ ਇਸ ਤਰ੍ਹਾਂ ਆਪਣਾ ਪਤਾ ਹੈ ਕੋਈ ਪ੍ਰੋਫੈਸ਼ਨਲ, ਤੇ ਉਹਨਾਂ ਨਾਲ ਵੀ ਹੋ ਸਕਦੀ ਹੈ। ਵਟ ਕਾਈਂਡ ਆਫ ਰਿਲੇਸ਼ਨਸ਼ਿਪ ਭਾਜੀ, ਕਿੱਦਾਂ ਦਾ ਰਿਲੇਸ਼ਨਸ਼ਿਪ ਹੋਣਾ ਚਾਹੀਦਾ ਆ ਮਾਪਿਓ ਦਾ ਬੱਚੇ ਨਾਲ ਅੱਜ ਦੀ ਡੇਟ ਦੇ ਵਿੱਚ? ਬੱਚਿਆਂ ਵਾਸਤੇ ਜੀ, ਖਾਸ ਕਰ ਇਹਨਾਂ ਕੰਟਰੀਜ਼ 'ਚ ਜਦੋਂ ਤੁਸੀਂ ਆ ਜਾਂਦੇ ਹੋ, ਤੇ ਉਹਨਾਂ ਕੋਲ ਗੱਲਬਾਤ ਕਰਨ ਵਾਸਤੇ ਆਪਣੇ ਮਾਪਿਆਂ ਤੋਂ ਬਿਹਤਰ ਕੋਈ ਜਿਹੜਾ ਨਾ ਉਹ ਫਰੈਂਡ ਨਹੀਂ ਹੋ ਸਕਦਾ। ਨੰਬਰ 1, ਹੂੰ ਸੋ ਯੂ ਹੈਵ ਟੂ ਬੀ ਫਰੈਂਡਲੀ ਵਿਦ ਯੂਰ ਕਿਡਸ। ਲੇਕਿਨ ਮੈਂ ਇਹ ਨਹੀਂ ਸਬਸਕ੍ਰਾਈਬ ਤੁਹਾਨੂੰ ਕਹਿੰਦਾ ਕਿ ਨਾ ਕਰਨਾ ਚਾਹੁੰਦਾ ਕਿ ਤੁਸੀਂ ਜਿਹੜਾ ਹੈ ਉਹ ਫਰੈਂਡਸ ਹੀ ਰਹੋ। ਜੀ ਬੱਚਿਆਂ ਨੂੰ ਤੁਹਾਡੇ ਹਵਾਲੇ ਦੇ ਨਾਲ ਡਾਇਰੈਕਸ਼ਨ ਵੀ ਚਾਹੀਦੀ ਹੁੰਦੀ ਹੈ, ਹੂੰ ਤੇ ਡਿਸਪਲਿਨ ਪ੍ਰੋਵਾਈਡ ਕਰਨ ਵਾਸਤੇ ਯੂ ਨੀਡ ਟੂ ਬੀ ਫਰੈਂਡਲੀ ਬਟ ਫਾਰਮ। ਜਿੱਥੇ ਤੁਹਾਨੂੰ ਲੱਗਦਾ ਹੈ ਕਿ ਇਹਦੇ ਨਾਲ ਬੱਚੇ ਨੂੰ, ਕਿਉਂਕਿ ਬੱਚਾ ਹੀ ਹੈ, ਉਹਨੇ ਆਪਣਾ ਅੱਛਾ ਬੁਰਾ ਸਾਰਾ ਜੇ ਆਪੇ ਡਿਸਾਈਡ ਕਰ ਲੈਣਾ ਹੁੰਦਾ, ਜੀ ਤੇ ਫਿਰ ਤੇ ਉਹ ਇੰਡੀਪੈਂਡੈਂਟ ਹੁੰਦੇ, ਜੀ ਤੇ मोस्ट ऑफ द टाइम्स से 80-90% ऑफ द टाइम्स जो वो फैसला करते हैं वो ठीक है, वो अच्छा होगा, उनको करने दें, लेट देम डिसाइड, लेट देम एक्सपीरियंस, ਜੀ ਜੀ लेट देम एक्सप्लोर। ਜਿੱਥੇ ਤੁਹਾਨੂੰ ਲੱਗਦਾ ਹੈ ਕਿ ਵਾਕਈ ਇਹਦੇ ਨਾਲ ਇਹਨੂੰ ਕੋਈ ਨੁਕਸਾਨ ਹੋ ਸਕਦਾ, ਹੂੰ ਉੱਥੇ ਤੁਹਾਡੀ ਰੋਕ ਟੋਕ ਵੀ ਬਣਦੀ ਹੈ, ਤੇ ਉਹ ਤੁਸੀਂ ਲਾਣੀ ਵੀ ਹੈ, ਲੇਕਿਨ ਇਨ ਅ ਮੈਨਰ ਕਿ ਬੱਚੇ ਦਾ ਤੁਹਾਡੇ ਤੇ ਟਰਸਟ ਹੈ ਕਿ ਉਹ ਤੁਹਾਡੇ ਨਾਲ ਗੱਲ ਕਰ ਸਕਦਾ, ਜੀ ਜਾਂ ਬੱਚੇ ਦਾ ਟਰਸਟ ਹੈ ਕਿ ਉਹਨੂੰ ਹਾਰਸ਼ ਰਿਐਕਸ਼ਨ ਅੱਗੋਂ ਨਹੀਂ ਮਿਲੇਗਾ, ਉਹ ਨਾ ਬ੍ਰੇਕ ਹੋਵੇ। ਜੀ ਕਿਉਂਕਿ ਬਹੁਤ ਜ਼ਿਆਦਾ ਹਾਰਸ਼ ਰਿਐਕਸ਼ਨ ਜਿਹਨੂੰ ਫਿਰ ਤੁਸੀਂ ਗੱਲ ਕਰਨਾ ਬੰਦ ਕਰ ਦਿਓ। ਓਕੇ ਤੁਸੀਂ ਆਪਣੇ ਐਕਸਪੀਰੀਅੰਸ ਨਾਲ ਵੀ ਗੱਲ ਕਰੋਗੇ ਤਾਂ ਤੁਸੀਂ ਇਹ ਵੇਖੋਗੇ ਕਿ ਐਟ ਸਮ ਪੁਆਇੰਟ ਯੂ ਵੁੱਡ ਹੈਵ ਸਟਾਪ ਟਾਕਿੰਗ ਟੂ ਯਰ ਫਾਦਰ, ਬਿਕੋਜ਼ ਤੁਹਾਨੂੰ ਲੱਗਦਾ ਹੋਏਗਾ ਕਿ ਇਹਨਾਂ ਨੇ ਤੇ ਮੈਨੂੰ ਮਨਾ ਹੀ ਕਰਨਾ ਹੈ ਹਰ ਸੂਰਤ, ਜਾਂ ਇਹਨਾਂ ਨੇ ਮੈਨੂੰ ਝਿੜਕਣਾ ਹੀ ਹੈ। ਝਿੜਕਣੀ ਜੀ। ਫਿਰ ਉਹ ਬਾਅਦ 'ਚ ਜਾ ਕੇ ਥੋੜ੍ਹੇ ਅਰਸੇ ਬਾਅਦ ਬੰਦੇ ਨੂੰ, ਜਦੋਂ ਬੰਦਾ ਆਪਣੇ ਆਪ 'ਚ ਅਡਲਟ ਹੋ ਜਾਂਦਾ, ਤੇ ਫਿਰ ਬੰਦਾ ਵਾਪਸ ਵੀ ਆ ਜਾਂਦਾ, ਲੇਕਿਨ ਇਟ ਡਜ਼ਨਟ ਹੈਵ ਟੂ ਬੀ ਦੈਟ ਵੇ। ਯੂ ਕੈਨ ਕੰਟੀਨਿਊ ਟੂ ਹੈਵ ਦੈਟ ਓਪਨ ਕਮਿਊਨੀਕੇਸ਼ਨ ਥਰੂ ਆਊਟ। ਅੱਜ ਦੇ ਟਾਈਮ ਦੇ ਵਿੱਚ ਸਾਰਾ ਕੁਝ ਸਾਡੇ ਫੋਨ ਤੇ ਹੈ, ਸਾਡੇ ਕੋਲ ਲੈਪਟਾਪ ਤੇ ਹੈ, ਨੈਟਫਲਿਕਸ ਆ ਗਿਆ, ਇਹ ਆ ਗਿਆ, ਇਹ ਚੀਜ਼ਾਂ ਕਿੱਦਾਂ ਇੰਪੈਕਟ ਕਰ ਰਹੀਆਂ ਅੱਜ ਦੇ ਟਾਈਮ ਦੇ ਵਿੱਚ? ਨੰਬਰ 1 ਤੇ ਜੀ ਇਹ ਤੁਹਾਡੀ ਜਿਹੜੀ ਐਬਿਲਿਟੀ ਟੂ ਕਨਸੈਂਟਰੇਟ ਹੈ ਨਾ, ਮਤਲਬ ਕਿਸੇ ਸ਼ੈ ਨੂੰ ਬਹਿ ਕੇ ਆਰਾਮ ਨਾਲ ਉਹਦੇ ਤੇ ਐਨਾਲਿਸਿਸ ਕਰਨਾ ਜਾਂ ਉਹਨੂੰ ਸਮਝਣਾ, ਉਹਦੇ ਤੇ ਇੰਪੈਕਟ ਕਰ ਰਹੇ ਨੇ, ਕਿਉਂਕਿ ਦਿਸ ਇਜ਼ ਆਲ ਵੈਰੀ ਜੀ ਕੁਇਕ ਗ੍ਰੈਟੀਫਿਕੇਸ਼ਨ। ਉਹ ਤੁਸੀਂ ਰੀਲਾਂ ਵੇਖੋ ਤੇ ਤੁਸੀਂ ਰੀਲਾਂ ਬਸ ਚਲਾਉਂਦੇ ਰਹਿਣਾ, ਹਾਂ ਜੀ ਹਾਂ ਤੇ ਉਹ ਈਵਨ ਮਾਈ ਸੈਲਫ ਆਈ ਹੈਵ ਟੂ ਕੈਚ ਮਾਈ ਸੈਲਫ ਕਿ ਮੈਂ ਉਹਦੇ 'ਚ ਫਸ ਕੇ ਕਿਤੇ, ਇਹ ਨਹੀਂ ਕਿ 2 ਘੰਟੇ ਮੈਂ ਉਹਦੇ 'ਚ ਲੱਗਿਆ ਰਿਹਾ। ਹਾਂ करिए ना दिस इज पॉसिबल बिकॉज ये चीज़ें बहुत एडिक्टिव हैं, जी बिल्कुल ऐसी एडिक्शन है जैसे किसी को अफीम की एडिक्शन लग जाती है। जी जी तो जी ये इस एडिक्शन को कंट्रोल करना ज़रूरी है। अगर आपको नज़र आ रहा है कि आपका बच्चा जो है वो दिन में 8 घंटे 10 घंटे स्क्रीन पे गुजार रहा है, then that's, या आप खुद भी, खुद भी तो that's a point that you need to do something about it. like even You I need to break free from it. आजकल के टाइम में तो हम दादा दादी भी बैठे होते हैं, वो अपने स्क्रॉल कर रहे हैं, दादा दादी पोता पोती अलग कर रहे हैं, पर you know but this is the time now right and I question it all the time sir कि कितना टाइम बदल चुका है, नवी नवी चीजें जे ऐसी चीजें सीखांगे नहीं तो obviously we're gonna struggle right। अवॉइड नहीं हो सकती, these are part of your everyday life now। जी
ਹੁਣ ਆਪਣੇ ਆਸਟ੍ਰੇਲੀਆ ਦੇ ਵਿੱਚ ਤੇ ਸਾਰੀ ਹੈਲਪ ਹੈਗੀ ਹੈ, ਨੌਲੇਜ ਹੈਗੀ, ਉਹ ਹੈਗੀ, ਪਰ ਜਿਹੜਾ ਮੇਰਾ ਪਿੰਡਾਂ ਦੇ ਵਿੱਚ ਮੇਰਾ ਬੈਠਾ ਤਾਇਆ ਤਾਈ ਬੈਠੀ ਹੈ, ਦਾਦਾ ਦਾਦੀ ਬੈਠੀ ਹੈ, ਫੁੱਫੜ ਫੁੱਫੀ ਬੈਠੀ ਹੈ, ਉਹਨਾਂ ਨੂੰ ਮੈਂ ਕਿੱਦਾਂ ਕਿੱਦਾਂ ਅੱਜ ਮੈਂ ਕਹਾਂਗਾ ਕਿ ਯਾਰ ਆਹ ਚੀਜ਼ਾਂ ਵੇਖੋ, ਜੇ ਸਿੰਪਟਮਸ ਹੈਗੇ ਆ ਤੁਹਾਡੇ ਵਿੱਚ, ਜੇ ਚੀਜ਼ਾਂ ਹੈਗੀਆਂ ਆ, ਕਿਹੜੀ ਕਿਹੜੀ ਚੀਜ਼ਾਂ ਇਦਾਂ ਦੀਆਂ ਆ ਕਿ ਗੁੱਸਾ ਗਿਲਾ ਇਹ ਵਾਲਾ, ਇਹਨੂੰ ਛੱਡ ਕੇ ਅੱਗੇ ਨੂੰ ਵਧੀਆ ਤੇ ਇੱਕ ਨਾਰਮਲ ਲਾਈਫ ਨਾਲ, ਇਹ ਜੇ ਉਹ ਡਾਕਟਰ ਕਿਸੇ ਕੋਲ ਸਾਈਕੈਟ੍ਰਿਸਟ ਕਿਸੇ ਕੋਲ ਨਹੀਂ ਜਾਣਾ ਚਾਹੁੰਦੇ ਹੈਗੇ ਤਾਂ ਨਾਰਮਲ ਐਜ਼ ਅ ਨਾਰਮਲ ਲਾਈਫ ਦੇ ਵਿੱਚ ਕੀ ਇਦਾਂ ਕਰ ਸਕਦੇ ਆ ਜਿਹੜੀ ਉਹਨਾਂ ਨੂੰ ਹੈਲਪ ਕਰਨ ਕੁਝ ਚੀਜ਼ਾਂ। ਵੇਖੋ ਜੀ, ਵੈਲਿਊ, ਪੁੱਟ ਵੈਲਿਊ ਔਨ ਥਿੰਗਸ ਦੈਟ ਮੈਟਰ। ਜੀ। ਅਗਰ ਜੇ ਤੁਸੀਂ ਆਪਣੇ ਖਾਨਦਾਨ 'ਚ ਵੀ ਲੋਕਾਂ ਨੂੰ ਇਹ ਸਮਝਾ ਲਓ ਕਿ ਰਿਸ਼ਤੇ ਬਚਾਉਣਾ ਜ਼ਰੂਰੀ ਹੈ, ਜੀ ਬਜਾਏ ਇਹਦੇ ਕਿ ਤੁਸੀਂ ਜਿਹੜਾ ਨਾ ਉਹ ਹੱਡੇ ਬਚਾ ਲਓ, ਜੀ ਜਾਂ ਤੁਸੀਂ ਜੇ ਤੁਹਾਨੂੰ ਕੋਈ ਗੱਲ ਬੁਰੀ ਲੱਗੀ ਹੈ ਤਾਂ ਉਹਨੂੰ ਬਚਾ ਲਓ, ਬਜਾਏ ਇਹਦੇ ਕਿ ਤੁਸੀਂ ਰਿਸ਼ਤਾ ਬਚਾ ਲਓ। ਰਿਸ਼ਤਾ ਬਚਾਉਣ ਵਾਸਤੇ ਸਭ ਤੋਂ ਜਿਹੜਾ ਇੰਪੋਰਟੈਂਟ ਕੰਮ ਹੈ ਨਾ ਉਹ ਇਹ ਹੈ ਕਿ ਯੂ ਨੀਡ ਟੂ ਲਰਨ ਟੂ ਫੋਰਗਿਵ। ਓਕੇ ਓਕੇ। You can only forgive when you don't have any issues with forgiving, because ਅਕਸਰ ਹੁੰਦਾ ਇਹ ਕਿ ਲੋਕੀ forgive ਤਾਂ ਵਾਸਤੇ ਨਹੀਂ ਕਰ ਪਾਉਂਦੇ ਕਿ ਜਿਹੜਾ ਉਹਨਾਂ ਦਾ ਇੰਟਰਨਲ ਹਰਟ ਹੈ, ਜਾਂ ਜਿਹੜਾ ਉਹਨਾਂ ਨੂੰ ਲੱਗਾ ਹੈ ਕਿ ਜੀ ਉਹਨੂੰ ਮੈਨੂੰ ਸੱਟ ਲੱਗੀ ਹੈ ਇਸ ਬੰਦੇ ਦੀ ਵਜ੍ਹਾ ਨਾਲ, ਉਹ ਉਹਨੂੰ ਮਾਫ ਨਹੀਂ ਕਰ ਸਕਦੇ, ਉਹਨੂੰ forgive ਨਹੀਂ ਕਰ ਸਕਦੇ unless you assure yourself, unless you tell yourself ਕਿ ਇਹਦੇ ਨਾਲ ਮੈਨੂੰ ਕੋਈ ਨੁਕਸਾਨ ਨਹੀਂ ਹੋਇਆ, ਉਹ ਗੱਲ ਉੱਥੇ ਦੀ ਥੀ ਉੱਥੇ ਹੀ ਰਹਿ ਗਈ, ਖਤਮ ਹੋ ਗਈ। ਜਦੋਂ ਤੱਕ ਤੁਸੀਂ ਇਸ ਪੁਆਇੰਟ ਤੇ ਨਹੀਂ ਆਉਂਦੇ ਤੁਸੀਂ ਫੋਰਗਿਵ ਨਹੀਂ ਕਰ ਸਕੋਗੇ। ਜਦੋਂ ਤੱਕ ਤੁਸੀਂ ਕੋਈ ਫੋਰਗਿਵ ਨਹੀਂ ਕਰਦੇ ਉਦੋਂ ਤੱਕ ਤੁਹਾਡਾ ਉਹ ਬ੍ਰਿਜ ਜਿਹੜਾ ਹੈ ਉਹ ਦੁਬਾਰਾ ਗੈਪ ਜਿਹੜਾ ਹੈ ਉਹ ਤੁਹਾਡਾ ਜਿਹੜਾ ਆ ਗਿਆ ਉਹ ਬ੍ਰਿਜ ਨਹੀਂ ਹੋਣਾ। ਸਟਾਰਟਸ ਵਿਦ ਯੋਰਸੈਲਫ। ਐਸੀ ਚੀਜ਼ਾਂ ਨੂੰ ਫੜਦੇ ਹੀ ਕਿਉਂ ਆ? ਕਿਸੇ ਨੇ ਮੈਨੂੰ ਕਹਿਤਾ ਕੁਛ ਮਾੜਾ ਕਹਿਤਾ ਚੰਗਾ ਕਹਿਤਾ, ਮੇਰੀਆਂ ਮੈਂ ਕਿਸੇ ਤੋਂ ਐਕਸਪੈਕਟ ਕਰਦਾ ਸੀ ਨਹੀਂ ਪੂਰਾ ਹੋਇਆ, ਇਹ ਚੀਜ਼ਾਂ ਨੂੰ ਫਿਰ ਫੜ ਕੇ ਕਿਉਂ ਬਹਿ ਜਾਂਦੇ ਆ ਉੱਥੇ? ਕਿਉਂਕਿ ਇਹ ਫਾਲਟ ਸਾਡੇ ਆਪਣੇ ਅੰਦਰ ਹੁੰਦਾ ਜੀ। ਸਾਡੇ ਆਪਣੇ ਅੰਦਰ ਇਹ ਪ੍ਰੋਬਲਮ ਹੈ ਕਿ ਸਾਨੂੰ ਲੱਗਦਾ ਹੈ ਕਿ ਉਸ ਬੰਦੇ ਨੇ, ਜਿਸ ਬੰਦੇ ਨੇ ਤੁਹਾਡਾ ਕੰਮ ਨਹੀਂ ਕੀਤਾ ਉਹਨੇ ਤੁਹਾਡਾ ਕੁਝ ਦੇਣਾ ਤੇ ਨਹੀਂ ਸੀ, ਨਹੀਂ ਐਬਸੋਲੂਟਲੀ, ਜਾਂ ਤੇ ਉਹਨੇ ਤੁਹਾਡੇ ਕੋਲ ਕਰਜ਼ਾ ਲਿਆ ਹੋਇਆ ਤੇ ਨਾ ਵਾਪਸ ਕੀਤਾ ਤੇ ਤਾਂ ਤੁਹਾਨੂੰ ਗੁੱਸਾ ਚੜ੍ਹੇ ਹੋਵੇ ਜੀ। ਜੇ ਉਹਨੇ ਤੁਹਾਡਾ ਦੇਣਾ ਕੁਝ ਨਹੀਂ ਸੀ ਤੇ ਤੁਹਾਨੂੰ ਏਡਾ ਹੀ ਇਹਦੇ ਨਾਲ ਮਸਲਾ ਹੋ ਗਿਆ ਤਾਂ ਉਹਦੇ ਨਾਲ ਗੱਲ ਕਰ ਲਓ, ਹੋ ਸਕਦਾ ਉਹਦੀ ਕੋਈ ਐਕਸਪਲੇਨੇਸ਼ਨ ਹੋਵੇ ਕਿ ਉਹ ਕਿਉਂ ਨਹੀਂ ਕਰ ਸਕਿਆ ਤੁਹਾਡਾ ਕੰਮ। ਜੇ ਤੁਹਾਡੀ ਗੱਲ ਚੱਲਦੀ ਹੈ ਤੇ ਠੀਕ ਹੈ, ਉਹਨੂੰ ਚਲਾਈ ਰੱਖੋ, ਜੇ ਨਹੀਂ ਚੱਲਦੀ ਤਾਂ ਉਹਨੂੰ ਖਤਮ ਕਰਨ ਦਾ ਵੀ ਅੱਛੇ ਤਰੀਕੇ ਨਾਲ ਤੁਸੀਂ ਖਤਮ ਵੀ ਕਰ ਸਕਦੇ ਹੋ ਜੀ, ਗੁੱਡ ਨੋਟ ਤੇ ਜੀ, ਬਜਾਏ ਇਹਦੇ ਕਿ ਉਹਨੂੰ ਫਿਰ ਤੁਸੀਂ ਉਹ ਲਟਕਾਈ ਰੱਖੋ। ਤੇ ਇਹਨੂੰ ਮੈਂ ਅਕਸਰ ਕਹਿੰਦਾ ਆਪਣੇ ਲੋਕਾਂ ਨੂੰ ਕਿ ਤੁਸੀਂ ਆਪਣੇ ਵਾਸਤੇ ਨਾ ਇੱਕ ਪਰਸਨਲ ਹੈਲ ਬਣਾ ਲਈ, ਤੁਸੀਂ ਆਪਣੇ ਵਾਸਤੇ ਇੱਕ ਦੋਜ਼ਖ ਆਪੇ ਤਾਪੀ, ਤੁਸੀਂ ਆਪ ਹੀ ਉਹਦੇ ਵਿੱਚ ਬਹਿ ਗਏ। ਹਾਂ ਸਹੀ। ਉਹ ਨੈਗੇਟਿਵ ਫੀਲਿੰਗ ਤੁਹਾਡੇ ਅੰਦਰ ਹੀ ਘੁੰਮੀ ਜਾਣੀ ਘੁੰਮੀ ਜਾਣੀ ਘੁੰਮੀ ਜਾਣੀ। ਜਦੋਂ ਵੀ ਤੁਸੀਂ ਉਸ ਬੰਦੇ ਬਾਰੇ ਸੋਚਣਾ ਹੈ, ਉਸ ਸਿਚੁਏਸ਼ਨ ਬਾਰੇ ਸੋਚਣਾ ਹੈ, ਗੁੱਸਾ ਜਿਹੜਾ ਹੈ ਨਾ ਉਹਨੇ ਇੰਪੈਕਟ ਤੁਹਾਨੂੰ ਕਰਨਾ ਜੀ, ਉਹਦੇ ਨਾਲ ਸਿਹਤ ਜਿਹੜੀ ਹੈ ਤੁਹਾਡੀ ਖਰਾਬ ਹੋਣੀ, ਅਗਲੇ ਦੀ ਨਹੀਂ ਖਰਾਬ ਹੋਣੀ। ਸਹੀ ਹੈ। ਤਾਂ ਇਹ ਪਰਸਨਲ ਦੋਜ਼ਖ ਜਿਹੜੀ ਹੈ ਉਹਨੂੰ ਨਾ ਕ੍ਰੀਏਟ ਕਰੋ, ਤੇ ਜਿਹੜੀ ਗੱਲ ਜਿੰਨੀ ਹੈ ਜਿੱਥੇ ਹੈ ਉਹਨੂੰ ਖਤਮ ਕਰ ਦਿਓ। ਹੁਣ ਦੇਖੋ ਜੀ ਅੱਜ ਕੱਲ੍ਹ ਇੰਨੇ ਯੰਗ ਬੱਚੇ ਬੱਚੀਆਂ right, they get in a relationship, right, and then some reason they break up, and for whatever the reasons are, and they will never be able to move on from there. It takes them long time to move on. ਪਰ ਉਹਨਾਂ ਦੀ ਅੱਜ ਇਹ ਕੀ ਕਿਹੜਾ ਸੁਨੇਹਾ ਹੈ ਅੱਜ ਕੀ ਯਾਰ ਕਿ ਕੋਈ ਗੱਲ ਨਹੀਂ, ਜੇ ਹੁੰਦਾ ਆ ਬ੍ਰੇਕਅਪ ਹੋਇਆ ਇਹਨੂੰ ਕੋਈ ਗੱਲ ਨਹੀਂ, ਮੂਵ ਔਨ। ਬੰਦੇ ਨਹੀਂ ਉੱਥੇ ਹੀ ਬਹਿ ਜਾਂਦੇ ਆ, ਲਾਈਕ ਇਹ ਕਿਹਦਾ ਆਪਾਂ ਗੱਲ ਕੀਤੀ ਹੈ ਕਿ ਬੇਇੱਜ਼ਤੀ, ਇੱਜ਼ਤ, ਸ਼ੇਮ, ਈਗੋ ਐਂਡ ਆਲ ਦੈਟ। ਪਰ ਜਿਹੜੇ ਕੋਈ ਪਿਆਰ ਦੇ ਵਿੱਚ ਹੁੰਦੇ ਆ, ਕੋਈ ਰਿਲੇਸ਼ਨਸ਼ਿਪਸ ਦੇ ਵਿੱਚ ਹੁੰਦੇ ਆ, ਕਿਹਦਾ ਡਿਵੋਰਸ ਹੋ ਗਿਆ ਹੁੰਦਾ ਆ, ਉਸ ਤੋਂ ਬਾਅਦ ਅੱਗੇ ਮੂਵ ਔਨ ਹੀ ਨਹੀਂ ਕਰ ਪਾਉਂਦੇ ਹੈਗੇ, ਉਹਦੇ ਵਿੱਚ ਬੰਦਾ ਫਿਰ ਕੀ ਕਰੇ? ਉਹ ਵੇਖੋ ਕਿ ਉਹਦੀ ਨਾ ਅੰਡਰਸਟੈਂਡ ਕਰਨ ਦੀ ਲੋੜ ਹੈ ਕਾਫੀ ਜ਼ਿਆਦਾ ਕਿ ਉਹਦੇ ਬੈਕਗਰਾਊਂਡ 'ਚ ਰੀਜ਼ਨ ਕੀ ਸੀ ਜੀ, ਤੇ ਇੰਡੀਵਿਜੂਅਲ ਜਿਹੜਾ ਮੂਵ ਨਹੀਂ ਕਰ ਪਾ ਰਿਹਾ ਅੱਗੇ ਉਹਨਾਂ ਦੀ ਰੀਜ਼ਨ ਕੀ ਹੈ। ਦਿਸ ਇਜ਼ ਨਾਟ ਯੂਜੂਅਲੀ ਸਮਥਿੰਗ ਜਿਹੜਾ ਬੰਦਾ ਆਪਣੇ ਅੰਦਰ ਹੀ ਉਹਨੂੰ ਸੋਲਵ ਕਰ ਸਕੇ। ਦਿਸ ਵੁੱਡ ਯੂਜੂਅਲੀ ਰਿਕੁਆਇਰ ਪ੍ਰੋਫੈਸ਼ਨਲ ਹੈਲਪ। ਜੀ, ਤੁਹਾਨੂੰ ਜਾ ਕੇ ਕਿਸੇ ਨੂੰ ਮਿਲਣਾ ਪੈਣਾ, ਜਾਂ ਕਿਸੇ ਨੂੰ ਦੱਸਣਾ ਪੈਣਾ ਕਿ ਕੀ ਹੋ ਰਿਹਾ ਸੀ। ਜੀ, ਦੂਜਾ ਜਿਹੜਾ ਮੈਸੇਜ ਹੈ ਨਾ ਉਹ ਜਿਹੜਾ ਮੈਂ ਅੱਗੇ ਸ਼ਾਇਦ ਕਿਸੇ ਲੋਕਾਂ ਨੂੰ ਜਿਹੜਾ ਉਹ ਸ਼ਾਇਦ ਹੈਲਪਫੁਲ ਹੋਵੇ, ਉਹ ਇਹ ਹੈ ਕਿ ਜਿਹੜਾ ਹਿਊਮਨ ਬਿਹੇਵੀਅਰ ਹੈ ਨਾ, ਦੈਟ ਇਜ਼ ਨਾਟ ਬੇਸਡ ਔਨ ਕਿ ਤੁਸੀਂ ਇੱਕਦਮ ਰਿਲੇਸ਼ਨਸ਼ਿਪ 'ਚ ਜਾਓ ਜੀ ਤੇ ਇੱਕਦਮ ਹੀ ਰਿਲੇਸ਼ਨਸ਼ਿਪ 'ਚ ਨਿਕਲ ਜਾਓ ਜੀ। ਇਹ ਦਿਸ ਇਜ਼ ਅ ਪੈਟਰਨ ਦੈਟ ਵੀ ਆਰ ਸੀਇੰਗ ਨਾਓ, ਖਾਸ ਕਰ ਯੰਗ ਲੋਕਾਂ 'ਚ। ਮਤਲਬ ਇੱਕਦਮ ਉਹਨਾਂ ਨੇ ਰਿਲੇਸ਼ਨਸ਼ਿਪ ਸ਼ੁਰੂ ਵੀ ਕਰ ਲੈਣਾ ਤੇ ਰਿਲੇਸ਼ਨਸ਼ਿਪ ਐਂਡ ਵੀ ਕਰ ਲੈਣਾ ਜੀ। ਇਟਸ ਸਮਥਿੰਗ ਦੈਟ ਮੈਚਿਓਰਸ ਓਵਰ ਟਾਈਮ, ਤੇ ਉਹਦੇ 'ਚ ਇਨਵੈਸਟਮੈਂਟ ਕਰਨੀ ਪੈਂਦੀ। ਤੇ ਹਿਊਮਨ ਰਿਲੇਸ਼ਨਸ਼ਿਪਸ ਵਰਕ ਵਿਦ ਇਨਵੈਸਟਮੈਂਟ ਐਂਡ ਦੇ ਆਰ ਸਪੋਜ਼ਡ ਟੂ ਬੀ ਲੌਂਗੀਟਿਊਡਨਲ। ਮੈਂ ਇਹ ਨਹੀਂ ਕਹਿੰਦਾ ਖਤਮ ਨਹੀਂ ਹੋ ਸਕਦੇ ਜਾਂ ਨਹੀਂ ਹੋਣੇ ਚਾਹੀਦੇ, ਜਿੱਥੇ ਅਗੇਨ ਉਹ ਤੁਹਾਡੇ ਵਾਸਤੇ ਤੰਗੀ ਦਾ ਬਾਇਸ ਬਣ ਰਹੇ ਨੇ, ਉਹਨੂੰ ਖਤਮ ਹੋਣਾ ਚਾਹੀਦਾ। ਲੇਕਿਨ ਆਪਣੇ ਬੱਚਿਆਂ ਨੂੰ ਵੀ
ਤੇ ਆਪਣੇ ਯੰਗ ਲੋਕਾਂ ਨੂੰ ਵੀ ਇਹ ਸਮਝਾਉਣਾ ਜ਼ਰੂਰੀ ਹੈ ਕਿ ਰਿਲੇਸ਼ਨਸ਼ਿਪ ਇੰਜ ਨਹੀਂ ਹੈ, there's no shame in not having a relationship if you haven't found the right person yet. Yeah. It's all right to take your time to understand what works for you. It's all right to take some time to understand what do you want in a relationship. ਜੀ ਸਾਡੇ ਜਿਹੜੇ ਦਿਮਾਗ ਹੁੰਦੇ ਨੇ ਉਹ 21-22 ਸਾਲ ਦੀ ਉਮਰ ਤੱਕ ਇੰਨੇ ਰੈਡੀ ਨਹੀਂ ਹੁੰਦੇ ਨਹੀਂ ਹੁੰਦੇ ਕਿ ਅਸੀਂ ਜਿਹੜਾ ਉਹ ਰਿਲੇਸ਼ਨਸ਼ਿਪਸ ਤੋਂ ਇਨ ਆਊਟ ਹੋਈਏ। ਜੀ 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 ਉਸ ਵੇਲੇ ਤੇ ਹਾਲੇ ਫੀਲਿੰਗਸ ਜਿਹੜੀਆਂ ਨੇ ਉਹ ਤੁਹਾਡੀਆਂ ਆਪਣੇ ਅੰਦਰ ਹੀ ਜਿਹੜੀਆਂ ਨੇ ਉਹ ਸੈਟਲ ਹੋਣੇ ਆ ਪਹਿਲਾਂ, ਉਹਦੇ ਬਾਅਦ ਤੁਸੀਂ ਕੁਝ ਹੋਰ ਸੋਚਦੇ ਹੋ। ਤੇ ਬਹੁਤ ਅਰਲੀ ਜਿਹੜਾ ਸਟਾਰਟ ਹੈ ਇਹਨਾਂ ਗੱਲਾਂ ਦਾ, that can be problematic, so be careful with that. ਜੀ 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 ਨਾਲ ਇੱਕ ਅੱਜ ਕੱਲ ਇਹ ਵੀ ਹੈ ਨਾ ਕਿ ਨਾਓ there is so much with the AI, with all this media stuff, social media, and there is so much this fakeness, so much beauty stuff going on, plastic surgeries and all kind of stuff, right? People are going crazy about it, right? ਉਹ ਅੱਜ ਕਿੰਨੀ ਇਫੈਕਟ ਕਰ ਰਹੀ ਹੈ ਸਾਡੀ ਮੈਂਟਲ ਹੈਲਥ ਨੂੰ? ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਉਹਦਾ ਐਂਡ ਕੋਈ ਨਹੀਂ ਹੈ। ਓਕੇ, ਐਂਡ ਕਿਉਂ ਨਹੀਂ ਹੈ? ਕਿਉਂਕਿ ਤੁਸੀਂ ਜਦੋਂ ਸੈਂਸ ਆਫ ਸੈਲਫ ਵਰਥ ਜਾਂ ਸੈਂਸ ਆਫ ਹੈਪੀਨੈਸ ਨੂੰ ਇਸ ਸ਼ਾਇਦ ਨਾਲ ਮਿਲਾ ਦੋਗੇ ਨਾ ਕਿ ਤੁਸੀਂ ਦਿਖਦੇ ਕਿਸ ਤਰ੍ਹਾਂ, ਜੀ, ਉਹ ਕਦੀ ਫੁੱਲਫਿਲ ਨਹੀਂ ਹੋ ਸਕਦਾ। ਹਮ, ਵੇਖੋ ਜੇ ਤੁਹਾਡੇ ਹੁਣ ਮੱਥੇ ਤੇ 4 ਬਾਲ ਹੋਣ ਤੇ ਤੁਹਾਨੂੰ ਲੱਗੇ ਕਿ ਜੀ ਇਹ ਬਾਲਾਂ ਦੇ ਨਾਲ ਤੇ ਮੈਂ ਠੀਕ ਨਹੀਂ ਲੱਗ ਰਿਹਾ, ਜੀ ਉਹ ਤੁਸੀਂ 4 ਹਟਾ ਲਓਗੇ 2 ਹੋਰ ਆ ਜਾਣਗੇ। ਜੀ ਇਸੇ ਤਰ੍ਹਾਂ ਤੁਸੀਂ ਜੇ ਇਹ ਸੋਚ ਲਓ ਕਿ ਜੀ ਮੇਰਾ ਜਿਹੜਾ ਐਗਜ਼ਾਮਪਲ ਦੇਣ ਵਾਸਤੇ ਕਿ ਜੀ ਮੇਰਾ ਬਾਜ਼ੂ ਜਿਹੜਾ ਹੈ ਨਾ ਉਹ 6 ਇੰਚ ਲੰਬਾ ਹੋਣਾ ਚਾਹੀਦਾ ਜੀ ਤਾਂ ਮੈਂ ਠੀਕ ਲੱਗਾ। ਜਦੋਂ 6 ਇੰਚ ਲੰਬਾ ਹੋ ਜਾਣਾ ਨਾ ਫਿਰ ਤੁਸੀਂ ਕਹਿਣਾ ਕਿ ਮੈਨੂੰ 8 ਇੰਚ ਲੰਬਾ ਹੋਣਾ ਚਾਹੀਦਾ ਸੀ। ਜੀ, there is no end to it. yes, easiest point is when you can accept yourself as you are. ਤੇ ਉਹ ਰਿਲੀਜਨ ਵਾਲੀ ਗੱਲ ਜੇ ਤੁਸੀਂ ਕਰੋ ਤੇ ਹਰ ਰਿਲੀਜਨ 'ਚ ਆਈ ਥਿੰਕ ਇਟ ਇਜ਼ ਕਾਮਨ ਕਿ ਜਿਸ ਤਰ੍ਹਾਂ ਤੁਹਾਨੂੰ ਬਣਾਇਆ ਗਿਆ ਹੈ ਉਸ ਫਾਰਮ 'ਚ ਯੂ ਆਰ ਦ ਮੋਸਟ ਬਿਊਟੀਫੁਲ। ਜੀ, ਤੁਸੀਂ ਆਪਣੀ ਫਿਜ਼ੀਕ ਤੇ ਜ਼ਰੂਰ ਕੰਮ ਕਰੋ, ਤੁਸੀਂ ਆਪਣਾ ਐਕਸਰਸਾਈਜ਼ ਜ਼ਰੂਰ ਕਰੋ, ਤੁਸੀਂ ਆਪਣਾ ਧਿਆਨ ਜ਼ਰੂਰ ਰੱਖੋ, ਇਹਨਾਂ ਗੱਲਾਂ 'ਚ ਕੋਈ ਮਸਲਾ ਨਹੀਂ। ਲੇਕਿਨ ਜਦੋਂ ਤੁਸੀਂ ਆਰਟੀਫਿਸ਼ੀਅਲੀ ਚੀਜ਼ਾਂ ਨੂੰ ਮੈਨੀਪੂਲੇਟ ਕਰਨ ਦੀ ਕੋਸ਼ਿਸ਼ ਕਰ ਜਾਓ ਜੀ, ਜਾਂ ਤੁਸੀਂ ਕਹੋਗੇ ਜੀ ਸੰਧੂ ਸਾਹਿਬ ਨੇ ਤੇ 22 ਇੰਚ ਦਾ ਡੋਲਾ ਹੀ ਬਣਾਉਣਾ ਸੀ ਤੇ ਹੁਣ ਮੈਂ ਜਾ ਕੇ ਇੰਜੈਕਸ਼ਨ ਲਵਾਉਣੇ ਨੇ ਉਹਦੇ ਵਾਸਤੇ, ਜੀ, ਇਟਸ ਨਾਟ ਗੋਇੰ ਹੈਲਪ ਯੂ। help you, That's a sign of that you are feeling so bad about yourself ਜੀ, that you have to do all this external stuff to just feel comfortable in your skin. जी, There's no end to it. जी, ये बड़ा डेंजरस प्रेसिडेंट सेट हो गया। क्यों देखें आप जिधर भी अब हमें जो मॉडल्स दिए जा रहे हैं या जैसे आप कह रहे हैं AI है, ये रील्स हैं, वीडियोस हैं, वो सारे जो हैं वो इस चीज़ को प्रमोट कर रहे हैं कि आप मोर एंड मोर गो टुवर्ड्स अ सर्टेन इमेज। जी, सोशल मीडिया इंटरनेट की वजह से, क्योंकि हर बच्चे के पास फोन है एंड इट इज सो इजीली एक्सेसिबल एंड दैट you can assess it, you know, you can book an appointment right now on your phone to go see a surgeon and tomorrow you look differently. हाँ जी बिल्कुल, ये सारा कुछ ये आप कह लें कि ये इस माशरे की ज़्यादा हमारे माशरों से भी जी, इस सोसाइटी की ज़्यादा ये एक प्रॉब्लम, एक बीमारी बन चुकी है जिसको आइडेंटिफाई करना और उससे अपने बच्चों को दूर रखना बड़ा ज़रूरी है। जी, जी, लेकिन जिस तरह ऑस्ट्रेलिया, इस मामले में वी हैव टू गिव क्रेडिट टू ऑस्ट्रेलिया। ऑस्ट्रेलिया इज़ द फर्स्ट कंट्री जिन्होंने 16 ईयर्स एंड यंगर पे सोशल मीडिया का एक बैन इम्पोज किया हुआ है। वो बैन इसीलिए इम्पोज किया है कि उनको नज़र आ गया था कि इससे जो इल इम्पैक्ट्स आ रहे हैं वो इतने ज़्यादा हैं। जी, जी, क्योंकि एक 13 साल या 14 साल का बच्चा या बच्ची, उसके अभी इतना दिमाग मैच्योर नहीं हुआ कि वो इतना ज़्यादा एकदम से एक्सपोजर को जो है वो अंडरस्टैंड कर सके। जी, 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 एक और भी तो बात है ना डॉक्टर साहब, एक प्लेटफॉर्म है, ये प्लेटफॉर्म पे सारे बंदे बैठे हैं, एक 80 साल का बंदा भी बैठा है, 60 का भी बैठा है, 50-30 और एक 13-12 का भी बैठा है। अगर हम सारे बंदों के एक प्लेटफॉर्म पे बैठे, देयर आर नो रूल्स एंड रेगुलेशंस, राइट? कोई बंदा किसी को भी पकड़ सकता है, किसी के साथ रीच आउट कर सकता है, तो ऑब्वियसली इट्स अ वेरी डेंजरस स्टफ। वेरी डेंजरस, नो डाउट अबाउट इट। ये आपने बिल्कुल ये हिट द नेल ऑन द हेड। जी, जी, ये बड़ा इम्पोर्टेंट इशू है आज का। जी, हमें एज पेरेंट्स इसके बारे में बिल्कुल बड़ा अवेयर होना चाहिए। हमें खुद अपनी सेल्फ एजुकेशन करनी चाहिए जी, कि बच्चे किस चीज़ से एक्सपोज हो रहे हैं, उनको कैसे उन चीज़ों से बचाना है और कैसे इसको बच्चों को एजुकेट भी करना है, अपने बच्चों को इससे कैसे अपने दूर रहना। जी, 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 आपने पहले ना लाइक रिलीजन, वी यू सेड हाउ इम्पोर्टेंट इज रिलीजन, राइट? व्हाट इज रिलीजन मीन्स टू यू पाजी? आज की
ਤੁਹਾਡੇ ਲਈ ਅੱਲਾ ਕੀ ਉਹਦਾ ਮਤਲਬ ਕੀ ਹੈ ਉਹਦਾ? देखिए हम खासकर जो साउथ एशियन कंट्री से आते हैं ना, हम वी आर रिलीजियस पीपल, वी आर स्पिरिचुअल पीपल। जी हमारा जी एक गॉड के साथ रिलेशनशिप जो है वो बचपन से क्रिएट हो जाता है, जी क्योंकि हम रिलीजियस फैमिलीज में पैदा होते हैं। रिलीजन वहाँ की सोसाइटी का बहुत बड़ा पार्ट है। जी इम्पॉर्टेंट बेट इज़ कि आपको एक सेट ऑफ मॉरल वैल्यूज़ मिल जाता है। जी अब जैसे अगर मैं मुसलमान हूँ तो ये सेट ऑफ वैल्यूज़ मुझे शुरू से ही मिल गया था कि झूठ नहीं बोलना, धोखा नहीं देना, जी किसी की जो है वो कोई पैसे का किसी को धोखा नहीं देना, किसी के साथ कोई ज़्यादती नहीं करनी। जी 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 आपने अपना पोलाइट रहना है, बड़ों की इज़्ज़त करनी है, बच्चों के साथ शफ़क़त करनी है। ये सारा कुछ आपको ना बचपन से एज़ अ सेट ऑफ वैल्यूज़ मिल जाता है। जी तो वो सेट ऑफ वैल्यूज़ बिकम वेरी इंपॉर्टेंट इन हाउ यू कंडक्ट योरसेल्फ। जी तो हमें, अगर आप निकल भी गए हैं, आप इंडिया से, पाकिस्तान से, जहाँ से भी इधर आ गए हैं, बांग्लादेश से, कीप स्ट्रॉन्ग विद योर रिलीजियस वैल्यूज़ एंड ट्रेडिशंस। जी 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 उसमें कोई शर्म वाली बात नहीं है, उसमें कोई ऐसी बात नहीं है कि वो यहाँ फिट नहीं हो सकता। अगर यहाँ पे आगे पीछे कुछ लोगों को समझ नहीं भी आ रहा तो उससे आपको कोई फ़र्क नहीं पड़ता। जी बट दोज आर योर मॉरल वैल्यूज़। उसकी वजह से बहुत सारी दफ़ा मोमेंट्स, डिफ़िकल्ट मोमेंट्स हर किसी की लाइफ में आने ही आने हैं, लाइफ का पार्ट है। जी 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 और जब आप उन मोमेंट्स में आके फंसते हैं तो आपको अगेन एक सॉलिड बेस आपके पास मौजूद होती है, एक प्रिंसिपल, सॉलिड प्रिंसिपल्स, मॉरल्स आपके पास मौजूद होते हैं, वे यू कैन फॉल बैक टू। अगर मेरी ज़िंदगी में कुछ ऊपर नीचे हो रहा है तो मेरे पास एक ईजी अंडरस्टैंडिंग है कि अगर कोई मुश्किल आई भी है तो अल्लाह की तरफ से मुश्किल है और वहीं से ठीक भी हो जाएगी, निकल जाएगी। जी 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 तो इसलिए इन कॉन्सेप्ट्स को अपने साथ रखना, उनके ऊपर पक्के रहना बड़ा ज़रूरी है, बड़ा अच्छा है। ਡਾਕਟਰ ਸਾਹਿਬ ਮੈਨੂੰ ਬਹੁਤ ਚੰਗਾ ਲੱਗਿਆ ਆ। ਅੱਜ ਮੈਂ ਕਿ ਗੱਲਾਂ ਕਰਦੇ ਕਰਦੇ ਅੱਗੇ ਕਹਿੰਦੇ ਮੈਂ ਭਾਜੀ ਆਪਾਂ ਲੰਬਾ ਖਿੱਚੀ ਜਾਂਦੇ ਆ ਮਸਲਾ ਕਿਉਂਕਿ ਇਹ ਗੱਲਾਂ ਦਾ ਇਹੀ ਫਾਇਦਾ ਹੁੰਦਾ ਹੈ ਜਦੋਂ ਕੋਈ ਮੇਰੇ ਨਾਲ ਕੋਈ ਮੇਰਾ ਆਪਣਾ ਭੈਣ ਭਰਾ ਬਹਿੰਦਾ ਆ ਕਿ it is very knowledgeable to understand his point of view because obviously he is a doctor, he's a psychiatrist, right? He knows way more than me and you, that is a fact, obviously. But then for him to come here, give me his time, I'm very grateful sir ਕਿ ਤੁਸੀਂ ਮੈਨੂੰ ਟਾਈਮ ਦਿੱਤਾ ਹੈ। ਪਰ ਜਾਣ ਤੋਂ ਪਹਿਲਾਂ ਆਪਾਂ ਇੱਕ ਰੈਪਿਡ ਫਾਇਰ ਕੁਇਜ਼ ਖੇਲਣਾ ਆ। ਤੁਸੀਂ ਸਿਰਫ ਇੱਕ ਆਨਸਰ ਹੀ ਦੇ ਸਕਦੇ ਹੋ, ਜ਼ਿਆਦਾ ਨਹੀਂ। And then after that we say goodbye and your last message for the people, right? So ठीक है जी, संधू साहब। so quickly, चाय या कॉफी? कॉफ़ी। पाकिस्तानी फूड या ऑस्ट्रेलियन फूड? पाकिस्तानी फूड। एक वर्ड सक्सेस ਲਈ? एबिलिटी टू हैव टाइम। One word for happiness? गुड रिलेशंस। ਕੋਈ ਯੂਥ ਲਈ ਐਡਵਾਈਸ? डोंट स्ट्रेस। ਤੇ ਜਿਹੜੇ ਮਾਈਗ੍ਰੈਂਟਸ ਨੇ ਉਹਨਾਂ ਵਾਸਤੇ ਐਡਵਾਈਸ? You are all beautiful, we all need to help each other। One last message you want to pass it on to our people, South Asian people, or all the people out there, ਤੁਹਾਡਾ ਆਖਰੀ ਮੈਸੇਜ ਸੁਨੇਹਾ ਕੀ ਹੈ ਜੀ? As a psychiatrist ਜੀ, ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ mental illness does not discriminate। ਵੱਡਾ ਹੋਵੇ, ਛੋਟਾ ਹੋਵੇ, ਕੋਈ ਅਮੀਰ ਹੋਵੇ, ਕੋਈ ਗਰੀਬ ਹੋਵੇ, it doesn't matter। 1% of the population, 100 'ਚ 1 ਲੋਕਾਂ ਨੂੰ ਬਹੁਤ ਸ਼ਦੀਦ ਮੈਂਟਲ ਇਲਨੈਸ ਹੋਣੀ ਹੈ ਜ਼ਿੰਦਗੀ 'ਚ। ਡੋਂਟ ਇਗਨੋਰ these people। ਇਹ ਵੀ ਸਾਡਾ ਪਾਰਟ ਨੇ। ਜੇ ਕੋਈ ਇਸ ਕਿਸਮ ਦੀ ਮੁਸ਼ਕਿਲ 'ਚ ਫਸ ਗਿਆ, get them the right help। Very beautifully said ਭਾਜੀ। Thank you very much। It's an honor sir, ਤੁਸੀਂ ਇੱਥੇ ਮੇਰੇ ਕੋਲ ਆਏ। And we will be in touch and we keep doing good things and right things for the people। ਬਹੁਤ ਸ਼ੁਕਰੀਆ ਸੰਧੂ ਸਾਹਿਬ। Thank you ਜੀ, ਸਤਿ ਸ਼੍ਰੀ ਅਕਾਲ।